ਦੇ ਜੇਤੂ ਟੀਮਾਂ ਨੂੰ ਦੇਣੇ ਐ, ਜਿਹੜੇ ਪਰਿਵਾਰ ਇਹ ਪ੍ਰਾਈਜ਼ ਦੇ ਰਹੇ ਨੇ ਉਹਨਾਂ ਦੇ ਮੈਂਬਰ ਹੀ ਰਹਿਣ ਪਲੀਜ਼। ਕੁਲਦੀਪ ਸਿੰਘ ਘੈਂਟ, ਨੈਬ ਸਿੰਘ ਢਿੱਲੋਂ, ਕੁਲਦੀਪ ਘੈਂਟ ਦੇ ਨਾਲ ਮਨਜੀਤ ਕਾਕਾ ਜੋ ਘੈਂਟ ਨੇ ਕਿਹਾ ਵੀ ਮੇਰੇ ਨਾਲ ਹੋਣਗੇ, ਮੇਰੇ ਅਜੀਜ਼ ਮਿੱਤਰ ਨੇ, ਅਤੇ ਅਮਰਦੀਪ ਢਿੱਲੋਂ ਪਹਿਲਾ ਅਤੇ ਦੂਜਾ ਇਨਾਮ ਹਾਂਜੀ ਇਹਨਾਂ ਸੱਜਣਾਂ ਨੇ 60 ਕਿਲੋ ਲਈ। ਸੀਰਾ ਢਿੱਲੋਂ ਸੈਕਿੰਡ ਪ੍ਰਾਈਜ਼, 60 ਦਾ ਦੂਜਾ ਇਨਾਮ ਜਿਹੜਾ ਪਿੰਡ ਗੱਜਣਾਲਾ ਦੀ ਮੇਜ਼ਬਾਨ ਟੀਮ ਨੂੰ ਅਮਰਦੀਪ ਢਿੱਲੋਂ ਸੀਰੇ ਢਿੱਲੋਂ ਦਾ ਇਨਾਮ ਪ੍ਰਦਾਨ ਕਰ ਰਹੇ ਨੇ। ਹਾਂਜੀ ਰਾਣੀਵਾਲ ਦੀ ਟੀਮ ਆ ਗਈ ਮੇਰੀ ਬੇਨਤੀ ਖਾਂਦੇਵਾਲ ਨੂੰ। ਨੈਬ ਸਿੰਘ ਢਿੱਲੋਂ ਜਿੰਮੀ ਜ਼ਿਲ੍ਹਾ ਜਨਰਲ ਸਕੱਤਰ ਯੂਥ ਅਕਾਲੀ ਦਲ, ਕੁਲਦੀਪ ਸਿੰਘ ਘੈਂਟ, ਜੋਰਾ ਸਿੰਘ ਲੇਲਣਾ, ਇਹ ਸਤਿਕਾਰਯੋਗ ਸੱਜਣ ਦੂਜੇ ਨੰਬਰ ਦੀ ਜਾਣੀ ਉਪ ਜੇਤੂ ਟੀਮ ਨੂੰ 10,000 ਰੁਪਈਆ ਪਲੱਸ ਕੱਪ ਦੇ ਕੇ ਸਨਮਾਨਿਤ ਕਰਨ ਦਾ ਮਾਣ ਮਹਿਸੂਸ ਕਰ ਰਹੇ ਨੇ। ਪਹਿਲਾ ਇਨਾਮ ਸੀ ਜਿਹੜਾ ਉਹ ਸਾਡੇ ਹਰਿਮੰਦਰ ਗੋਖਾ ਢਿੱਲੋਂ ਵੱਲੋਂ ਹਾਂਜੀ, ਅਤੇ ਅੰਗਰੇਜ਼ ਸਿੰਘ ਜਿਹੜਾ ਮੁੰਡਾ ਉਹ ਅਮਰੀਕ ਨੂੰ ਸਨਮਾਨਿਤ ਕਰ ਰਿਹਾ ਹੈ। ਆ ਯਾਰ ਬਾਈ ਅੱਗੇ ਆ, ਕੈਮਰੇ ਵਾਲੇ ਸੱਜਣ ਖੜੇ ਨੇ, ਆ ਯਾਰ ਨੇੜੇ। ਜੁਗਾਮਤ ਰੋਲੀ ਭਾਈ, ਦੋਨੋਂ ਟੀਮਾਂ ਸੈਂਟਰ ਲੈਣ ਤੇ ਆ ਜਾਣ। ਬਾਈ ਜੀ ਤੁਸੀਂ ਸਾਈਡ ਤੇ ਹੋ ਜਾਓ, ਰਾਣੀਵਾਲ ਵਾਲੇ ਉਹ ਬਾਹਰ ਜਾਓ ਵੀਰੇ ਗਰਾਊਂਡ ਚੋਂ, ਜਿਨ੍ਹਾਂ ਨੇ ਵਾਰਮ ਅਪ ਹੋਣਾ ਆਊਟਲਾਈਨ ਤੋਂ ਪਿੱਛੇ ਹੋ ਕੇ ਵਾਰਮ ਅਪ ਹੋਣ। ਗਜਨ ਵਾਲੀ ਅਮਰੀਕ ਦੇ ਵੀ ਮਾਣ ਹੋ ਰਹੇ ਨੇ ਸਟੇਜ ਦੇ ਉੱਪਰੋਂ। ਅਗਲੇ ਮੈਚ ਲਈ ਰਾਣੀਵਾਲ ਦੇ ਥਾਂਦੇਵਾਲ ਦੀਆਂ ਟੀਮਾਂ ਜਲਦੀ ਨਾਲ ਪਹੁੰਚੀਆਂ। ਡਰੋਲੀ ਭਾਈ ਤੇ ਜਿਹੜਾ ਮੈਚ ਸ਼ੁਰੂ ਹੋਣ ਜਾ ਰਿਹਾ ਚੁਗਾਮੇ ਦੀਆਂ ਟੀਮਾਂ ਦੇ ਦਰਮਿਆਨ, ਜਿਹੜੀ ਟੀਮ ਗਰਾਊਂਡ 'ਚ ਨਹੀਂ ਆਉਂਦੀ ਅਸੀਂ ਉਸ ਟੀਮ ਦਾ ਇੰਤਜ਼ਾਰ ਨਹੀਂ ਕਰਾਂਗੇ, ਉਹ ਟੀਮ ਜਿਹੜੀ ਕੱਢ ਦਿੱਤੀ ਜਾਣੀ ਹੈ। ਖਿਡਾਰੀ ਨੋਟ ਕਰ ਲੈਣ, ਜਿਹੜੀ ਟੀਮ ਗਰਾਊਂਡ 'ਚ ਨਹੀਂ ਆਵੇਗੀ ਅਸੀਂ ਉਹ ਟੀਮ ਕੱਢ ਦਿਆਂਗੇ। ਡਰੋਲੀ ਭਾਈ ਦਾ ਜਗਦੀਪ ਪੁੱਜਿਆ, ਰਿੰਪਾ ਡਰੋਲੀ ਵਾਲਾ, ਦੁਨੀਆਂ ਦੇ ਪ੍ਰਸਿੱਧ ਕਬੱਡੀ ਦੇ ਖਿਡਾਰੀਆਂ ਦੀ ਧਰਤੀ, ਤਿੰਨ ਗੁਰੂ ਸਾਹਿਬਾਨਾਂ ਦੀ ਚੋਂ ਪ੍ਰਾਪਤ ਹੈ ਡਰੋਲੀ ਭਾਈ ਪਿੰਡ, ਮੇਰੇ ਵੀਰੋ ਪੂਰੀ ਦੁਨੀਆਂ ਦੇ ਵਿੱਚ ਮਸ਼ਹੂਰ ਹੈ। ਸਾਡੇ ਵੀਰ ਗੁਰਦੀਪ ਖੋਸਾ ਜੀ ਨਾਰਵੇ ਦੇ ਵਿੱਚ ਬੈਠੇ ਇਹਨਾਂ ਮੈਚਾਂ ਦਾ ਲਾਈਵ ਟੈਲੀਕਾਸਟ ਦੇਖ ਰਹੇ ਨੇ punjablive1.com ਦੇ ਜ਼ਰੀਏ, ਔਰ ਬੋਲਾ ਤੋਂ ਖੁਸ਼ ਹੋ ਕੇ ਮਾਣ ਦੇ ਰਹੇ ਨੇ। ਧੰਨਵਾਦ ਜੀ ਉਸ ਵੀਰ ਦੇ, ਗੁਰਦੀਪ ਨਾਰਵੇ ਸਾਡਾ ਵੀਰ, ਉਸ ਵੀਰ ਦਾ ਵੀ ਧੰਨਵਾਦ ਹੈ। ਡਰੋਲੀ ਭਾਈ ਦੀ ਟੀਮ ਚੜ੍ਹਦੇ ਵਾਲੇ ਪਾਸੇ, ਲਹਿੰਦੇ ਵਾਲੇ ਪਾਸੇ ਟੀਮ, ਮੇਰੇ ਵੀਰ ਚੁਗਾਮੇ ਪਿੰਡ ਦੀ, ਜਿਹੜੇ ਪਿੰਡ ਦੇ ਕੇਵਲ ਵਰਗੇ, ਜਿਹੜੇ ਪਿੰਡ ਦੇ ਕਹਿੰਦੇ ਵੀ ਲਾਲੀ ਵਰਗੇ ਦੁਨੀਆਂ ਦੇ ਪ੍ਰਸਿੱਧ ਕਬੱਡੀ ਦੇ ਖਿਡਾਰੀ ਨੇ, ਨਾ ਮੀਨੇ ਨੇ ਡਰੋਲੀ ਭਾਈ ਪਿੰਡ ਨੂੰ ਮਸ਼ਹੂਰ ਕਰ ਦਿੱਤਾ ਹੈ ਖੇਡ ਮੈਦਾਨ ਦੇ ਵਿੱਚ। ਰਿੰਪੇ ਗਗਨੇ ਦੀਆਂ ਗੱਲਾਂ, ਡਰੋਲੀ ਭਾਈ ਦੇ ਜਗਦੀਪ ਦੀ ਗੱਲ, ਮੇਰੇ ਵੀਰਿਓ ਨੀਨੇ ਨੂੰ ਦੁਨੀਆਂ ਜਾਣਦੀ ਹੈ, ਪਾਲਾ ਰਾਜਿਆਂ ਦੀ ਧਰਤੀ ਦਾ ਦੁਨੀਆਂ ਦਾ ਪ੍ਰਸਿੱਧ ਜਾਫੀ ਬਣ ਚੁੱਕਿਆ ਹੈ। ਪਹਿਲੀ ਕਬੱਡੀ ਪਾਉਣ ਦੇ ਲਈ ਚੁਗਾਮੇ ਵਾਲਾ ਗੱਭਰੂ ਬੰਦ ਹੋਇਆ, ਰਾਣੀਵਾਲ ਤੇ ਥਾਂਦੇਵਾਲ ਦੀਆਂ ਟੀਮਾਂ ਅਗਲੇ ਮੈਚ ਲਈ ਪੁੱਜੀਆਂ। ਖੇਡ ਮੈਦਾਨ ਦੇ ਵਿੱਚ ਚਾਰ ਜਾਫੀਆਂ ਦੀ ਘੁੰਮਦੀ ਚੈਨ ਮੇਰੇ ਵੀਰਿਓ, ਤੇ ਕਬੱਡੀ ਦਾ ਬਾਬਾ ਬੋਰਡ ਬਾਬਾ ਗੁਰਦਿਆਲ ਸਿੰਘ ਬਿੱਲੂ ਰਾਜਿਆਂ ਦੀ, ਉਹਦਾ ਪੇਂਡੂ ਮੇਰੇ ਵੀਰਿਓ, ਖੇਡ ਮੈਦਾਨ ਦੇ ਵਿੱਚ ਪਾਲਾ ਰਾਜਿਆਂ ਦੀ ਧਰਤੀ ਦਾ। ਹਾਂਜੀ ਰਾਣੀਵਾਲ ਤੇ ਥਾਂਦੇਵਾਲ, ਉਸ ਤੋਂ ਬਾਅਦ ਜੰਗੀਆਂ ਤੇ ਰੌਲੀ, ਉਸ ਤੋਂ ਬਾਅਦ ਜਿਹੜੇ ਮੈਚ ਕੁਛ ਦੋ ਪਿੱਛੇ ਕੀਤੇ ਸੀ, ਮਹਿਣਾ ਤੇ ਰਾਊਵਾਲ, ਸਾਫੂਵਾਲ ਤੇ ਝੰਡਿਆਣਾ, ਡਰੋਲੀ ਬੀ ਤੇ ਡੇਮਰੂ, ਰਾਜਣਾ ਤੇ ਮੁਦਕੀ, ਮਾਲਾ ਖੁਰ ਤੇ ਕੰਮਿਆਣਾ, ਕੋਟ ਕਰੋੜ ਤੇ ਕਲਕਲਾ, ਭਰੂਰ ਤੇ ਰਾਊਕੇ, ਇਹ ਸਾਰੀਆਂ ਟੀਮਾਂ ਮੇਰੇ ਵੀਰ ਆਪੋ ਆਪਣੇ ਮੈਚਾਂ ਦੇ ਮੁਤਾਬਕ ਪੁੱਜੀਆਂ। ਇੱਧਰ ਮੇਰੇ ਵੀਰ ਨੇ ਜਿਹੜੀਆਂ ਛਾਲਾਂ ਲਾ ਕੇ ਦਿਖਾਉਣੀਆਂ, ਇਹਦਾ ਵੀ ਜਿਹੜਾ ਬਣਦਾ ਮਾਣ ਸਨਮਾਨ ਆਪਾਂ ਦੇਵਾਂਗੇ ਇਸ ਵੀਰ ਨੂੰ।
ਸਾਡੇ ਵੀਰ ਨਿਰਮਲ ਪਠਾਨਗੜ੍ਹ ਜੀ ਔਰ ਹਰਨੇਕ ਨੇਕਾ ਗਜਨ ਵਾਲੀ ਸਾਡਾ ਵੀਰ ਉਹ ਵੀਰ ਜਿਹੜੇ ਬਾਹਰ ਬੈਠੇ ਇਹਨਾਂ ਮੈਚਾਂ ਦਾ ਲਾਈਵ ਆਨੰਦ ਮਾਣ ਰਹੇ ਨੇ ਮੇਰੇ ਵੀਰ ਉਹ ਮਾਣ ਦੇ ਰਹੇ ਨੇ ਬੋਲਾਂ ਤੋਂ ਖੁਸ਼ ਹੋ ਕੇ ਆਪਣੇ ਛੋਟੇ ਵੀਰ ਨੂੰ ਉਹਨਾਂ ਭਰਾਵਾਂ ਦੇ ਵੀ ਧੰਨਵਾਦੀ ਹੈ ਆਲ ਵਾਲੀ ਅਜਮੇਰ ਨੇ ਵਿਸਲ ਮਾਰ ਦਿੱਤੀ ਹੈ ਪੁਆਇੰਟ ਰੇਟਰ ਦਾ ਮੇਰੇ ਵੀਰ ਅੱਜ ਇਸ ਵੀਰ ਦੇ ਵੀ ਵਿਸ਼ੇਸ਼ ਮਾਣ ਸਨਮਾਨ ਹੋਣਗੇ ਗਜਨ ਵਾਲੀ ਕਾਕੇ ਕੋਚ ਦੇ ਵੀ ਮਾਣ ਹੋਣਗੇ ਅੱਜ ਇਸ ਕਲੱਬ ਵੱਲੋਂ ਲਾ ਗੱਭਰੂ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ ਡਰੋਲੀ ਭਾਈ ਵਾਲਾ ਪਾਈ ਹੋਈ ਕਬੱਡੀ ਤੇ ਪੁਆਇੰਟ ਕਹਿੰਦੇ ਵੀ ਰੇਂਡਰ ਦੇ ਹਿੱਸੇ ਹੈ ਕਿ ਚੰਗਿਆਂ ਵਿੱਚ ਪਲੇਅਰਾਂ ਦੇ ਯਾਰ ਉਹ ਨਾ ਗੱਭਰੂ ਦਾ ਆਉਂਦਾ ਹੈ ਤੇ ਡਰੋਲੀ ਡਰੋਲੀ ਹੋ ਜਾਂਦੀ ਜਦ ਨੀਨਾ ਕੌਡੀ ਪਾਉਂਦਾ ਹੈ ਡਰੋਲੀ ਡਰੋਲੀ ਹੋ ਜਾਂਦੀ ਜਦ ਨੀਨਾ ਕੌਡੀ ਪਾਉਂਦਾ ਹੈ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਗੱਭਰੂ ਚਗਾਵੇਂ ਪਿੰਡ ਦਾ ਵਾਧਾ ਹੋਇਆ ਰਾਣੀਵਾਲ ਤੇ ਥਾਂਦੇਵਾਲ ਜੰਗੀਆਣਾ ਤੇ ਬਾਬਾ ਮਾਨਦਾਸ ਕਬੱਡੀ ਕਲੱਬ ਰੌਲੀ ਲਓ ਪਾਲਾ ਰਾਜਣ ਦੀ ਧਰਤੀ ਦਾ ਇੱਕ ਜਲਾਲਪੁਰੀਆ ਪਾਲਾ ਦੁਨੀਆ ਦਾ ਪ੍ਰਸਿੱਧ ਜਾਫੀ ਹੈ ਤੇ ਆ ਗੱਭਰੂ ਵੀ ਮੇਰੇ ਵੀਰ ਕਬੱਡੀ ਦੇ ਏਰੀਏ ਦਾ ਕਬੱਡੀ ਦਾ ਗੜ ਮੰਨਿਆ ਜਾਣ ਵਾਲਾ ਜ਼ਿਲ੍ਹਾ ਮੋਗਾ ਹੈ ਤੇ ਦੇਖਦੇ ਵੀ ਨੌਜਵਾਨ ਗੱਭਰੂ ਪਾਲੇ ਨੇ ਜੱਫਾ ਲਾ ਦਿੱਤਾ ਹੈ ਪੁਆਇੰਟ ਜਾਫੀ ਦੇ ਹਿੱਸੇ ਜੁੜਦਾ ਹੋਇਆ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ ਗੁਰੂ ਬਿਨਾਂ ਜੋਧਿਆ ਗਿਆਨ ਹੁੰਦਾ ਨਹੀਂ ਅੱਜ ਨਾ ਬਣੇ ਤੇ ਕਦੇ ਕੱਲ੍ਹ ਨਾ ਬਣੇ ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ ਬਈ ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ ਸਾਡੇ ਵੀਰ ਜਸਪਾਲ ਸਿੰਘ ਜੀ ਮੋਗਾ ਦੁਬਈ ਵਾਲੇ ਸਾਡੀ ਜ਼ਿੰਦਗੀ ਦੇ ਪਰਮ ਮਿੱਤਰ ਨੇ ਮੇਰੇ ਵੀਰ ਉਹ ਵੀਰ ਵੀ ਵਿਸ਼ੇਸ਼ ਤੌਰ ਤੇ ਆਏ ਨੇ ਉਹਨਾਂ ਵੀਰਾਂ ਨੂੰ ਵੀ ਜੀਆਂ ਆਖਦੇ ਆ ਜੋਧਾ ਲੰਘੇ ਆਣੀਆਂ ਬੇਅੰਤ ਲੰਘੇ ਆਣਾ ਵੀਰ ਜਿਹੜੇ ਉਹ ਵੀਰ ਵੀ ਪੁੱਜੇ ਹੋਏ ਨੇ ਔਰ ਹੋਰ ਵੀ ਜਿੰਨੀਆਂ ਸਾਡੀਆਂ ਮਾਣਯੋਗ ਸ਼ਖਸੀਅਤਾਂ ਬੈਠੀਆਂ ਤੇ ਐਨਆਰਆਈ ਭਰਾ ਬੈਠੇ ਨੇ ਮੇਰੇ ਵੀਰੋ ਸਾਡੇ ਜਿੰਨੇ ਵੀ ਸਤਿਕਾਰਯੋਗ ਚਿਹਰੇ ਬੈਠੇ ਨੇ ਸਾਰਿਆਂ ਦਾ ਧੰਨਵਾਦ ਲਓ ਇੱਕ ਬੰਨੇ ਡਰੋਲੀ ਦਾ ਰਿੰਪਾ ਮੇਰੇ ਵੀਰੋ ਦੁਨੀਆ ਦੇ ਪ੍ਰਸਿੱਧ ਜਾਫੀਆਂ ਦੇ ਵਿੱਚ ਨਾਂ ਹੈ ਡਰੋਲੀ ਭਾਈ ਪਿੰਡ ਦਾ ਲਓ ਮੁੰਡੇ ਨੇ ਕੀਤੀ ਖੁੱਜ ਪੱਟਣ ਦੀ ਕੋਸ਼ਿਸ਼ ਕਿ ਜੋਸ਼ ਸ਼ੋਸ਼ ਤਕਨੀਕ ਦੀ ਮਿੱਤਰੋ ਖੇਡ ਕਬੱਡੀ ਹੈ ਨਿਰੇ ਜ਼ੋਰ ਵਾਲੇ ਨੂੰ ਜਾਫੀ ਢਾ ਹੀ ਜਾਂਦੇ ਨੇ ਤੇਜ਼ ਨਿਗਾਹ ਕਾਂ ਵਰਗੀ ਹੁੰਦੀ ਜਿਹੜੇ ਰੇਡਰਾਂ ਦੀ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਹੱਥ ਲਾ ਹੀ ਜਾਂਦੇ ਨੇ ਰੱਬ ਵਾਂਗੂ ਜੋ ਗੇਮ ਪੂਜਦੇ ਜਤੀ ਲੰਗੋਟੇ ਦੇ ਇੱਕ ਦਿਨ ਉਹ ਖਿਡਾਰੀ ਨਾਮ ਕਮਾ ਹੀ ਜਾਂਦੇ ਨੇ ਲੰਘਿਆਣੀਆਂ ਜੋਧਿਆ ਦਿਨ ਚਾਰ ਜਵਾਨੀ ਦੇ ਜਿਹੜੇ ਸਾਂਭ ਲੈਂਦੇ ਹੋ ਹਰ ਮੈਦਾਨੇ ਸ਼ਾਹੀ ਜਾਂਦੇ ਨੇ ਸ਼ਾਹੀ ਜਾਂਦੇ ਨੇ ਮੇਰੇ ਵੀਰੋ ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੱਭਰੂ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਆਇਆ ਖੇਡ ਮੈਦਾਨ ਦੇ ਵਿੱਚ ਲਓ ਜਾਫੀ ਚਗਾਵੇਂ ਪਿੰਡ ਦਾ ਸਿੱਖ ਸਰਦਾਰ ਹੈ ਤੇ ਪੁਆਇੰਟ ਕਹਿੰਦੇ ਵੀ ਡਰੋਲੀ ਭਾਈ ਵਾਲੇ ਨੌਜਵਾਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਤਿੰਨ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਡਰੋਲੀ ਭਾਈ ਪਿੰਡ ਕਬੱਡੀ ਦੇ ਖਿਡਾਰੀਆਂ ਦੀ ਧਰਤੀ ਹੈ ਮੇਰੇ ਵੀਰੋ ਸਾਡੇ ਵੀਰ ਇਕਬਾਲ ਮੁਸਾਫਰੋ ਨੇ ਲੰਘਿਆਣੀਆਂ ਜੋਧੇ ਦੇ ਪਰਿਵਾਰ ਦੇ ਨਾਲ ਗੂੜੀਆਂ ਰਿਸ਼ਤੇਦਾਰੀਆਂ ਮੇਰੇ ਵੀਰ ਉਹਨਾਂ ਵੀਰਾਂ ਦੀਆਂ ਮੱਲਿਆਣੀਆਂ ਸ਼ੀਰੇ ਦੇ ਪਰਿਵਾਰ ਨਾਲ ਗੂੜੀਆਂ ਰਿਸ਼ਤੇਦਾਰੀਆਂ ਕਪੂਰਾਂ ਵਾਲਾ ਪ੍ਰੇਮ ਮੇਰਾ ਭਰਾਵਾਂ ਵਰਗਾ ਯਾਰ ਹੈ ਮੇਰੇ ਵੀਰੋ ਲਓ ਸਾਹਮਣੇ ਗੱਭਰੂ ਚਗਾਵੇਂ ਪਿੰਡ ਦਾ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ ਚਾਰ ਜਾਫੀ ਨੇ ਡਰੋਲੀ ਭਾਈ ਪਿੰਡ ਦੇ ਕੌਣ ਗੱਭਰੂ ਲਾਵੇਗਾ ਜੱਫਾ ਲਓ ਫਿਰ ਪਾਲਾ ਰਾਜਣ ਦੀ ਧਰਤੀ ਦਾ ਤੇ ਤਾੜੀਆਂ ਦਰਸ਼ਕ ਵੀਰੋ ਤੁਸੀਂ ਮਾਰਨੀ ਹੈ ਜੇਕਰ ਜੱਫਾ ਲੱਗੇਗਾ ਕਿ ਸੀ ਬਲਵਿੰਦਰ ਫਿੱਟਾ ਘੋੜਾ ਲੰਬੀ ਪਾਰੀ ਦਾ ਨਾਲ ਟਰਮੇ ਖੇਡੇ ਕਾਕਾ ਕਾਰੀ ਸਾਰੀ ਦਾ ਲੱਖਾਂ ਦੀ ਗੱਲ ਕਰਦਾ ਲੱਖਾਂ ਗਾਜੀਪੁਰ ਦਾ ਜੀ ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾਂ ਦੇ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ ਥਾਂਦੇਵਾਲ ਤੇ ਰਾਣੀਵਾਲ ਦੀਆਂ ਟੀਮਾਂ ਪਹੁੰਚ ਚੁੱਕੀਆਂ ਨਾਲ ਹੀ ਜੰਗੀਆਣਾ ਤੇ ਰੌਲੀ ਉਸ ਤੋਂ ਬਾਅਦ ਖੇਡਣਗੇ ਮੇਰੇ ਵੀਰੋ ਡਰੋਲੀ ਭਾਈ ਤੇ ਭੀ ਤੇ ਡੇਮਰੂ ਔਰ ਨਾਲ ਹੀ ਸਾਫੂ ਵਾਲਾ ਤੇ ਝੰਡਿਆਣਾ ਇਹ ਵੀ ਟੀਮਾਂ ਤਿਆਰੀ ਰੱਖਣ ਰਾਜਿਆਣਾ ਤੇ ਮੁਦਗੀ ਮਾਲਾਖੁਰ ਤੇ ਕੰਬਿਆਣਾ ਕੋਟ ਕੋਟ ਤੇ ਘਾਲ ਕਲਾਂ
ਭਲੂਰ ਤੇ ਰਾਉਕੇ ਮਹਿਣੇ ਦੇ ਰਾਉਵਾੜ ਦਾ ਲਾਸਟ ਮੈਚ ਹੋਵੇਗਾ। ਇਹ ਟੀਮਾਂ ਜਿਹੜੀਆਂ ਆਪੋ ਆਪਣੀ ਤਿਆਰੀ ਰੱਖਣ। ਲਓ ਰੇਪਾ ਡਰੋਲੀ ਭਾਈ ਦੀ ਧਰਤੀ ਦਾ ਕਦੇ ਹਰਾਜਾਂ ਵਾਲੇ ਦੀ ਗੱਲ ਚੱਲੀ ਤੇ ਆ ਗੱਭਰੂ ਗੁਰੂਆਂ ਦੀ ਚਰਨ ਛੋਪਰਾ ਪੁੱਤ ਧਰਤੀ ਹੈ ਮੇਰੇ ਵੀਰੋ। ਪੁਆਇੰਟ ਜਾਫੀ ਦਾ ਮੈਚ ਸਮਾਪਤ। ਥਾਂਦੇਵਾਲ ਤੇ ਰਾਣੀਵਾਲ ਦੀਆਂ ਟੀਮਾਂ ਅਗਲੇ ਮੈਚ ਲਈ ਸੈਂਟ ਲੈਣ ਦੇ ਉੱਪਰ ਆ ਜਾਣ। ਇਸ ਮੈਚ ਚੋਂ ਡਰੋਲੀ ਭਾਈ ਦੇ ਪੁਆਇੰਟ ਨੇ 8 ਤੇ ਚਗਾਮੇ ਦੇ ਪੁਆਇੰਟ ਨੇ 3.5। ਡਰੋਲੀ ਭਾਈ ਦੀ ਟੀਮ ਜੇਤੂ ਹੈ। ਨਾਲ ਹੀ ਸਾਡੇ ਵੀਰ ਦਿਲਬਾਗ ਜੀ ਅਗਲੀਆਂ ਜਿਹੜੀਆਂ ਮਾਈਕ ਦੇ ਉੱਪਰ ਸਵਾਵਾਂ ਦੇਣਗੇ। ਇਧਰ ਇੱਕ ਛੋਟਾ ਜਿਹਾ ਬੱਚਾ ਪੁੱਜਿਆ ਨੇ, ਮੋਟਰਸਾਈਕਲ ਖਿੱਚ ਕੇ ਦਿਖਾਉਣੇ ਦੇ ਵੀ ਜਿਹੜੇ ਬਣਦੇ ਮਾਣ ਸਨਮਾਨ ਦੇਵਾਂਗੇ ਕਿ ਕਿਸਾਨ ਗਿੱਲਾਂ ਵਾਲੇ ਵੀਰਾਂ ਦਾ ਧੰਨਵਾਦ। ਇਹਨਾਂ ਨੂੰ ਵੀ ਹਰ ਇੱਕ ਖੁਸ਼ੀ ਦੇ ਮੌਕੇ ਦੇ ਉੱਪਰ ਯਾਦ ਰੱਖੋ। ਮੋਦਗੀ ਰੋਡ ਨੇੜੇ ਗਊਸ਼ਾਲਾ ਬਾਗੇ ਪੁਰਾਣੇ ਇਹਨਾਂ ਵੀਰਾਂ ਦਾ ਹੈੱਡ ਆਫਿਸ ਹੈ ਕਿੱਕਰ ਸਾਊਂਡ ਗਿੱਲਾਂ ਵਾਲੇ। ਇਹਨਾਂ ਵੀਰਾਂ ਨੂੰ ਵੀ ਹਰ ਇੱਕ ਖੁਸ਼ੀ ਦੇ ਮੌਕੇ ਦੇ ਉੱਪਰ ਯਾਦ ਰੱਖੋ। ਥਾਂਦੇਵਾਲ ਤੇ ਰਾਣੀਵਾਲ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ ਅਗਲੇ ਮੈਚ ਲਈ ਜੰਗੀਆਣਾ ਤੇ ਰੌਲੀ, ਨਾਲ ਹੀ ਸਾਫੂਵਾਲਾ ਤੇ ਝੰਡਿਆਣਾ। ਡਰੋਲੀ ਭਾਈ ਬੀ ਤੇ ਮੇਰੇ ਵੀਰ ਡੇਮਰੂ ਖੇਡਣਗੇ। ਬਾਬਾ ਮਾਨਦਾਸ ਪਟੀ ਕਲੱਬ ਰੌਲੀ ਤੇ ਜੰਗੀਆਣਾ ਟੀਮਾਂ ਤਿਆਰੀ ਰੱਖਣ ਅਗਲੇ ਮੈਚ ਲਈ। ਰਾਜਣਾ ਤੇ ਮੁਦਕੀ ਮਾਲਾਖੁਰ ਤੇ ਕੰਮਿਆਣ, ਕੋਟਕੋਟ ਤੇ ਕਲਕਲਾਂ, ਮਹਿਣਾ ਤੇ ਝੰਡਿਆਣੇ ਦਾ ਲਾਸਟ ਮੈਚ ਹੋਵੇਗਾ। ਰਾਣੀਵਾਲ ਦੀ ਟੀਮ ਕਿੱਧਰ ਹੈ ਜੀ? ਥਾਂਦੇ ਰਾਣੀਵਾਲ ਦੀ ਟੀਮ ਚੜ੍ਹਦੇ ਵਾਲੇ ਪਾਸੇ, ਨੋਟ ਕਰ ਲਈ ਵੀਰ, ਰਾਣੀਵਾਲ ਚੜ੍ਹਦੇ ਵਾਲੇ ਪਾਸੇ ਲਹਿੰਦੇ ਵਾਲੀ ਸਾਈਡ ਟੀਮ ਥਾਂਦੇਵਾਲ ਦੀ ਕਿ ਪਿੰਦਾ ਬਰੂ ਵਾਰਦਾ ਤੇ ਕਾਲਾ ਥਾਂਦੇਵਾਲ ਦਾ ਪਾਉਂਦੇ ਨੇ ਕਬੱਡੀ ਰੂਪ ਧਾਰ ਕੇ ਪਛਾੜਦਾ। ਮੂੰਹ ਸਪਰੇ ਪਹੁੰਚਦੀ ਕਰੋ ਜੀ, ਖਿਡਾਰੀ ਦੇ ਹਲਕੀ ਜੀ ਸੱਟ ਲੱਗੀ ਹੈ। ਮੂੰਹ ਸਪਰੇ ਕਾਕੇ ਵੀਰ ਜਲਦੀ ਨਾਲ ਪਹੁੰਚਦੀ ਕਰ ਦਿਓ ਗਰਾਊਂਡ ਦੇ ਵਿੱਚ। ਮੂੰਹ ਸਪਰੇ ਜਿਹੜੀ ਜਸਵੀਰ ਕੋਲ ਵੀ ਹੈਗੀ ਹੈ। ਖਿਡਾਰੀ ਵੀਰੋ ਸਾਡੀ ਇਹੀ ਦੁਆਏ ਕਦੇ ਕਿਸੇ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਜਿਵੇਂ ਹੱਸਦੇ ਖੇਡਦੇ ਆਉਂਦੇ ਹੋ ਉਵੇਂ ਹੀ ਆਪੋ ਆਪਣੇ ਘਰਾਂ ਨੂੰ ਜਾਓ। ਇੱਧਰ ਮੇਰਾ ਵੀਰ ਕੰਡਿਆਲ ਵਾਲਾ ਜੀ ਨੇ ਕਬੱਡੀ ਦੀ ਟਰੈਕ ਦੇ ਚੱਕਰ ਲਾਉਣੇ, ਇਹਦਾ ਵੀ ਮਾਣ ਸਨਮਾਨ ਜਿਹੜਾ ਜ਼ਰੂਰ ਕਰਨਾ ਹੈ। ਸਾਡੇ ਬਾਈ ਤੇਜੀ ਰਾਮੂ ਵਾਲੀਆ ਜੀ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸ਼ਹੀਦ ਭਗਤ ਸਿੰਘ ਪਟੀ ਕਲੱਬ ਐਡਮਿੰਟਨ ਵਾਲੇ ਤਾਨਾ ਵੈਰੋਗੇ, ਸੋਨੀ ਸਵਾਦੀ ਸੋਨੀ ਦੌਦਰ ਮੇਰੇ ਵੀਰ, ਉਹਨਾਂ ਵੀਰਾਂ ਦੀ ਸਪੌਂਸਰ ਕੀਤੀ ਟੀਮ, ਉਸ ਟੀਮ ਦੇ ਕੋਚ ਸਾਹਿਬਾਨ ਤੇਜੀ ਰਾਮੂ ਵਾਲੀਆ ਜੀ ਉਹ ਵਿਸ਼ੇਸ਼ ਤੌਰ ਤੇ ਆਏ ਨੇ। ਉਸ ਵੀਰ ਨੂੰ ਵੀ ਜੀਏ ਆਖਦੇ ਆ, ਸਾਡੀ ਜ਼ਿੰਦਗੀ ਦਾ ਪਰਮ ਮਿੱਤਰ ਹੈ ਤੇਜੀ ਰਾਮੂ ਵਾਲੀਆ ਜੀ। ਚਾਰਜੋਗ ਚਿਹਰੇ ਉਸ ਵੀਰ ਦੇ ਨਾਲ ਪੁੱਜੇ ਨੇ, ਸਾਰੇ ਵੀਰਾਂ ਨੂੰ ਜੀਆਂ ਕਹਿੰਦੇ ਆ। ਲਾ ਗੱਭਰੂ ਰਾਣੀ ਵਾਲੀਆ ਲਾਉਂਦਾ ਹੋਇਆ ਜੱਫਾ। ਅਗਲਾ ਮੈਚ ਜੰਗੀਆਣਾ ਤੇ ਬਾਬਾ ਮਾਨਦਾਸ ਪਟੀ ਕਲੱਬ ਰੌਲੀ। ਜਲਦੀ ਨਾਲ ਟੀਮਾਂ ਜਿਹੜੀਆਂ ਗਰਾਊਂਡ ਦੇ ਵੱਲ ਨੂੰ ਪੁੱਜਣ। ਜੰਗੀਆਣਾ ਤੇ ਰੌਲੀ ਸਾਡੇ ਵੀਰ ਅਮਨ ਮੇਰੇ ਵੀਰ, ਸਾਡਾ ਵੀਰ ਅਮਨਾ ਮਾਸਟਰ ਜੀ ਨਾਲ ਸਰਦੂਲ ਸਿੰਘ ਜੀ ਪਠਾਨਕੋਟ ਵਾਲੇ, ਉਹ ਹੋਰ ਜਿਹੜੇ ਬੋਲਾਂ ਤੋਂ ਖੁਸ਼ ਹੋ ਕੇ ਮਾਣ ਦੇ ਰਹੇ ਨੇ, ਧੰਨਵਾਦੀ ਹੈ ਸਾਰੇ ਸਾਡੇ ਸਤਿਕਾਰਯੋਗ ਚਿਹਰਿਆਂ ਦੇ ਮੇਰੇ ਵੀਰਿਓ, ਸਾਰੇ ਐਨਆਰਈ ਵੀਰਾਂ ਦੇ ਸਮੁੱਚੇ ਪ੍ਰਬੰਧਕ ਵੀਰਾਂ ਦਾ ਵੱਡਾ ਧੰਨਵਾਦ ਹੈ। ਜੰਗੀਆਣਾ ਤੇ ਰੌਲੀ ਪਿੰਡ ਦੀਆਂ ਟੀਮਾਂ ਅਗਲੇ ਮੈਚ ਲਈ ਗਰਾਂਟ ਪੁੱਜਣ। ਗੁਰਜੀਤ ਲੰਗਿਆਣੀਆਂ, ਅਜਮੇਰ ਆਲਮ ਵਾਲਾ, ਰੇਸ਼ਮ ਫੂਲੇ ਵਾਲੀਆ, ਦੇਵ ਦਿਆਲਪੁਰੇ ਪਿੰਡ ਦਾ, ਲਿਆਕਤ ਅਲੀ ਬਿੱਲਾ ਗਾਲ ਵਰਣ ਸਿੰਘ ਦੀ ਧਰਤੀ ਦਾ, ਨਾਲ ਮੇਰੇ ਵੀਰਿਓ ਜਿੱਥੇ ਕਹਿੰਦੇ ਵੀ ਸਾਡਾ ਵੀ ਰੇਸ਼ਮ ਫੂਲੇ ਵਾਲੀਆ ਪੁੱਜਿਆ, ਸਾਰੇ ਪੁੱਜੇ ਅਫੀਸ਼ੀਅਲ ਵੀਰਾਂ ਦਾ ਧੰਨਵਾਦ। ਜਸਵੀਰ ਸਿੰਘ ਫੌਜੀ ਭੈਣੀ ਬਾਈਏ ਦਾ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਲਓ ਗੱਭਰੂ ਕਬੱਡੀ ਕਬੱਡੀ ਕਰਦਾ ਹੋਇਆ
ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਥਾਂਦੇ ਵਾਲੀ ਆ ਨੌਜਵਾਨ ਗੱਭਰੂ ਵੱਧ ਆਇਆ ਜੰਗੀ ਬਾਬਾ ਮਾਨਦਾਸ ਕਬੱਡੀ ਕਲੱਬ ਰੌਲੀ ਦੀਆਂ ਟੀਮਾਂ ਅਗਲੇ ਮੈਚ ਲਈ ਜਲਦੀ ਨਾਲ ਗਰਾਊਂਡ ਦੇ ਵੱਲ ਨੂੰ ਪਹੁੰਚਣਗੀਆਂ ਜੰਗੀਆਣਾ ਤੇ ਬਾਬਾ ਮਾਨਦਾਸ ਕਬੱਡੀ ਕਲੱਬ ਰੌਲੀ ਰਾਜੇਆਣਾ ਤੇ ਮੋਦਕੀ ਉਸ ਤੋਂ ਬਾਅਦ ਖੇਡਣਗੇ ਮੇਰੇ ਵੀਰੋ ਭਲੂਰ ਤੇ ਰਾਉਕੇ ਇਹ ਵੀ ਟੀਮਾਂ ਤਿਆਰੀ ਰੱਖਣ ਸਾਫੂਵਾਲਾ ਤੇ ਝੰਡਿਆਣਾ ਮਹਿਣਾ ਤੇ ਰਾਉਵਾਲ ਜਿਹੜੇ ਕਬੀਰ ਤੇ ਮਾਲਾ ਕਲਾਂ ਇਹ ਜਿਹੜੇ ਮੈਚ ਰਹਿੰਦੇ ਆ ਪਿੱਛੇ ਕਰਵਾਏ ਸੀ ਟੀਮਾਂ ਵਾਰੋ ਵਾਰੀ ਜਿਵੇਂ ਅਸੀਂ ਸੱਦੇ ਦਿੰਦੇ ਜਾਵਾਂਗੇ ਉਵੇਂ ਉਵੇਂ ਗਰਾਊਂਡ ਪੁੱਜਿਆ ਡਰੋਲੀ ਭਾਈ ਵੀ ਤੇ ਡੇਮਰੂ ਇਹ ਵੀ ਟੀਮਾਂ ਤਿਆਰੀ ਰੱਖਣ ਇੱਕ ਵਾਰੀ ਫੇਰ ਸਾਡਾ ਵੀ ਤੇਜੀ ਰਾਮੂ ਵਾਲੀ ਆ ਉਸ ਵੀਰ ਨੂੰ ਜਿਵੇਂ ਆਖਦੇ ਆ ਮੂੰਹ ਸਪਰੇ ਗਰਾਊਂਡ ਜਲਦੀ ਪਹੁੰਚਦੀ ਕਰ ਦਿਓ ਜੀ ਮੂੰਹ ਸਪਰੇ ਜਿਹੜੇ ਵੀਰ ਕੋਲ ਵੀ ਆ ਜਲਦੀ ਪਹੁੰਚਦੀ ਕਰ ਦਿਓ ਕੁਲਦੀਪ ਸਿੰਘ ਜੀ ਘੈਂਟ ਮੂੰਹ ਸਪਰੇ ਦਿਓ ਜੀ ਖਿਡਾਰੀ ਵੀਰ ਦੀ ਜਿਹੜੀ ਹਲਕੀ ਦੀ ਸੱਟ ਲੱਗੀ ਹੈ ਮੂੰਹ ਸਪਰੇ ਦੇ ਦਿਓ ਮੇਰੇ ਪ੍ਰਬੰਧਕ ਵੀਰ ਲਾਗਲੀ ਕਬੱਡੀ ਪਾਉਣ ਦੇ ਲਈ ਥਾਂਦੇ ਵਾਲੀ ਆ ਨੌਜਵਾਨ ਗੱਭਰੂ ਵਾਧਾ ਹੋਇਆ ਕਿ ਖੇਡਾਂ ਦਾ ਪੰਜਾਬ ਵਿੱਚ ਹੋਰ ਵੀ ਬਥੇਰੀਆਂ ਕੌਡੀ ਲਈ ਚਾਹੀਦੀਆਂ ਦਿਲ ਚ ਦਲੇਰੀਆਂ ਤਾਂ ਹੀ ਲੰਘੇ ਆਣੀਆਂ ਕੋਈ ਮੱਲ ਵੱਜੇ ਵੱਡੀ ਰਚੀ ਆ ਪੰਜਾਬੀਆਂ ਦੇ ਖੂਨ ਚ ਕਬੱਡੀ ਰਚ ਗਈ ਪੰਜਾਬੀਆਂ ਦੇ ਖੂਨ ਚ ਕਬੱਡੀ ਪੰਜਾਬੀਆਂ ਦੇ ਖੂਨ ਦੇ ਵਿੱਚ ਰਚੀ ਹੈ ਕਬੱਡੀ ਪੰਜਾਬੀਆਂ ਦੀ ਜਿੰਦ ਜਾਨ ਹੈ ਖੇਡ ਕਬੱਡੀ ਅੱਜ ਮੇਰੇ ਵੀਰੋ ਕਬੱਡੀ ਦਾ ਮਹਿਕਦਾ ਹੋਇਆ ਗੁਲਾਬ ਗੱਜਣ ਵਾਲੇ ਨਗਰ ਦੇ ਵਿੱਚ ਖਿੜ ਚੁੱਕਿਆ ਛੇਵੇਂ ਵਰੇ ਦਾ ਦੂਜਾ ਦਿਨ ਮੇਰੇ ਵੀਰੋ ਚੱਲਦਾ ਹੋਇਆ ਅਰ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਨੂੰ ਅੱਜ ਤਾਜ਼ਾ ਕੀਤਾ ਜਾ ਰਿਹਾ ਹੈ ਜੰਗੀਆਣ ਦੀ ਟੀਮ ਜਲਦੀ ਨਾ ਪੁੱਜ ਜਾਵੇ ਰਾਲੀ ਪਹੁੰਚ ਚੁੱਕੀ ਹੈ ਮੈਚ ਦੇ ਵਿੱਚੋਂ ਰਾਣੀਵਾਲ ਦੇ ਪੁਆਇੰਟ ਨੇ ਮੇਰੇ ਵੀਰੋ 1.25 ਲੱਖ ਦੇ ਥਾਂਦੇਵਾਲ ਦੇ ਪੁਆਇੰਟ ਨੇ 7.5 ਜਿਹੜੀ ਟੀਮ ਸਕੂਲ ਵਾਲੇ ਪਾਸੇ ਖੇਡ ਰਹੀ ਸੀ ਜਿੱਤ ਚੁੱਕੀ ਹੈ ਥਾਂਦੇਵਾਲ ਦੀ ਅੱਜ ਕਹਿੰਦੇ ਵੀ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਨੂੰ ਮੇਰੇ ਵੀਰੋ ਤਾਜ਼ਾ ਕੀਤਾ ਜਾ ਰਿਹਾ ਹੈ ਸੰਤ ਮਹਾਂਪੁਰਸ਼ ਸੰਤ ਬਾਬਾ ਤਾਰਾ ਸਿੰਘ ਜੀ ਵੈਲਫੇਅਰ ਸਪੋਰਟਸ ਕਲੱਬ ਸਮੁੱਚੇ ਐਨਆਰਆਈ ਵੀਰ ਅਤੇ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ 6ਵਾਂ ਮੇਰੇ ਵੀਰੋ ਕਬੱਡੀ ਦਾ ਕੱਪ ਪੂਰੇ ਭਰਜ ਓਪਨ ਤੇ ਹੈ ਖੇਡ ਮੈਦਾਨ ਦੇ ਵਿੱਚ ਕਬੱਡੀ ਓਪਨ ਤੇ ਦੁਨੀਆਂ ਦੇ ਪ੍ਰਸਿੱਧ ਕਬੱਡੀ ਦੇ ਖਿਡਾਰੀ ਪੁੱਜੇ ਹੋਏ ਨੇ ਜੰਗੀਆਣ ਦੀ ਟੀਮ ਵੀ ਆ ਰਹੀ ਗਰਾਊਂਡ ਦੇ ਵੱਲ ਨੂੰ ਔਰ ਜੇ ਕਹਿੰਦੇ ਵੀ ਸੰਤ ਮਹਾਂਪੁਰਸ਼ ਦੀ ਧਰਤੀ ਹੈ ਮੇਰੇ ਵੀਰੋ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ ਜੋ ਮੂੰਹਾਂ ਚੋਂ ਵਾਕ ਨਿਕਲ ਗਏ ਉਹ ਬਿਰਥੇ ਨਹੀਂ ਜਾਣੇ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ ਮੇਰੇ ਵੀਰੋ ਜੰਗੀਆਣ ਦੇ ਗੁਰਪ੍ਰੀਤ ਧੋਣੀ ਕੁਲਵਿੰਦਰ ਜੰਗੀਆਣ ਦਾ ਦੋਨੋਂ ਵੀਰ ਗਰਾਊਂਡ ਪੁੱਜ ਚੁੱਕੇ ਨੇ ਗੱਜਣ ਵਾਲੀ ਆ ਗੋਲੂ ਅੱਜ ਇਸ ਟੀਮ ਲਈ ਖੇਡੇਗਾ ਦੁਨੀਆਂ ਦੇ ਪ੍ਰਸਿੱਧ ਕਬੱਡੀ ਦੇ ਖਿਡਾਰੀ ਨਾਲ ਹੀ ਦਿਲਬਾਗ ਜੀ ਅਗਲੀ ਜਿਹੜੀ ਮੈਚ ਦੇ ਉੱਪਰ ਗੱਲ ਕਰਨਗੇ ਥਾਂਦੇਵਾਲ ਹੈਲੋ ਸਿਰਜਣਹਾਰ ਸਵਾਮੀ ਸਤਿਗੁਰ ਤੂੰ ਮੇਰਾ ਦਾ ਸਾਈਂ ਠੇਡੇ ਖਾਖਾ ਭਟਕਦਿਆਂ ਨੂੰ ਦੇ ਕੇ ਹੱਥ ਬਚਾਈ ਸਭਨਾ ਦੀ ਪੱਤ ਰੱਖਣ ਵਾਲਿਆ ਢੱਕ ਲਈ ਮੇਰੇ ਪਾਜ ਦਾਤਿਆ ਕਰ ਕਿਰਪਾ ਹੁਣ ਰੱਖੀ ਦਾਸ ਦੀ ਲਾਜ ਦਾਤਿਆ ਕਰ ਕਿਰਪਾ ਕੀ ਇਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ ਗਿੱਧੇ ਭੰਗੜੇ ਖੇਡਾਂ ਦੀ ਇੱਥੇ ਇੱਕ ਰੀਤ ਪੁਰਾਣੀ ਹੈ ਮਾਲਵੇ ਦੀ ਧਰਤੀ ਜਿਹੜੇ ਮੋਗੇ ਦਾ ਪ੍ਰਸਿੱਧ ਨਗਰ ਗੱਜਣ ਵਾਲਾ
ਪਿੰਡ ਦੇ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਪੰਜਾਬੀਆਂ ਦੀ ਜਿੱਤ ਜਾਣ ਖੇਡ, ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੀਆਂ ਇਸ ਸਮੇਂ ਲੱਗੀਆਂ ਹੋਈਆਂ ਰੌਣਕਾਂ। ਲਓ ਇਸ ਸਮੇਂ ਦੇਖਦੇ ਵੀ ਰੌਲੀ ਪਿੰਡ ਦੀ ਟੀਮ ਜਿਹੜੀ ਹੈ ਸਕੂਲ ਵਾਲੇ ਪਾਸੇ ਹੈ, ਦੂਸਰੇ ਪਾਸੇ ਟੀਮ ਜਿਹੜੀ ਇਹ ਟੀਮ ਹੈ ਜੰਗੀਆਂ ਨਾਲ ਪਿੰਡ ਹੈ ਜਿਹੜੇ ਬਰਨਾਲੇ ਦਾ। ਔਰ ਇੱਧਰਲੇ ਬੰਨੇ ਵੇਖਦੇ ਵੀ ਗੁਰਦਰਸ਼ਨ ਸਿੰਘ ਗੋਲੂ ਹੈ ਨੌਜਵਾਨ ਗੱਜਰ ਵਾਲੇ ਪਿੰਡ ਦਾ। ਦੇਖਦੇ ਵੀ ਇੱਧਰ ਸਾਡਾ ਵੀਰ ਹਰਮੇਸ਼ ਰੇਲਣਾ ਯੂਕੇ ਵਾਲੇ ਆਖਦੇ ਵੀ ਜਿੰਨੇ ਜੱਫੇ ਗੱਜਣ ਵਾਲੀ ਆ ਗੋਲੂ ਲਾਵੇਗਾ ਆਪਾਂ ਹਰ ਇੱਕ ਜੱਫੇ ਦਾ 100 ਦੇਵਾਂਗੇ, ਜਿੰਨੇ ਜੱਫੇ ਗੋਲੂ ਲਾਵੇਗਾ। ਲਓ ਇਸ ਸਮੇਂ ਦੇਖਦੇ ਵੀ ਅੱਜ ਲੱਗੀਆਂ ਹੋਈਆਂ ਰੌਣਕਾਂ, ਸੰਤ ਬਾਬਾ ਤਾਰਾ ਸਿੰਘ ਜੀ ਯਾਦਗਾਰੀ 6ਵਾਂ ਪੇਂਡੂ ਖੇਡ ਮੇਲਾ ਹੈ। ਇਸ ਸਮੇਂ ਦੇਖਦੇ ਵੀ ਸੁਖਮੰਦਰ ਸਿੰਘ ਨਾਮ ਹੈ ਜੰਗੀਆਂ ਦਾ ਪਿੰਡ ਹੈ, ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ ਇਸ ਸਮੇਂ ਨੌਜਵਾਨ, ਖੇਡ ਮੈਦਾਨ ਦੇ ਅੰਦਰ ਪਈ ਹੋਈ ਕਬੱਡੀ ਹੈ। ਬਈ ਕੀ ਬੈਠ ਖੁੰਡਾ ਤੇ ਲੈਣਾ ਮਾੜੀ ਆਦਤ ਗੱਪਾਂ ਦੀ, ਹੁਣ ਤੂੰ ਡੰਡ ਬੈਠਕਾਂ ਲਾ ਲੈ ਕੌਡੀ ਹੋ ਗਈ ਲੱਖਾਂ ਦੀ, ਹੁਣ ਤੂੰ ਡੰਡ ਬੈਠਕਾਂ ਲਾ ਲੈ। ਲਓ ਰੌਲੀ ਪਿੰਡ ਬਾਬੇ ਮਾਨਦਾਸ ਦੀ ਧਰਤੀ ਹੈ। ਔਰ ਇਸ ਸਮੇਂ ਸੁਖਮੰਦਰ ਦੇਖਦੇ ਵੀ ਪੁਆਇੰਟ ਜਿਹੜਾ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ, ਲੋਕ ਕਹਿੰਦੇ ਵੀ ਬੱਸੀਆਂ ਵਾਲਾ ਪ੍ਰਸਿੱਧ ਹੈ, ਇੱਕ ਭੇਖੇ ਵਾਲਾ ਆਪਣੇ ਸਮੇਂ ਦਾ ਤਕੜਾ ਖੇਡਿਆ। ਪਰ ਆਹ ਦੇਖਦੇ ਵੀ ਇਸ ਸਮੇਂ ਰੌਲੀ ਪਿੰਡ ਹੈ, ਸੁਖਮੰਦਰ ਜਾਂ ਕਰਦਾ ਹੈ ਕੌਰਾ ਨਾਮ ਹੈ, ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ ਹੈ। ਇੱਧਰਲੇ ਬੰਨੇ ਵੇਖਦੇ ਵੀ ਉੱਧਰ ਸਾਡੇ ਵੀਰ ਸੁਖਰਾਜ ਰਾਜਾ ਜੀ ਕੈਨੇਡਾ ਦੇ ਵਿੱਚ ਬੈਠੇ ਲਾਈਵ ਦੇਖ ਰਹੇ ਨੇ ਇਹਨਾਂ ਮੈਚਾਂ ਨੂੰ। ਆਹ ਦੇਖਦੇ ਵੀ ਇਹ ਵੀ ਦੋਨੋਂ ਵੀਰ ਕਬੱਡੀ ਖੇਡਦੇ ਹੈ। ਲੋਕ ਕਹਿੰਦੇ ਕੁਲਵਿੰਦਰ ਸਿੰਘ ਕਿੰਦੂ ਬਿਹਾਰੀਪੁਰੀ ਹੈ, ਪਰ ਆਹ ਨੌਜਵਾਨ ਗੱਭਰੂ ਕਹਿੰਦੇ ਜੰਗੀਆਂ ਨੇ ਪਿੰਡ ਦਾ ਕੁਲਵਿੰਦਰ ਸਿੰਘ। ਇਸ ਸਮੇਂ ਖੇਡ ਮੈਦਾਨ ਦੇ ਅੰਦਰ ਲਾਹ ਤਕੜਾ ਜਿਹਾ ਜੱਫਾ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਨਾਲ ਹੀ ਅਸੀਂ ਜੀ ਆਏ ਆਖਦੇ ਹਾਂ ਸਾਡੇ ਵੀਰ ਦਲਵਿੰਦਰ ਧਾਨਾ ਜੀ, ਤੇਜੀ ਰਾਮੂ ਵਾਲਾ ਜੀ ਕਬੱਡੀ ਕੋਚ ਜੋਧਾ ਲੰਗੇਆਣੀਆਂ, ਨਾਲ ਹੀ ਸਾਡੇ ਵੀਰ ਜਸਪਾਲ ਜੀ। ਲਓ ਇਸ ਸਮੇਂ ਦੇਖਦੇ ਵੀ ਸ਼ਿਕਾਰ ਮਾਛੀਆਂ ਪਿੰਡ ਦੁਨੀਆ ਭਰ ਵਿੱਚ ਪ੍ਰਸਿੱਧ ਕੀਤਾ ਬਲਕਾਰੇ ਨੇ, ਲਓ ਉਸੇ ਦਾ ਹੀ ਪੇਂਡੂ ਇਸ ਸਮੇਂ ਦੇਖਦੇ ਵੀ ਮੱਤਾ ਸ਼ਿਕਾਰ ਮਾਛੀਆਂ ਪਿੰਡ ਦਾ ਗੱਭਰੂ ਕਬੱਡੀ ਪਾ ਰਿਹਾ। ਇਸ ਤੋਂ ਅਗਲਾ ਮੈਚ ਡਰੋਲੀ ਬੀ ਤੇ ਡੇਮਰੂ ਦੀਆਂ ਟੀਮਾਂ। ਡਰੋਲੀ ਬੀ ਤੇ ਡੇਮਰੂ ਦੀਆਂ ਟੀਮਾਂ ਤਿਆਰ ਹੋਈ ਅਗਲੇ ਮੈਚ ਲਈ, ਰਾਜਿਆਣਾ ਤੇ ਮੁਦਗੀ ਮਾਲਾ ਖੁਰਦ ਦੇ ਕੰਮਿਆਣਾ। ਲਓ ਇੱਧਰਲੇ ਬੰਨੇ ਠੀਕ ਹੈ, ਡੇਮਰੂ ਪਹੁੰਚ ਗਿਆ ਜੀ ਡਰੋਲੀ ਬੀ, ਡਰੋਲੀ ਬੀ ਦੀ ਟੀਮ ਪਹੁੰਚੇ। ਨਾਲ ਹੀ ਆਪਣਾ ਰਾਜਿਆਣਾ ਤੇ ਮੁਦਗੀ ਮਾਲਾ ਖੁਰਦ ਦੇ ਕੰਮਿਆਣਾ, ਕੋਟ ਕਰੋੜ ਤੇ ਘਲ ਕਲਾਂ, ਇਹ ਟੀਮਾਂ ਜਿਹੜੀਆਂ ਅਗਲੇ ਮੈਚਾਂ ਦੀਆਂ ਤਿਆਰ ਪ੍ਰਤਿਆਰ ਰਹਿਣ। ਇਸ ਸਮੇਂ ਸੁਖਮੰਦਰ ਸਿੰਘ ਦੇਖਦੇ ਵੀ ਜਿਹੜੇ ਪਿੰਡ ਦਾ ਭੁਪਿੰਦਰ ਗਿੱਲ ਪ੍ਰਸਿੱਧ ਗਾਇਕ ਹੈ, ਉਸੇ ਹੀ ਪਿੰਡ ਦੇ ਗੱਭਰੂ ਦੀ ਇਸ ਸਮੇਂ ਪਈ ਹੋਈ ਕਬੱਡੀ ਹੈ। ਦੇਖਦੇ ਵੀ ਪੁਆਇੰਟ ਜਿਹੜਾ ਨੌਜਵਾਨ ਧਾਵੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਕਿ ਸ਼ੀਸ਼ੇ ਮੂਹਰੇ ਹਿੱਕ ਨੂੰ ਹਰੇਕ ਬਣਦਾ ਤੇ ਦਾਰਾ ਸਿੰਘ ਘਰ 'ਚ ਹਰੇਕ ਬਣਦਾ ਤੇ ਗਰਾਊਂਡ ਵਿੱਚ ਪੈਂਦਾ ਜਦੋਂ ਵਾਹ ਯੋਧਿਆ ਲੈਂਦੇ ਨੇ ਪਗਾਨੇ ਪੁੱਤ ਢਾ ਯੋਧਿਆ ਤੇ ਚਾਹੀਦੀ ਫੁਲਾਦ ਜਿਹੀ ਹੱਡੀ ਲੰਗੇ ਆਣੀਆਂ ਸੌਖੀ ਨਹੀਂ ਉਹ ਖੇਡਣੀ, ਕਬੱਡੀ ਲੰਗੇ ਆਣੀਆਂ ਸੌਖੀ ਨਹੀਂ ਉਹ ਖੇਡਣੀ, ਕਬੱਡੀ ਲੰਗੇ ਆਣੀਆਂ। ਲਓ ਕਬੱਡੀ ਖੇਡਣਾ ਕੋਈ ਸੌਖਾ ਕੰਮ ਨਹੀਂ। ਇੱਧਰਲੇ ਬੰਨੇ ਵੇਖਦੇ ਵੀ ਜੰਗੀਆਂ ਨੇ ਪਿੰਡ ਦਾ ਗੱਭਰੂ ਇਸ ਸਮੇਂ ਲਾਉਂਦਾ ਹੋਇਆ ਜੱਫਾ ਤੇ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਨਾਲ ਹੀ ਇੱਧਰ ਸਾਡੇ ਹਰਮੇਸ਼ ਲੇਲਣਾ ਜੀ ਯੂਕੇ ਵਾਲੇ ਬਹੁਤ ਸਾਰਾ ਮਾਣ ਪਿਆਰ ਬੋਲਾਂ ਤੋਂ ਖੁਸ਼ ਹੋ ਕੇ ਭੇਜਦੇ ਹੈ। ਇੱਧਰਲੇ ਬੰਨੇ ਵੇਖਦੇ ਵੀ ਨੌਜਵਾਨ ਇੱਕ ਮੱਤਾ ਕਹਿੰਦੇ ਵੀ ਭੋਲੇ ਕੇ ਪਿੰਡ ਦਾ ਪ੍ਰਸਿੱਧ ਹੈ। ਲਓ ਇੱਧਰ ਸਾਡਾ ਵੀਰ ਹਰਜੀਤ ਲੇਲਣਾ ਜੀ ਆਸਟ੍ਰੇਲੀਆ ਵਾਲੇ ਬਹੁਤ ਸਾਰਾ ਮਾਣ ਪਿਆਰ ਆਪਣੇ ਛੋਟੇ ਵੀਰ ਦੇ ਬੋਲਾਂ ਤੋਂ ਖੁਸ਼ ਹੋ ਕੇ ਭੇਜਦੇ ਆ। ਹਰਜੀਤ ਸਾਡਾ ਵੀਰ ਆਸਟ੍ਰੇਲੀਆ ਦੇ ਵਿੱਚ ਹੈ। ਲੋ ਇੱਧਰਲੇ ਬੰਨੇ ਮੱਤਾ ਦੇਖਦੇ ਵੀ ਨੌਜਵਾਨ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ।
ਨਾਲ ਹੀ ਅਗਲੇ ਮੈਚਾਂ ਦੇ ਲਈ ਮੈਂ ਫਿਰ ਤੋਂ ਸੱਦਾ ਦੇਵਾਂਗਾ ਡਰੋਲੀ ਬੀਜ ਤੇ ਡੇਮਰੂ, ਉਸ ਤੋਂ ਬਾਅਦ ਰਾਜੇਆਣਾ ਤੇ ਮੁਤਕੀ ਮਾਲਾ ਖੁਰਦ ਦੇ ਕੰਮੇਆਣਾ, ਕੋਟ ਕਰੋੜ ਤੇ ਕਲਕਲਾਂ, ਭਲੂਰ ਤੇ ਰਾਊਕੇ, ਨਾਲ ਹੀ ਸਾਪੂ ਵਾਲਾ ਤੇ ਝੰਡੇਆਣਾ, ਚੜਿਕ ਬੀਜ ਤੇ ਮਾਲਾ ਕਲਾਂ, ਇਹ ਟੀਮਾਂ ਜਿਹੜੀਆਂ ਅਗਲੇ ਮੈਚਾਂ ਦੀਆਂ ਵੀ ਤਿਆਰ ਰਹਿਣ। ਲਓ ਸੁਖਮੰਦਰ ਵਾਹ, ਚੱਟਾਂ ਦੇ ਪੁੱਤ ਪਤੰਦਰ ਖੜੇ ਸੀ ਬੜੇ ਸਿਕੰਦਰ, ਔਰ ਦੇਖਦੇ ਹਾਂ ਵੀ ਇਸ ਸਮੇਂ ਪੁਆਇੰਟ ਜਿਹੜਾ ਤਾਵੀਦਾ ਹੈ। ਹਾਂਜੀ ਬੱਬੀ ਸਾਡਾ ਵੀਰ ਚੰਦਾਂ ਵਾਲੇ ਜੱਸੀ ਨੂੰ ਮਿਲੇ ਜੀ ਆ ਕੇ ਸਟੇਜ ਦੇ ਸੱਜੇ ਹੱਥ। ਲਓ ਇਧਰ ਬੰਨੇ ਗੋਲੂ ਗੱਜਣ ਵਾਲੀ, ਇਹਦੇ ਲਈ ਸੂਬੇਦਾਰ ਗੁਰਦੀਪ ਸਿੰਘ ਜੀ, ਨਾਲ ਹੀ ਹਰਮੇਸ਼ ਸਿੰਘ ਜੀ ਲੇਲਨਾ ਯੂਕੇ ਵਾਲੇ 700 ਰੁਪਏ ਦੇ ਮਾਣ ਪਿਆਰ ਭੇਜਦੇ ਹੈ। ਇਸ ਚੱਲਦੇ ਹੋਏ ਮੁਕਾਬਲੇ ਦੇ ਵਿੱਚੋਂ ਚੰਗੀਆਣਾ ਜਿੱਤ ਗਿਆ ਜੀ, ਚੰਗੀਆਣਾ, ਚੰਗੀਆਣੇ ਦੀ ਟੀਮ ਚੱਲਦੇ ਹੋਏ ਮੁਕਾਬਲੇ ਦੀ ਜੇਤੂ ਟੀਮ ਹੈ। ਸਾਡੇ ਪ੍ਰਬੰਧਕ ਵੀਰ ਨੋਟ ਕਰ ਲੈਣ, ਆਓ ਡੇਮਰੂ ਤੇ ਡਰੋਲੀ ਬੀ ਤੇ ਜਿਹੜਾ ਪੁਆਇੰਟਾਂ ਦਾ ਲੇਖਾ ਜੋਖਾ ਹੈ ਇਹਦੇ ਵਿੱਚ ਜੰਗੀਆਣੇ ਦੇ ਸਾਢੇ ਆਪਣੇ 8 ਪੁਆਇੰਟ ਹੈ ਔਰ ਰੌਲੀ ਦੇ 2.5 ਹੈ। ਇਸ ਵਿੱਚੋਂ ਜੰਗੀਆਣੇ ਦੀ ਟੀਮ ਜੇਤੂ ਰਹੀ ਹੈ 8 ਤੇ 2.5 ਦੇ ਮੁਕਾਬਲੇ। ਲਓ ਇਸ ਸਮੇਂ ਮੁਕਾਬਲਾ ਜਿਹੜਾ ਖੇਡ ਮੈਦਾਨ ਦੇ ਅੰਦਰ ਸਟਾਰਟ ਹੋਣ ਜਾ ਰਿਹਾ ਹੈ। ਸਕੂਲ ਵਾਲੇ ਪਾਸੇ ਟੀਮ ਜਿਹੜੀ ਡੇਮਰੂ ਪਿੰਡ ਦੀ ਹੈ ਔਰ ਦੂਸਰੇ ਪਾਸੇ ਟੀਮ ਜਿਹੜੀ ਆਪਣਾ ਗੁਆਂਢੀ ਪਿੰਡ ਹੈ ਡਰੋਲੀ ਭਾਈ। ਲਓ ਪਹਿਲੀ ਕਬੱਡੀ ਦੇਖਦੇ, ਕਹਿੰਦੇ ਵੀ ਬਿਹਾਰੀਪੁਰ ਦਾ ਪ੍ਰਸਿੱਧ ਹੈ, ਇੱਕ ਕਕਰਾਲੇ ਵਾਲੇ ਨੂੰ ਦੁਨੀਆ ਜਾਣਦੀ ਹੈ। ਆਹ ਦੇਖਦੇ ਵੀ ਕਹਿੰਦਾ ਇਸ ਸਮੇਂ ਨੌਜਵਾਨ ਡੇਮਰੂ ਪਿੰਡ ਦਾ ਪਹਿਲਾ 1.5 ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਲਓ ਇਹ ਪੁਆਇੰਟ ਜਿਹੜਾ ਡੇਮਰੂ ਦੀ ਟੀਮ ਦਾ ਹੈ। ਚੱਲ ਵੀ ਨੌਜਵਾਨ ਪਾ ਵੀ ਕਬੱਡੀ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ ਤੇ ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ ਕਿ ਅੱਜ ਨਾ ਬਣੇ ਤੇ ਫਿਰ ਕੱਲ੍ਹ ਨਾ ਬਣੇ, ਤਾਂ ਪੇਚ ਸਿੱਖੇ ਬਿਨਾਂ ਕੱਲ੍ਹ ਨਾ ਬਣੇ। ਲਓ ਜਗਦੀਪ ਇਸ ਸਮੇਂ ਡਰੋਲੀ ਭਾਈ ਪਿੰਡ ਕਹਿੰਦੇ ਵੀ ਗਰੇਵਾਲਾਂ ਦੀ ਧਰਤੀ ਹੈ, ਜਿੱਥੇ ਦੇਖਦੇ ਵੀ ਗਰੇਵਾਲ ਭਰਾਵਾਂ ਨੇ ਤਕੜੀ ਕਬੱਡੀ ਖੇਡੀ ਹੈ। ਅੱਜ ਕੱਲ੍ਹ ਕਹਿੰਦੇ ਵੀ ਲਾਪਰੀ ਨੀਨੇ ਦਾ ਨਾਂ ਦੁਨੀਆ ਭਰ ਦੇ ਵਿੱਚ ਚੱਲਦਾ ਹੈ। ਲਓ ਇਸ ਸਮੇਂ ਪੁਆਇੰਟ ਜਿਹੜਾ ਡਰੋਲੀ ਭਾਈ ਪਿੰਡ ਦਾ। ਲਓ ਅਗਲੀ ਕਬੱਡੀ ਇਸ ਸਮੇਂ ਦੇਖਦੇ ਵੀ ਡੇਮਰੂ ਦੀ ਟੀਮ ਦੇ ਵੱਲੋਂ ਇੱਕ ਕਹਿੰਦੇ ਵੀ ਜੈਤੋ ਵਾਲਾ ਕੇਵਲ ਦੁਨੀਆ ਦਾ ਪ੍ਰਸਿੱਧ ਖਿਡਾਰੀ ਹੈ, ਪਰ ਆਹ ਦੇਖਦੇ ਵੀ ਇਸ ਸਮੇਂ ਚੁਗਾਵਾਂ ਵਾਲਾ ਕਹਿੰਦੇ ਚੂੜ ਚੱਕੀਆਂ ਗੁਰਮੀਤ ਹੋਣਾ ਦੀ ਟੀਮ ਦੇ ਲਈ, ਪ੍ਰਿੰਸ ਯਾਰਕ ਦੀ ਟੀਮ ਦੇ ਲਈ ਖੇਡਿਆ ਕੇਵਲ ਚੁਗਾਵਾਂ ਪਿੰਡ ਦਾ। ਲਓ ਇਸ ਸਮੇਂ ਪੁਆਇੰਟ ਜਿਹੜਾ ਨੌਜਵਾਨ ਡੇਮਰੂ ਦੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਲਓ ਅਗਲੀ ਕਬੱਡੀ ਇਸ ਸਮੇਂ ਡਰੋਲੀ ਵਾਲਾ ਨੌਜਵਾਨ, ਦੇਖਦੇ ਵੀ ਵੱਡੀ ਕਿਰਪਾ ਹੈ ਗੁਰੂਆਂ ਦੀ ਇਸ ਧਰਤੀ ਤੇ ਔਰ ਇੱਧਰਲੇ ਬਣੇ ਵੇਖਦੇ ਵੀ ਫੌਜੀ ਹੈ ਨੌਜਵਾਨ ਭੈਣੀ ਪਿੰਡ ਦਾ, ਫੈਸਲਾ ਕਰਦਾ ਹੈ ਖੇਡ ਮੈਦਾਨ ਦੇ ਅੰਦਰ ਵੀ ਪੁਆਇੰਟ ਜਿਹੜਾ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ, ਇਹ ਪੁਆਇੰਟ ਜਿਹੜਾ ਡਰੋਲੀ ਦੀ ਟੀਮ ਦਾ ਹੈ। ਚੱਲ ਵੀ ਨੌਜਵਾਨ ਪਾ ਵੀ ਕਬੱਡੀ ਡੇਮਰੂ, ਵਾਹ ਕਬੱਡੀ ਕਬੱਡੀ ਕਰਦਾ ਹੋਇਆ। ਇਸ ਦੇ ਨਾਲ ਹੀ ਅਗਲੇ ਮੈਚ ਲਈ ਮਾਲਾ ਖੁਰਦ ਤੇ ਕੰਮੇਆਣਾ, ਮਾਲਾ ਖੁਰਦ ਤੇ ਕੰਮੇਆਣਾ, ਕੋਟ ਕਰੋੜ ਤੇ ਕਲਕਲਾਂ, ਕੋਟ ਕਰੋੜ ਤੇ ਕਲਕਲਾਂ, ਭਲੂਰ ਤੇ ਰਾਊਕੇ, ਸਾਫੂ ਵਾਲਾ ਤੇ ਝੰਡੇਆਣਾ, ਚੜਿਕ ਬੀ ਤੇ ਮਾਲਾ ਕਲਾਂ, ਇਹ ਟੀਮਾਂ ਜਿਹੜੀਆਂ ਅਗਲੇ ਮੈਚਾਂ ਦੀਆਂ ਤਿਆਰ ਰਹਿਣ। ਮੇਰੇ ਵੀਰ ਕਬੱਡੀ ਓਪਨ ਵਾਲੇ ਸਾਰੀਆਂ ਟੀਮਾਂ ਨੂੰ ਬੇਨਤੀ ਹੈ
ਨਾਲ ਹੀ ਇਧਰਲੇ ਬੰਨੇ ਵੇਖਦੇ ਵੀ ਭਾਈ ਸਿੰਘ ਬੱਡੀ ਜਗਦੀਪ ਹੈ ਨੌਜਵਾਨ ਡਰੋਲੀ ਪਿੰਡ ਦਾ, ਔਰ ਦੂਸਰੇ ਪਾਸੇ ਦੇਖਦੇ ਵੀ ਨੌਜਵਾਨ ਜਾਫੀ ਕਹਿੰਦੇ ਵੀ ਡੇਮਰੂ ਪਿੰਡ ਦਾ, ਔਰ ਪੁਆਇੰਟ ਜਿਹੜਾ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ। ਲਓ ਕਹਿੰਦਾ ਇਸ ਸਮੇਂ ਡੇਮਰੂ ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਵਧਿਆ ਹੋਇਆ ਨੌਜਵਾਨ ਇਸ ਸਮੇਂ ਪਾਈ ਹੋਈ ਕਬੱਡੀ ਹੈ। ਤਿੰਨ ਜਾਫੀ ਨੇ ਦੇਖਦੇ ਵੀ ਸਾਹਮਣੇ ਡਰੋਲੀ ਪਿੰਡ ਹੈ, ਉਡਗੀ ਧੂੜ ਪਾਉਂਦੇ ਨੇ, ਜੂੜ ਲੈਂਦੇ ਨੇ ਨੂਰ ਤੇ ਹੰਦੇ ਦੂਰ, ਜਾਂ ਫਿਰ ਵੇਖਦੇ ਵੀ ਪੁਆਇੰਟ ਕਿਸ ਗੱਭਰੂ ਦੇ ਹਿੱਸੇ ਜੁੜੇਗਾ। ਲਓ ਦਿਆਲਪੁਰੇ ਦਾ ਦੇਵ ਹੈ ਨੌਜਵਾਨ ਖੇਡ ਮੈਦਾਨ ਦੇ ਅੰਦਰ ਫੈਸਲਾ ਕਰਦਾ ਹੈ। ਜਦ ਕਹਿੰਦੇ ਦੂਸਰਾ ਭਾਰਤ ਵਰਲਡ ਕੱਪ ਹੋਇਆ ਜਾਂ ਫਿਰ ਤੀਜੇ ਦੀ ਗੱਲ ਹੈ, ਦੋਨੋਂ ਵਰਲਡ ਕੱਪਾਂ ਦੇ ਵਿੱਚ ਰੈਫਰਸ਼ਿਪ ਦੀਆਂ ਜ਼ਿੰਮੇਵਾਰੀਆਂ ਸਾਂਭੀਆਂ। ਔਰ ਦੂਸਰੇ ਪਾਸੇ ਵੇਖਦੇ ਵੀ ਫੌਜੀ ਹੈ ਨੌਜਵਾਨ ਭੈਣੀ ਵਾਲਾ, ਕਦੇ ਕਬੱਡੀ ਦੇ ਵਿੱਚ ਗਗੜੇ ਵਾਲਾ ਫੌਜੀ, ਕਦੇ ਰੌਂਤੇ ਵਾਲਾ, ਕੁਰੜ ਵਾਲੇ ਦੀ ਦੁਨੀਆ ਦੀਵਾਨੀ ਹੈ। ਇੱਧਰਲੇ ਬੰਨੇ ਵੇਖਦੇ ਹੈ ਵੀ ਨੌਜਵਾਨ ਦੀਆਂ ਭਰੀਆਂ ਹੋਈਆਂ ਬਗਲਾਂ ਹੈ। ਇਸ ਸਮੇਂ ਦੇਖਦੇ ਵੀ ਮੁੰਡਾ ਬਣਦਾ ਚੀਨ ਦੀ ਕੰਧ, ਖੇਡ ਮੈਦਾਨ ਦੇ ਅੰਦਰ ਚੱਲਦਾ ਹੋਇਆ ਮੁਕਾਬਲਾ ਇਸ ਸਮੇਂ ਦੋਨੋਂ ਹੀ ਗੱਭਰੂਆਂ ਦਾ। ਹਰਜੀ ਪਾਸੇ ਕਿ ਗੱਡੀ ਆ ਗਈ ਟੇਸ਼ਨ ਤੇ, ਪਾਸੇ ਹੋ ਜਾ ਵੇ ਬਾਬੂ ਮੈਨੂੰ ਮਾਇਆ ਵੇਖਣ ਦੇ, ਵੇ ਮੈਨੂੰ ਢੋਲਾ ਵੇਖਣ ਦੇ, ਗੱਡੀ ਆ ਗਈ ਟੇਸ਼ਨ ਤੇ। ਲਓ ਇਸ ਸਮੇਂ ਦੇਖਦੇ ਵੀ ਅਗਲੀ ਕਬੱਡੀ ਹੈ ਕੇਵਲ ਹੈ ਨੌਜਵਾਨ ਚਗਾਵਾਂ ਪਿੰਡ ਹੈ, ਦੂਸਰੇ ਪਾਸੇ ਵੇਖਦੇ ਵੀ ਨੌਜਵਾਨ ਲਾਡੀ ਹੈ ਇਸ ਸਮੇਂ, ਕਹਿੰਦੇ ਵੀ ਇਸ ਸਮੇਂ ਟੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਜਿਹੜਾ ਚਗਾਵਾਂ ਵਾਲੇ ਕੇਵਲ ਦੇ ਹਿੱਸੇ ਹੈ। ਨਾਲ ਹੀ ਇੱਧਰ ਰਾਜਿਆਣਾ, ਰਾਜਿਆਣਾ ਤੇ ਮੋਦਗੀ, ਰਾਜਿਆਣਾ ਤੇ ਮੋਦਗੀ ਦੀਆਂ ਟੀਮਾਂ, ਇਹ ਟੀਮਾਂ ਅਗਲੇ ਮੈਚਾਂ ਦੇ ਲਈ ਤਿਆਰ ਰਹਿਣ। ਰਾਜਿਆਣਾ ਵਰਸੀਜ ਮੋਦਗੀ, ਹੈਲੋ ਹੈਲੋ, ਇਸ ਨਾਲ ਹੀ ਮੈਚ ਜਿਹੜਾ ਸਮਾਪਤ ਹੋ ਗਿਆ ਹੈ। ਪੁਆਇੰਟਾਂ ਦਾ ਜਿਹੜਾ ਲੇਖਾ ਜੋਖਾ ਹੈ, ਡਰੋਲੀ ਦੇ 4 ਪੁਆਇੰਟ ਹੈ, ਡੇਮਰੂ ਦੇ 5.5, ਡੇਮਰੂ ਜਿੱਤ ਗਿਆ ਭਾਈ, ਡੇਮਰੂ ਦੀ ਟੀਮ ਇਸ ਮੁਕਾਬਲੇ ਚੋਂ ਜੇਤੂ ਰਹੀ ਹੈ। ਚਾਰ, ਪੰਜ ਤੇ 6 ਤਰੀਕ ਜਿਹੜੀ ਇਹ ਆਪਣੇ ਗੁਆਂਢੀ ਪਿੰਡ ਭੇਖੇ ਦੀਆਂ ਤਰੀਕਾਂ ਨੇ, ਜਿੱਥੇ ਓਪਨ ਦਾ 31 ਨਾਮ ਹੈ, 70 ਦੇ ਲਈ 15 ਤੇ 10 ਹੈ, 57 ਦਾ 7-5 ਹੈ, 48 ਦਾ 31 ਹੈ, ਵਾਲੀਬਾਲ ਸ਼ੂਟਿੰਗ ਦਾ 5100 ਤੇ 4100 ਹੈ। ਸਾਰੇ ਖਿਡਾਰੀ ਵੀਰਾਂ ਨੂੰ ਔਰ ਦਰਸ਼ਕ ਵੀਰਾਂ ਨੂੰ ਆਪ ਸਭ ਨੂੰ ਖੁੱਲੇ ਸੱਦੇ ਨੇ ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ। ਸ਼ਮਸ਼ੇਰ ਸਿੰਘ ਜੀ ਕੈਨੇਡਾ ਵਾਲੇ, ਇਹਨਾਂ ਵੱਲੋਂ 5,000 ਰੁਪਏ ਦੇ ਸਪੈਸ਼ਲ ਮਾਣ ਹੋਣਗੇ। 4, 5 ਤੇ 6 ਤਰੀਕ ਜਿਹੜੀ ਭੇਖੇ ਦੇ ਕਬੱਡੀ ਟੂਰਨਾਮੈਂਟ ਦੀਆਂ ਤਰੀਕਾਂ ਨੇ। ਭਾਈ ਜੀ ਕਰਾਓ ਮੈਚ ਸਟਾਰਟ, ਰਾਜਿਆਣਾ ਮੋਦਗੀ ਮੈਚ ਸਟਾਰਟ ਕਰਾਓ ਭਾਈ, ਇੰਨਾ ਟਾਈਮ ਹੈ ਨੀ ਯਾਰ। ਕੜਿਆਲ ਵਾਲੇ ਨੌਜਵਾਨ ਨੇ ਕਬੱਡੀ ਦੇ ਟਰੈਕ ਤੇ ਗੇੜੇ ਲਾਏ, ਤੁਸੀਂ ਇਹਨੂੰ ਵੀ ਮਾਣ ਪਿਆਰ ਬਖਸ਼ਣਾ। ਕਰਾਓ ਜੀ ਮੈਚ ਸਟਾਰਟ, ਰਾਜਿਆਣਾ ਤੇ ਮੋਦਗੀ। ਨਾਲੇ ਭਾਈ ਜਿਹੜੇ ਇਹ ਆਪਣੇ ਹੈਗੇ ਨਾ ਪਹਿਲੀ ਕਬੱਡੀ ਟੀਮ, ਸਾਰੀ ਆਇਆ ਕਰੋ ਗਰਾਊਂਡ ਚ, ਇਹ ਨਾ ਹੋਵੇ ਇੱਕ ਪਲੇਅਰ ਆ ਕੇ ਮੁੜ ਜਾ ਕਰੇ,
ਨਾਲ ਹੀ ਮਾਲਾ ਤੇ ਕੰਮੇ ਆਣਾ ਕੋਟਕਲੋੜ ਤੇ ਘੱਲ ਕਲਾਂ ਭਲੂਰ ਤੇ ਰਾਊਗੇ ਸਾਫੂ ਵਾਲਾ ਚੰਡੇ ਵਾਲਾ ਚੜਕਵੀ ਤੇ ਮਾਲਾ ਕਲਾਂ ਕਰਾਓ ਜੀ ਮੈਚ ਸਟਾਰਟ ਲੋ ਇੱਧਰ ਸਾਡੇ ਵੀਰ ਗੁਰਸੇਵ ਢਿੱਲੋਂ ਮਨੀਲਾ ਉਹ ਵੀ ਸਾਡੇ ਵੀਰ ਨੈੱਟ ਦੇ ਜ਼ਰੀਏ ਇਹਨਾਂ ਮੈਚਾਂ ਨੂੰ ਦੇਖ ਰਹੇ ਨੇ ਬਹੁਤ ਸਾਰਾ ਮਾਣ ਪਿਆਰ ਬੋਲਾਂ ਤੋਂ ਖੁਸ਼ ਹੋ ਕੇ ਭੇਜਦੇ ਹੈ ਗੁਰਸੇਵ ਢਿੱਲੋਂ ਮਨੀਲਾ ਹਾਂਜੀ ਹੁਣ ਬਾਈ ਟਾਸ ਹੋਊਗੀ ਯਾਰ ਸਾਰੀਆਂ ਟੀਮਾਂ ਨੋਟ ਕਰ ਲਓ ਕਿਉਂਕਿ ਹਰ ਇੱਕ ਟੀਮ ਦਾ ਇੱਕ ਪਲੇਅਰ ਆ ਕੇ ਕਹਿਣ ਦਾ ਵੀ ਸਾਡੀ ਟੀਮ ਪਹਿਲਾਂ ਆ ਗਈ ਹੈ ਤੇ ਬਾਈ ਆਹ ਮੇਰੀ ਬੇਨਤੀ ਜਿਹੜੀਆਂ ਅਗਲੀਆਂ ਟੀਮਾਂ ਆਈਆਂ ਵੀਰ ਜਾਂ ਤਾਂ ਥੱਲੇ ਬੈਠ ਜਾਓ ਕਿਰਪਾ ਕਰਕੇ ਥੱਲੇ ਬੈਠ ਜਾਓ ਯਾਰ ਨਾਲ ਹੀ ਇੱਕ ਵਾਰੀ ਸਾਡੀ ਫੇਰ ਬੇਨਤੀ ਹੈ ਆਪਣੇ ਵੇਦੀ ਢਿੱਲੋਂ ਜੀ ਜਿਹੜੀ ਟੀਮ ਅਸੀਂ ਤੁਹਾਨੂੰ ਇਧਰੋਂ ਗਰਾਊਂਡ ਚੋਂ ਆਵਾਜ਼ ਦੇਵਾਂਗੇ ਉਹੀ ਅੰਦਰ ਆਉਣ ਦਿਆ ਕਰੋ ਨਹੀਂ ਆਹ ਦੇਖ ਲਓ ਹੁਣ ਤਾਂ ਵਿੱਚ ਮੇਲਾ ਲੱਗ ਗਿਆ ਬਾਈ ਸਾਰਿਆਂ ਨੂੰ ਯਾਰ ਬੇਨਤੀ ਹੈ ਥੱਲੇ ਬੈਠ ਜਾਓ ਬਾਈ ਯਾਰ ਹੱਥ ਬੰਨ ਕੇ ਬੇਨਤੀ ਆ ਜਿੰਨੀਆਂ ਵੀ ਟੀਮਾਂ ਦੇ ਪਲੇਅਰ ਗਰਾਊਂਡ 'ਚ ਪੁੱਜੇ ਹੈ ਵੀਰ ਬਣੇ ਥੱਲੇ ਬੈਠ ਜਾਓ ਮੈਚ ਕਰਾਓ ਜੀ ਸਟਾਰਟ ਇੰਨਾ ਟਾਈਮ ਨਾ ਲਾਓ ਯਾਰ ਇੱਧਰ ਸਪੀਰਾ ਰਾਜਿਆਣੀਆਂ ਜਿੰਨੇ ਜੱਫੇ ਲਾਵੇਗਾ ਦਲਵਿੰਦਰ ਧਾਨਾ ਵੈਰੋਕੇ ਅਜੈਬ ਸਿੰਘ ਜੀ ਫੌਜੀ ਕਹਿੰਦੇ ਵੀ ਹਰ ਇੱਕ ਜੱਫੇ ਦਾ 100 ਦੇਵਾਂਗੇ ਇੱਧਰਲੇ ਬਣੇ ਵੇਖਦੇ ਵੀ ਪਈ ਹੋਈ ਕਬੱਡੀ ਰਾਜਿਆਣੀਆਂ ਦੂਸਰੇ ਪਾਸੇ ਮੁਦਗੀ ਪਿੰਡ ਹੈ ਪਰ ਇਸ ਸਮੇਂ ਦੇਖਦੇ ਵੀ ਗੀਤਾ ਹੈ ਨੌਜਵਾਨ ਇੱਧਰਲੇ ਬਣੇ ਕੋਟਕਲੋੜ ਪਿੰਡ ਦਾ ਖੇਡ ਮੈਦਾਨ ਦੇ ਉੱਧਰ ਇਸ ਸਮੇਂ ਕਰਦਾ ਹੋਇਆ ਪੂਰੀ ਕੋਸ਼ਿਸ਼ ਪਰ ਫਾਸਟ ਆਊਟ ਹੈ ਕਿ ਸਿੱਖ ਨੌਜਵਾਨ ਬਬਲੀ ਚੜਿੱਕਦਾ ਕਹਿੰਦੇ ਤੇ ਕਹਾਉਂਦੇ ਤਾਂ ਵੀ ਆਣਾ ਮਿੱਕਦਾ ਕਹਿੰਦੇ ਜਾਫੀ ਚੰਗਾ ਕੀਤਾ ਕੋਟਕਲੋੜ ਦਾ ਲੱਗੇ ਨਾ ਅੰਦਾਜ਼ਾ ਪੁੱਗੀ ਪੁਰੀਏ ਦੇ ਜੋਗ ਦਾ ਲਓ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਹੈ ਸਾਧਾਂ ਵਾਲੇ ਪਿੰਡ ਦਾ ਲੱਖੀ ਇਸ ਸਮੇਂ ਨੌਜਵਾਨ ਕਬੱਡੀ ਪਾ ਰਿਹਾ ਹੈ ਔਰ ਦਿਆਲਪੁਰ ਦਾ ਦੇਵ ਇਸ ਸਮੇਂ ਫੈਸਲਾ ਕਰਦਾ ਹੈ ਵੀ ਪੁਆਇੰਟ ਜਿਹੜਾ ਧਾਵੀ ਦਾ ਹੈ ਲਓ ਇੱਧਰ ਸਾਡਾ ਵੀਰ ਜਗਤਾਰ ਤਾਰੀ ਯੂਕੇ ਔਰ ਸਾਡੇ ਵੀਰ ਗੁਰਦੀਪ ਜੋਰਜੀਆ ਬਹੁਤ ਸਾਰਾ ਮਾਣ ਪਿਆਰ ਬੋਲਾਂ ਤੋਂ ਖੁਸ਼ ਹੋ ਕੇ ਭੇਜਦੇ ਹੈ ਇੱਧਰਲੇ ਬੰਨੇ ਵੇਖਦੇ ਵੀ ਰਾਜੇ ਵਾਲਾ ਪਿੰਡ ਬਾਬੇ ਗੁਰਦਿਆਲ ਸਿੰਘ ਬਿੱਲੂ ਦਾ ਹੈ ਗੱਲ ਚਾਹੇ ਸ਼ਰਮੇ ਵਰਗਿਆਂ ਦੀ ਹੈ ਗੱਲ ਚਾਹੇ ਸਿਆਸਤ ਦੀ ਲਓ ਦੁਨੀਆ ਭਰ ਦਾ ਪ੍ਰਸਿੱਧ ਪਿੰਡ ਹੈ ਪਰ ਦੂਸਰੇ ਪਾਸੇ ਕਹਿੰਦੇ ਵੀ ਜਦ ਸਿੱਖਾਂ ਤੇ ਅੰਗਰੇਜ਼ਾਂ ਦੀ ਪਹਿਲੀ ਲੜਾਈ ਹੋਈ ਇਤਿਹਾਸਕ ਨਗਰ ਹੈ ਮੁਦਗੀ ਦੀ ਧਰਤੀ ਹੈ ਪਾਵਨ ਪਵਿੱਤਰ ਧਰਤੀ ਹੈ ਲਓ ਇਸ ਸਮੇਂ ਨੌਜਵਾਨ ਖੇਡ ਮੈਦਾਨ ਦੇ ਕੋਰੇ ਨਿਸ਼ੋਰੇ ਰੰਗ ਦੇ ਵਿੱਚ ਬੰਨਿਆ ਹੋਇਆ ਕਬੱਡੀ ਪਾਉਣ ਦੇ ਲਈ ਦੇਖਦੇ ਵੀ ਪਾਈ ਹੋਈ ਕਬੱਡੀ ਹੈ ਕਿ ਜਿਨ੍ਹਾਂ ਨੇ ਖੇਡੀ ਜੀ ਲਾ ਕੇ ਉਹ ਬੁਲਟਾਂ ਉੱਤੇ ਚੜ੍ਹਾ ਤੇ ਜੇਬਾਂ ਨੋਟ ਨਾ ਚੱਲਣ ਵੀ ਕੋਠੀਆਂ ਕਾਰਾਂ ਵਾਲੇ ਬਣਾ ਤੇ ਕਈਆਂ ਦੀ ਚੱਕ ਦਿੱਤੀ ਗਰੀਬੀ ਤੇ ਕਰਤੀ ਖੁਸ਼ਕੀ ਦੂਰ ਇੰਗਲੈਂਡ ਕੈਨੇਡਾ ਯੂਰਪ ਦੇ ਹੁਣ ਲਾਉਂਦੇ ਫਿਰਦੇ ਟੂਰ ਕਿ ਤਕਦੀਰ ਦੇ ਬੂਹੇ ਖੁੱਲ ਜਾਂਦੇ ਨੇ ਜੇਕਰ ਗੁਣ ਹੋਵਣ ਕੋਲ ਕਬੱਡੀ ਦੇ ਤੇ ਫਿਰ ਦੁਨੀਆ ਦੇ ਵਿੱਚ ਵੱਜ ਗਏ ਯੋਧਿਆ ਢੋਲ ਕਬੱਡੀ ਦੇ ਲਓ ਅੱਜ ਕਬੱਡੀ ਦੀ ਬੱਲੇ ਬੱਲੇ ਹੈ ਵੇਖਦੇ ਵੀ ਜਿੰਨੇ ਵੀ ਮੁਲਕਾਂ ਦੇ ਵਿੱਚ ਕਬੱਡੀ ਖੇਡੀ ਜਾਂਦੀ ਹੈ ਵੱਡੀ ਦੇਣ ਹੈ ਪ੍ਰਵਾਸੀ ਪੰਜਾਬੀ ਭਰਾਵਾਂ ਦੀ ਸਾਡੇ ਟੂਰਨਾਮੈਂਟ 'ਚ ਵੀ ਵੱਡੇ ਸਹਿਯੋਗ ਹੈ ਲਓ ਇੱਧਰਲੇ ਬੰਨੇ ਪੈਂਦੀ ਹੋਈ ਕਬੱਡੀ ਹੈ ਖੇਡ ਮੈਦਾਨ ਦੇ ਅੰਦਰ ਪਾਈ ਹੋਈ ਕਬੱਡੀ ਹੈ ਵਾਹ ਇੱਧਰਲੇ ਬੰਨੇ ਵੇਖਦੇ ਵੀ ਕਿ ਬੜੀ ਔਖੀ ਹੈ ਕਬੱਡੀ ਵਿੱਚ ਖੁੱਚ ਪੱਟਣੀ ਨਾਲੇ ਲਾਉਣੀ ਧਾਕ ਮਿੱਤਰੋ ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਚੱਲ ਵੀ ਵਾਹ ਕਬੱਡੀ ਕਬੱਡੀ ਕਰਦਾ ਹੋਇਆ ਨੌਜਵਾਨ ਗੱਭਰੂਆਂ
ਦੇ ਵਿਹੜੇ ਦੇ ਵਿੱਚ ਪਾਈ ਹੋਈ ਕਬੱਡੀ ਹੈ। ਮੁਤਗੀ ਵਾਲੇ ਚਾਰ ਜਾਫੀ ਹੈ, ਦੇਖਣਾ ਕੌਣ ਜੱਫਾ ਲਾਵੇਗਾ। ਲੋ ਨਾਲ ਹੀ ਇੱਧਰ ਸਾਡਾ ਜਿਹੜਾ ਮਾਲੀ ਹੈ ਗੁਰਦੇਵ। ਹੈਲੋ, ਹਾਂਜੀ, ਸਾਡੇ ਦਰਮਿਆਨ ਬਾਬਾ ਹਰਨੇਕ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਇਹਨਾਂ ਵੱਲੋਂ ਅੱਜ ਦਲਬਾਗ ਦੇ ਜਿਹੜੇ ਵਿਸ਼ੇਸ਼ ਮਾਣ ਸਨਮਾਨ ਕੀਤੇ ਜਾਣੇ ਹੈ, ਤਕਰੀਬਨ ਸਾਰੇ ਹੀ ਰੈਫਰੀਆਂ ਕਮੈਂਟਰਾਂ ਦੇ ਬਾਬਾ ਜੀ ਮਾਣ ਕਰ ਚੁੱਕੇ ਨੇ। ਅੱਜ ਗੱਜਣ ਵਾਲੀ ਦਲਬਾਗ ਦੇ ਮਾਣ ਸਨਮਾਨ ਹੋਣਗੇ। ਬਾਬਾ ਹਰਨੇਕ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਇਹਨਾਂ ਨੂੰ ਵੀ ਜਿਵੇਂ ਆਖਦੇ ਹੈ ਬਾਬਾ ਹਰਨੇਕ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ। ਚੱਲ ਵੀ ਪਾ ਵੀ ਗੱਭਰੂ ਕਬੱਡੀ, ਇਧਰਲੇ ਬੰਨੇ ਵੇਖਦੇ ਵੀ ਪਾਈ ਹੋਈ ਕਬੱਡੀ ਹੈ। ਗੁਰਦੇਵ ਮਾਲੀ ਜਿਹੜਾ ਸਾਡੇ ਪਿੰਡ ਦਾ, ਉਹ ਕਿਰਪਾ ਕਰਕੇ ਸਾਡੇ ਲਵਲੀ ਸਰਪੰਚ ਜੀ ਨਾਲ ਸੰਪਰਕ ਕਰੇ। ਗੁਰਦੇਵ ਮਾਲੀ ਜਿੱਥੇ ਵੀ ਆਵਾਜ਼ ਸੁਣਦਾ ਹੈ, ਲਓ ਦੇਖਦੇ ਵੀ ਇਸ ਸਮੇਂ ਕੀਤਾ ਹੈ ਕੋਟ ਕਰੋੜ ਪਿੰਡ ਦਾ ਨੌਜਵਾਨ, ਦੇਖਦੇ ਵੀ ਫੜਿਆ ਹੋਇਆ ਗੁੱਟਾ ਹੈ। ਲਓ ਇਧਰਲੇ ਬੰਨੇ ਫੜਿਆ ਗੁੱਟਾ ਹੈ ਕਿ ਜਿੰਦਰਾ ਜੰਗਾਲ ਖਾ ਗਿਆ ਤੇ ਕੁੰਜੀ ਲੈ ਗਿਆ ਦਿਲਾਂ ਦਾ ਜਾਨੀ, ਜਿੰਦਰਾ ਜੰਗਾਲ ਖਾ ਗਿਆ। ਬੂਈਆਂ ਵਾਲੇ ਦੇ ਕੇਵਲ ਹੋਣਾ ਦੀ ਟੀਮ ਦੇ ਲਈ, ਭਲੂਰ ਵਾਲੇ ਬਿੰਦਰ ਹੋਣਾ ਦੀ ਟੀਮ ਦੇ ਲਈ, ਨੌਜਵਾਨ ਹੇਜ ਦੀ ਟੀਮ ਦੇ ਲਈ ਖੇਡਿਆ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਣ ਵਾਲਾ, ਕਹਿੰਦੇ ਵੀ ਗੀਤਾ ਕੋਟ ਕਰੋੜ ਪਿੰਡ ਦਾ। ਇਸ ਵਾਰੇ ਕਹਿੰਦੇ ਵੀ ਜਦ ਕੋਟ ਕਰੋੜ ਟੂਰਨਾਮੈਂਟ ਹੋਵੇਗਾ, ਬੁਲਟ ਮੋਟਰਸਾਈਕਲ ਹੋਵੇਗਾ ਵਿਨੀਪੈਗ ਵਾਲੇ ਸੱਜਣਾਂ ਵੱਲੋਂ। ਲਓ ਲੱਖੀ ਸਾਧਾ ਵਾਲੇ ਪਿੰਡ ਦਾ, ਜਿਹੜੇ ਪਿੰਡ ਦਾ ਸਿੱਧੂ ਕਹਿੰਦੇ ਵੀ ਲਵਾਟਾ ਦੇ ਖੇਡ ਮੈਦਾਨਾਂ ਵਿੱਚ ਤਕੜਾ ਖੇਡਿਆ ਨੌਜਵਾਨ, ਕੈਨੇਡਾ ਦੀ ਟੀਮ ਦੇ ਵਿੱਚ। ਲਓ ਉਸੇ ਹੀ ਪਿੰਡ ਦਾ ਨੌਜਵਾਨ ਇਸ ਸਮੇਂ ਲੱਖੀ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਚੱਲ ਵੀ ਗੱਭਰੂ ਆ ਪਾ ਵੀ ਕਬੱਡੀ, ਕਿ ਗੱਭਰੂ ਦੇਸ਼ ਮੇਰੇ ਦੇ ਸੋਹਣੇ, ਚੌੜੀਆਂ ਹਿੱਕਾਂ ਤੇ ਮਨਮੋਹਣੇ, ਜਦ ਆਉਂਦੇ ਵਿੱਚ ਮੈਦਾਨਾਂ ਦੇ ਫਿਰ ਵੇਖਣ ਵਾਲੇ ਹੁੰਦੇ ਦੋਸਤੋ ਜੋਹਰ ਜਵਾਨਾਂ ਦੇ। ਲਓ ਜਵਾਨਾਂ ਦੇ ਜੋਰ ਪਰਖੇ ਜਾਂਦੇ ਹੈ, ਇੱਕੋ ਜਿਹੀਆਂ ਨੀਕਰਾਂ ਪਰ ਤਕਦੀਰਾਂ ਵੱਖੋ ਵੱਖਰੀਆਂ, ਵੀ ਇੱਕੋ ਜਿਹਾ ਰੰਗ ਹੋ ਜੇ ਮੁੜ ਕੇ ਰੁਪਈਆਂ ਦਾ, ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਈਆਂ ਦਾ, ਮੀਆਂ ਵਾਲੀ ਮੰਡੀ ਵਿੱਚ ਵੈੜਕਾ ਨਗੌਰ ਦਾ, ਕਰੀ ਕਦੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਚੱਲ ਵੀ ਵਾਹ, ਪੁਆਇੰਟ ਗੱਭਰੂ ਦੇ ਹਿੱਸੇ ਜੁੜਦਾ ਹੋਇਆ ਹੈ। ਚੱਲ ਵੀ ਜਵਾਨਾ ਪਾ ਵੀ ਕਬੱਡੀ, ਕੀ ਆ ਗਏ ਨੇ ਇੱਧਰ ਇਸੇ ਨਾਲ ਹੀ ਮੈਚ ਜਿਹੜਾ ਸਮਾਪਤ ਹੋ ਗਿਆ ਹੈ। ਚੱਲਦੇ ਹੋਏ ਮੈਚ ਦੇ ਵਿੱਚ ਮੁਦਗੀ ਦੀ ਟੀਮ ਜਿਹੜੀ ਜੇਤੂ ਰਹੀ ਹੈ, ਮੁਦਗੀ ਦੀ ਟੀਮ ਚੱਲਦੇ ਹੋਏ ਮੈਚ ਦੀ ਜੇਤੂ ਟੀਮ ਹੈ। ਸਾਡੇ ਚਾਰ ਦੇ ਮੁਕਾਬਲੇ 8 ਪੁਆਇੰਟ ਮੁਦਗੀ ਹੈ, ਮੁਦਗੀ ਜੇਤੂ ਨੋਟ ਕਰੋ ਜੀ। ਆਓ ਵੀ ਦੋਨੋਂ ਟੀਮਾਂ ਅਗਲੇ ਮੈਚ ਦੇ ਲਈ, ਆਪਣਾ ਮਾਲਾ ਤੇ ਕੰਮਿਆਣਾ, ਮਾਲਾ ਖੁਰਦ ਦੇ ਕੰਮਿਆਣਾ, ਕੋਟ ਕਰੋੜ ਤੇ ਘੱਲ ਕਲਾਂ, ਇਹ ਟੀਮਾਂ ਅਗਲੇ ਮੈਚਾਂ ਦੀਆਂ ਤਿਆਰ ਰਹਿਣ ਵੀਰ। ਕਰਾਓ ਸਟਾਰਟ ਮੇਰੇ ਵੀਰ ਜਲਦੀ। ਹੈਲੋ, ਕਰਾਓ ਜੀ ਕਰਾਓ ਮੈਚ ਸਟਾਰਟ, ਬੱਚੇ ਇੰਨਾ ਟਾਈਮ ਨਾ ਲਾਓ ਯਾਰ, ਇਹ ਪਹਿਲਾਂ ਹੀ ਚੈੱਕ ਕਰ ਲਿਆ ਕਰੋ ਯਾਰ ਬਾਈ ਬਣੇ, ਲੱਗੀ ਆ ਯਾਰ ਮਿੱਟੀ ਮਲੋ, ਜਿਹਦੇ ਲੱਗੀ ਆ ਮਿੱਟੀ ਮਲੋ ਬਾਈ। ਬਾਈ ਯਾਰ ਤੁਸੀਂ 2 ਮਿੰਟ ਆਪਦੇ ਲੱਗੀ ਲੁੱਕੀ ਚੀਜ਼ ਕੱਢ ਦਿੰਦੇ ਆ, ਆਏ ਨਾ ਕਰੋ ਯਾਰ, ਜਲਦੀ ਮੈਚ ਸਟਾਰਟ ਕਰਾਓ ਬਾਈ ਯਾਰ, ਬਹਿ ਜਾਓ ਯਾਰ, ਜਿਹੜੇ ਟੀਮਾਂ ਆਪਣਾ ਖੜੀਆਂ ਯਾਰ ਵਾਰਮ ਅਪ ਹੋ ਰਹੀਆਂ।
ਆਪਣਾ ਚਾਚਾ ਵੇਦੀ ਜੀ ਤਾਇਗਰ ਚਰਨ ਜੀ, ਜਿੰਨਾ ਟਾਈਮ ਅਸੀਂ ਆਵਾਜ਼ ਨਹੀਂ ਨਾ ਦਿੰਦੇ ਤੁਸੀਂ ਕੋਈ ਟੀਮ ਅੰਦਰ ਨਹੀਂ ਆਉਣ ਦੇਣੀ, ਚਾਹੇ ਕੋਈ ਆ ਜੇ ਅੰਦਰ ਨਾ ਆਉਣ ਦਿਓ ਜਿੰਨਾ ਟਾਈਮ ਆਵਾਜ਼ ਨਹੀਂ ਦਿੰਦੇ। ਕਰਾਓ ਜੀ ਮੈਚ ਸਟਾਰਟ ਯਾਰ ਬਾਈ ਯਾਰ, ਇੰਨਾ ਟਾਈਮ ਉਹ ਬਾਈ ਯਾਰ, ਜੇ ਹੁਣ ਕਹਿ ਦਿਆ ਲੱਗੀ ਲੁਕੀ ਜੀ ਵਾਲੀ ਆਈ ਨਾ, ਅਸੀਂ ਕਮੇਟੀ ਵਾਲੇ ਇੱਥੇ ਸਾਰਾ ਢਾ ਕੇ ਬੰਦੇ ਨੂੰ ਮਿੱਟੀ ਲਾਵਾਂਗੇ। ਸਿੱਧਾ ਹਿਸਾਬ ਆ ਬਾਈ ਯਾਰ, ਜੋ ਤੁਹਾਨੂੰ ਸਾਰੀਆਂ ਟੀਮਾਂ ਯਾਰ ਟਾਈਮ ਕਿਉਂ ਖਰਾਬ ਕਰ ਰਹੇ ਆ, ਫਿਰ ਤੁਸੀਂ ਕਹਿੰਦੇ ਸਾਨੂੰ ਕਬੱਡੀਆਂ ਵੱਧ ਦੇ ਦਿਓ। ਬਾਈ ਹੱਥ ਬੰਨ ਕੇ ਬੇਨਤੀ ਆ ਮੇਰੇ ਵੀਰ ਯਾਰ, ਇੰਨਾ ਟਾਈਮ ਨਾ ਖਰਾਬ ਕਰੋ। ਚੱਲ ਬਾਈ ਪਾ ਬਈ ਕਬੱਡੀ, ਮੈਚ ਸਟਾਰਟ ਆ ਜੀ। ਕੰਮਿਆਣੇ ਦੀ ਟੀਮ ਸਕੂਲ ਵਾਲੇ ਪਾਸੇ ਹੈ, ਸਕੂਲ ਵਾਲੇ ਪਾਸੇ ਕੰਮਿਆਣਾ। ਚਾਚਾ ਚੱਲ ਵੀ ਇਧਰਲੇ ਬੰਨੇ ਜਿੰਦਰ, ਵਾਹ ਔਰ ਭੋਨੀ ਦੇਖਦੇ ਵੀ ਮਾਲੇ ਪਿੰਡ ਦਾ ਲੋ ਪੁਆਇੰਟ ਜਿਹੜਾ ਜਾਪੀਆਂ ਦੇ ਹਿੱਸੇ ਜੁੜਦਾ ਹੋਇਆ ਹੈ। ਲੋ ਨਾਲ ਇੱਕ ਵਾਰੀ ਅਸੀਂ ਫਿਰ ਤੋਂ ਧੰਨਵਾਦ ਕਰਦੇ ਸਾਡੇ ਸਾਰੇ ਹੀ ਪ੍ਰਵਾਸੀ ਪੰਜਾਬੀ ਵੀਰ ਸੁਖਰਾਜ ਰਾਜਾ ਜੀ ਕੈਨੇਡਾ, ਨਾਲ ਹੀ ਪੰਮੀ ਗੋਲੇਵਾਲਾ ਜੀ ਔਰ ਸਾਡੇ ਅਮਰਦੀਪ ਸਿੰਘ ਜੀ ਢਿੱਲੋਂ, ਹਰਮੇਸ਼ ਸਿੰਘ ਜੀ ਲੇਹਲਾ, ਬਲਦੇਵ ਸਿੰਘ ਜੀ ਬਰਾੜ, ਸਾਡੇ ਜੈਲੀ ਮਲੇਸ਼ੀਆ, ਨਾਲ ਹੀ ਪਾਲ, ਸਾਡੇ ਸਾਰੇ ਹੀ ਵੀਰ ਇੱਧਰ, ਸਾਡਾ ਵੀਰ ਤਾਰੀ, ਸਾਰੇ ਸਾਡੇ ਸਤਿਕਾਰਯੋਗ ਸੱਜਣ ਨੇ ਐਨ ਆਰ ਆਈ ਵੀਰ, ਉੱਧਰ ਸਾਡੇ ਵੀਰ ਗੀਚੇ ਵਰਗੇ, ਜੀਵਨ ਵਰਗੇ, ਸਾਡੇ ਇੱਧਰ ਅਮਰਜੀਤ ਸਿੰਘ ਜੀ ਪਾਲੀ ਬਰਾੜ, ਉਹਨਾਂ ਦੇ ਵੀ ਸਮੁੱਚੇ ਪਰਿਵਾਰ ਦੀ ਵੱਡੀ ਦੇਣ ਹੈ। ਸਾਰੇ ਹੀ ਸਾਡੇ ਪ੍ਰਵਾਸੀ ਪੰਜਾਬੀ ਭਰਾਵਾਂ ਦਾ ਧੰਨਵਾਦ ਹੈ, ਸਹਿਯੋਗੀ ਸੱਜਣਾਂ ਦੇ ਵੱਡੇ ਧੰਨਵਾਦ ਹੈ। ਲੋ ਇਸ ਸਮੇਂ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਹੈ, ਫਸਟ ਆਊਟ ਦਾ ਨੇਮ ਜਿਹੜਾ ਪੈਰ ਪਹਿਲਾਂ ਲਾਈਨ ਟੱਚ ਹੈ, ਪੁਆਇੰਟ ਜਾਫੀਆਂ ਦਾ ਹੈ, ਰੈਫਰੀ ਸਾਹਿਬਾਨ ਦਾ ਫੈਸਲਾ ਟੱਲ ਹੋਵੇਗਾ। ਚੱਲ ਵੀ ਗੱਭਰੂ ਪਾ ਵੀ ਕਬੱਡੀ, ਇੱਧਰਲੇ ਬੰਨੇ ਵੇਖਦੇ ਵੀ ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ, ਘਿੱਸੀ ਬਲਵਿੰਦਰ ਫਿੱਡਾ ਘੋੜਾ ਲੰਮੀ ਪਾਰੀ ਦਾ ਤੇ ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ, ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਲਓ ਬੱਬਰ ਸ਼ੇਰਾਂ ਦੀ ਖੇਡ ਹੈ ਔਰ ਦੇਖਦੇ ਵੀ ਪੁਆਇੰਟ ਜਿਹੜਾ ਜਾਪੀਆਂ ਦੇ ਹਿੱਸੇ ਜੁੜਦਾ ਹੋਇਆ। ਚੱਲ ਵੀ ਨੌਜਵਾਨਾਂ ਪਾ ਵੀ ਕਬੱਡੀ, ਅਗਲੀ ਕਬੱਡੀ ਦੇਖਦੇ ਵੀ ਇਸ ਸਮੇਂ ਨੌਜਵਾਨ ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਚਾਰ ਜਾਫੀ ਹੈ। ਇੱਧਰਲੇ ਬੰਨੇ ਵੇਖਦੇ ਵੀ ਪਾਈ ਹੋਈ ਰੇਡ ਹੈ, ਨੌਜਵਾਨ ਕੰਮੇ ਵਾਲਾ ਪਿੰਡ ਹੈ, ਕਹਿੰਦੇ ਵੀ ਜਿੱਥੋਂ ਦੇ ਸ਼ਰਮਾ ਗੀਤਕਾਰੀ ਦੇ ਵਿੱਚ ਪ੍ਰਸਿੱਧ ਹੈ, ਪਰ ਦੂਸਰੇ ਪਾਸੇ ਮਾਲਾ ਖੁਰਦ ਪਿੰਡ ਹੈ, ਜਗਰਾਜ ਸਿੰਘ ਜੀ ਬਰਾੜ ਹੋਣਾ ਦਾ, ਲੋ ਮਾਡਰਨ ਵੈਲੀ ਕਬੱਡੀ ਕਲੱਬ ਵਾਲਿਆਂ ਦਾ। ਪਰ ਇੱਧਰਲੇ ਬੰਨੇ ਵੇਖਦੇ ਵੀ ਨੌਜਵਾਨ ਇਸ ਸਮੇਂ ਲਾਉਂਦਾ ਹੋਇਆ ਜੱਫਾ ਖੇਡ ਮੈਦਾਨ ਦੇ ਅੰਦਰ, ਔਰ ਪੁਆਇੰਟ ਜਿਹੜਾ ਇਸ ਸਮੇਂ ਜਾਫੀਆਂ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ, ਪੁਆਇੰਟ ਇਸ ਸਮੇਂ ਮਾਲੇ ਖੁਰਦ ਦੀ ਟੀਮ ਦਾ ਹੈ। ਚੱਲ ਵੀ ਗੱਭਰੂ ਹੈ ਪਾ ਵੀ ਕਬੱਡੀ, ਇੱਧਰਲੇ ਬੰਨੇ ਫਿਰ ਕਬੱਡੀ ਪੈਂਦੀ ਹੈ, ਰਵੀ ਝੰਡੇ ਵਾਲੇ ਪਿੰਡ ਦਾ ਗੱਭਰੂ ਮਾਲੇ ਵੱਲੋਂ ਕਬੱਡੀ ਪਾ ਰਿਹਾ ਹੈ, ਲਾਲ ਨਿੱਕਰ ਹੈ, ਦੇਖਦੇ ਵੀ ਖਤਰੇ ਦੀ ਨਿਸ਼ਾਨੀ ਹੈ, ਪਰ ਡਬਲ ਟੱਚ ਹੈ। ਇਸ ਸਮੇਂ ਫੌਜੀ ਨੌਜਵਾਨ ਭੈਣੀ ਪਿੰਡ ਦਾ ਫੈਸਲਾ ਕਰਦਾ ਹੈ ਵੀ ਪੁਆਇੰਟ ਜਿਹੜਾ ਧਾਵੀ ਦਾ। ਚੱਲ ਵੀ ਨੌਜਵਾਨ ਪਾ ਵੀ ਕਬੱਡੀ, ਅਗਲੀ ਕਬੱਡੀ ਇਸ ਸਮੇਂ ਨੌਜਵਾਨ ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਚਾਰ ਜਾਫੀ ਹੈ, ਪੈਂਦੀ ਹੋਈ ਕਬੱਡੀ ਹੈ, ਜਿੰਦਰ ਨਾਮ ਹੈ, ਰੱਤੀ ਰੋੜੀ ਪਿੰਡ, ਕਹਿੰਦੇ ਵੀ ਗੁਰਦੀਪ ਸਿੰਘ ਜੀ ਮੱਲੀ ਵਰਗਿਆਂ ਦੀ ਵੱਡੀ ਦੇਣ ਕਬੱਡੀ ਦੇ ਲਈ। ਔਰ ਇਸ ਸਮੇਂ ਦੇਖਦੇ ਵੀ ਪੁਆਇੰਟ ਨੌਜਵਾਨ ਰੱਤੀ ਰੋੜੀ ਦਾ ਜਿੰਦਰ, ਨੌਜਵਾਨ ਕੰਮੇ ਵਾਲੇ ਦੀ ਟੀਮ ਦੇ ਹਿੱਸੇ ਲੱਖਾਂ ਦੀਆਂ ਪੁਆਇੰਟ ਜੋੜਦਾ ਹੈ। ਚੱਲ ਵੀ ਜਵਾਨਾ ਪਾ ਵੀ ਕਬੱਡੀ, ਇੱਧਰਲੇ ਬੰਨੇ ਫਿਰ ਕਬੱਡੀ ਪੈਂਦੀ ਹੈ, ਦੇਖਦੇ ਹਾਂ ਵੀ ਕਬੱਡੀ ਦੀ ਵਾ ਫੜ ਲਈ ਜਾਂਦੀ ਸਰਕਾਰ ਨੇ ਤੇ ਮੀਡੀਆ ਰਾਹੀਂ ਦੇਖ ਲਈ ਸਾਰੇ ਸੰਸਾਰ ਨੇ, ਵਰਲਡ ਕੱਪ ਨੇ ਦਿੱਤਾ ਇਹ ਨਵਾਂ ਮੋੜ ਕਬੱਡੀ ਨੂੰ, ਹੁਣ ਨਾ ਰਹਿ ਗਈ ਕਿਸੇ ਗੱਲ ਦੀ ਥੋੜ ਕਬੱਡੀ ਨੂੰ।
ਤੇ ਲੰਗੇ ਆਣੀਆਂ ਯੋਗ ਇਸ ਮਜਾਜਰ ਵੱਡੀ ਦੀ ਕ੍ਰਿਕਟ ਬਰਾਬਰ ਡਹਿ ਗਈ ਕੁਰਸੀ ਹੁਣ ਮੈਂ ਖੇਡ ਕਬੱਡੀ ਦੀ ਕ੍ਰਿਕਟ ਬਰਾਬਰ ਡਹਿ ਗਈ ਕੁਰਸੀ ਹੁਣ ਮੈਂ ਖੇਡ ਕਬੱਡੀ ਦੀ ਨਾ ਇਸ ਸਮੇਂ ਦੇਖਦੇ ਵੀ ਚੱਲਦਾ ਹੋਇਆ ਮੈਚ ਹੈ ਪੰਜਾਬੀਆਂ ਦੀ ਜਿੰਦ ਜਾਨ ਖੇਡ ਹੈ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਹੈ ਇਸ ਸਮੇਂ ਕੰਮਿਆਂ ਨੇ ਪਿੰਡ ਦਾ ਨੌਜਵਾਨ ਕਬੱਡੀ ਪਾ ਰਿਹਾ ਹੈ ਮਾਲੇ ਵਾਲਾ ਜੱਫਾ ਲਾ ਰਿਹਾ ਹੈ ਫੈਸਲਾ ਦੇਖਣਾ ਇਸ ਸਮੇਂ ਪੁਆਇੰਟ ਜਿਹੜਾ ਜਾਫੀਆਂ ਦੇ ਸੇ ਜੁੜਦਾ ਹੋਇਆ ਮੈਚ ਸਮਾਪਤ ਕੋਟ ਕਰੋੜ ਦੇ ਘਾਲ ਕਲਾ ਮੈਚ ਸਟਾਰਟ ਕਰਵਾਓ ਜੀ ਪੁਆਇੰਟ ਮਾਲੇ ਦੇ ਸਾਢੇ ਸੱਤ ਆ ਕੰਮਿਆਣੇ ਦੇ ਤਿੰਨ ਪੁਆਇੰਟ ਹੈ ਜੀ ਹਾਂਜੀ ਜਿੱਥੇ ਸਾਨੂੰ ਕਬੱਡੀ ਓਪਨ ਦਾ ਪਹਿਲਾ ਇਨਾਮ ਰਾਜਾ ਕੈਨੇਡਾ ਜੀ ਇਹਨਾਂ ਵੀਰਾਂ ਵੱਲੋਂ ਔਰ ਕਬੱਡੀ ਓਪਨ ਦਾ ਜਿਹੜਾ ਸੈਕਿੰਡ ਪ੍ਰਾਈਜ਼ ਪੰਮੀ ਸਿੱਧੂ ਜੀ ਗੋਲੇਵਾਲੀਏ ਇਹਨਾਂ ਭਰਾਵਾਂ ਵੱਲੋਂ ਦਿੱਤਾ ਜਾਣਾ ਹੈ ਔਰ ਕਬੱਡੀ 72 ਕਿਲੋ ਦਾ ਪਹਿਲਾ ਇਨਾਮ ਅਮਰਦੀਪ ਢਿੱਲੋਂ ਜੀ ਕੈਨੇਡਾ 21,000 ਰੁਪਏ ਇਹਨਾਂ ਵੀਰਾਂ ਵੱਲੋਂ ਔਰ ਸੈਕਿੰਡ ਪ੍ਰਾਈਜ਼ ਬਲਦੇਵ ਸਿੰਘ ਜੀ ਟਰਾਂਟੋ ਕੈਨੇਡਾ 15,000 ਰੁਪਇਆ ਇਹਨਾਂ ਵੀਰਾਂ ਵੱਲੋਂ ਔਰ ਕਬੱਡੀ 60 ਕਿਲੋ ਭਾਰ ਦਾ ਫਸਟ ਪ੍ਰਾਈਜ਼ ਹਰਮਿੰਦਰ ਸਿੰਘ ਜੀ ਢਿੱਲੋਂ ਹਾਂਗਕਾਂਗ ਇਹਨਾਂ ਵੀਰਾਂ ਵੱਲੋਂ 12,000 ਰੁਪਏ ਦਿੱਤਾ ਜਾਣਾ ਹੈ ਔਰ ਸੈਕਿੰਡ ਪ੍ਰਾਈਜ਼ ਕਬੱਡੀ 60 ਕਿਲੋ ਦਾ ਜਸਵੀਰ ਸਿੰਘ ਜੀ ਢਿੱਲੋਂ ਕੈਨੇਡਾ ਇਹਨਾਂ ਵੀਰਾਂ ਵੱਲੋਂ ਦਿੱਤਾ ਜਾਣਾ 10,000 ਰੁਪਏ ਔਰ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਜਿੱਥੇ ਸਾਡੇ ਵੀਰ ਰਾਜਾ ਕੈਨੇਡਾ ਜੀ ਇਹਨਾਂ ਵੀਰਾਂ ਵੱਲੋਂ ਕਬੱਡੀ ਓਪਨ ਦੇ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ 2,500 ਰੁਪਇਆ ਦੇ ਕੇ ਮਾਣ ਦਿੱਤੇ ਜਾਣੇ ਸਾਡੇ ਵੀਰ ਜਗਦੀਪ ਹੋਣੀ ਦੱਸ ਰਹੇ ਨੇ ਨਾਲ ਹੀ ਪਹਿਲਾ ਇਨਾਮ ਜਿਹੜਾ ਵਾਲੀਬਾਲ ਦਾ ਜਿਹੜਾ ਮੇਰੇ ਵੀਰ 5,500 ਰੁਪਏ ਨਵਜੋਤ ਸਿੰਘ ਜੀ ਢਿੱਲੋਂ ਇਹਨਾਂ ਵੱਲੋਂ ਔਰ ਸੈਕਿੰਡ ਪ੍ਰਾਈਜ਼ ਵੀ ਜਿਹੜਾ 3,100 ਰੁਪਏ ਇਹਨਾਂ ਵੱਲੋਂ ਦਿੱਤਾ ਜਾਣਾ ਵਾਲੀਬਾਲ ਕਲੱਬ ਵੱਲੋਂ ਇਹਨਾਂ ਵੀਰਾਂ ਦਾ ਵੀ ਧੰਨਵਾਦ ਹੈ ਸਮੁੱਚੇ ਸਾਡੇ ਦਾਨੀ ਸੱਜਣਾ ਦਾ ਸਾਰੇ ਸਾਡੇ ਐਨ ਆਰ ਏ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈਲੋ ਨਾਲ ਹੀ ਅਸੀਂ ਜੀ ਐ ਆਖਦੇ ਹਾਂ ਸਾਡੇ ਸਤਿਕਾਰਯੋਗ ਵੀਰ ਲਖਵੀਰ ਸਿੰਘ ਜੀ ਕੋਮਲ ਕਿਉਂਕਿ ਖੇਡ ਲੇਖਕ ਨੇ ਸਾਡੇ ਦਰਮਿਆਨ ਪੁੱਜੇ ਨੇ ਜੀ ਆਇਆਂ ਮੋਸਟ ਵੈਲਕਮ ਸਮੁੱਚੇ ਨਗਰ ਵੱਲੋਂ ਮੈਚ ਸਟਾਰਟ ਹੈ 17-18 ਤੇ 19 ਤਰੀਕ ਸੱਦਾ ਸਿੰਘ ਵਾਲੇ ਦੇ ਖੇਡ ਮੇਲੇ ਦੀਆਂ ਤਰੀਕਾਂ ਨੇ ਜੀ ਆਪ ਸਭ ਨੂੰ ਸੱਦੇ ਨੇ 3-4 ਤੇ 5 ਤਰੀਕ ਝੰਡੇ ਵਾਲੇ ਦੀ ਹੈ 9 ਤਰੀਕ ਭੁੱਖਿਆਂ ਵਾਲੀ ਦੀ ਹੈ 11 ਤੇ 12 ਫਰਵਰੀ ਚੰਦ ਪੁਰਾਣੇ ਦੀ ਹੈ 13 ਰੋਡਿਆਂ ਦੀ ਹੈ 14 ਬੁੱਗੀਪੁਰੇ ਦੀ 16 ਚੰਦ ਪਾਣ ਦੀ ਇਧਰਲੇ ਬੰਨੇ ਵੇਖਦੇ ਵੀ ਨੌਜਵਾਨ ਮੀਤ ਖਾਈ ਪਿੰਡ ਦਾ ਔਰ ਲੱਖਾਂ ਦੇਖਦੇ ਵੀ ਇਸ ਸਮੇਂ ਕੋਟ ਕਰੋੜ ਪਿੰਡ ਦਾ ਗੱਭਰੂ ਪਹਿਲੀ ਕਬੱਡੀ ਵੇਖਦੇ ਵੀ ਸਾਹਮਣੇ ਨੌਜਵਾਨ ਵੀ ਪੱਤੋ ਕੋਲੇ ਖਾਈ ਸੁਣੀ ਦੀ ਖਾਈ ਕੋਲੇ ਦੀਨਾ ਤੈ ਮਨ ਮੋਲਿਆ ਵੇ ਕਬੱਡੀ ਦੇ ਅਸ਼ਕੀਨਾ ਤੈ ਮਨ ਮੋਲਿਆ ਵੇ ਕਬੱਡੀ ਦੇ ਅਸ਼ਕੀਨਾ ਲਓ ਪੁਆਇੰਟ ਜਿਹੜਾ ਨੌਜਵਾਨ ਇਸ ਸਮੇਂ ਜਾਫੀਆਂ ਦੇ ਹਿੱਸੇ ਦੇ ਵਿੱਚ ਜੁੜਿਆ ਹੈ ਚੱਲ ਵੀ ਨੌਜਵਾਨਾਂ ਪਾ ਵੀ ਕਬੱਡੀ ਇਧਰਲੇ ਬੰਨੇ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਹੈ ਕਿ ਗੱਲ ਸੁਣ ਲੈ ਵਿਰ ਕਰਾਈਆਂ ਵਾਲਿਆ ਵੇ ਰੋਕਿਆ ਨਾ ਦਿਲ ਰੁਕਿਆ ਕਦੇ ਨੈਣਾ ਦੇ ਹੜਾ ਸਾਨੂੰ ਮਾਰਿਆ ਤੇ ਕਦੇ ਮਾਰੇ ਆਏ ਸੋਕਿਆਂ ਰਾਈਆਂ ਵਾਲਾ ਪਿੰਡ ਹੈ ਹਰਮੇਲ ਇਸ ਸਮੇਂ ਰਾਈਆਂ ਵਾਲੇ ਪਿੰਡ ਦਾ ਨੌਜਵਾਨ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ ਹੈ ਲਓ ਦੇਖਦੇ ਵੀ ਫਰੀਦਕੋਟੀਆ ਲਓ ਸਕੂਲ ਵਾਲੇ ਪਾਸੇ ਟੀਮ ਕੋਟ ਕਰੋੜ ਦੀ ਦੂਸਰੇ ਪਾਸੇ ਟੀਮ ਕੱਲਾਂ ਦੀ ਲਓ ਹਰਮੇਲ ਰਾਈਆਂ ਵਾਲੇ ਪਿੰਡ ਦਾ ਇਸ ਸਮੇਂ ਨੌਜਵਾਨ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਲਓ ਮੇਜਰ ਸਿੰਘ ਬਰਾੜ ਹੋਣਾ ਦੀ ਟੀਮ ਦੇ ਲਈ ਨੌਜਵਾਨ ਪੰਜ ਕਰਾਈ ਵਾਲੇ ਜਲੰਧਰ ਸਿੰਘ ਜੀ ਸਿੱਧੂ ਹੋਣਾ ਦੀ ਟੀਮ ਦੇ ਲਈ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਬਾਬਾ ਫਰੀਦ ਕਬੱਡੀ ਕਲੱਬ ਐਡਮਿੰਟਨ ਦੀ ਟੀਮ ਦੇ ਲਈ ਖੇਡਣ ਵਾਲਾ ਬੱਬੂ ਇਸ ਸਮੇਂ ਮੁਤਗੀ ਪਿੰਡ ਦਾ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ ਹੈ ਦੂਸਰੇ ਪਾਸੇ ਵੇਖਦੇ ਵੀ ਚਾਰ ਜਾਫੀ ਹੈ ਸਾਹਮਣੇ ਹੁੰਦੀ ਟੱਕਰ ਵਾਹ ਦੇਖਦੇ ਵੀ ਇਸ ਸਮੇਂ ਖੀਰਾ ਤੇ ਪੁਆਇੰਟ ਦੇਖਣਾ ਵੀ ਇਧਰਲੇ ਬੜੇ ਕਿਹੜੇ ਗੱਭਰੂ ਦੇ ਹਿੱਸੇ ਜੁੜੇਗਾ ਲਓ ਬੱਬੂ ਮੁਤਗੀ ਪਿੰਡ ਦਾ
ਪੁਆਇੰਟ ਕੱਲਾ ਦੀ ਟੀਮ ਦੇ ਹਿੱਸੇ ਜੋੜਦਾ ਹੈ। ਲਓ ਇਧਰਲੇ ਬਣੇ ਵੇਖਦੇ ਵੀ ਨੌਜਵਾਨ ਸੋਨੀ ਹੈ, ਇਹ ਕਹਿੰਦੇ ਵੀ ਸਨੇਤ ਪਿੰਡ ਦਾ ਦੁਨੀਆ ਭਰ ਦਾ ਪ੍ਰਸਿੱਧ ਹੈ, ਪਰ ਆਹ ਦੇਖਦੇ ਵੀ ਕੋਟ ਕਰੋੜੀਆ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਣ ਵਾਲਾ ਕੀ ਆਪ ਬਹਿ ਗਏ ਲੰਡਨ ਵਿੱਚ ਜਾ ਕੇ। ਦੇਖਦੇ ਹੈ ਵੀ ਇਧਰਲੇ ਬਣੇ ਪਾਈ ਵੀ ਕਬੱਡੀ ਕੋਟ ਕਰੋੜ ਦੇ ਸੋਨੀ ਦੀ ਹੈ ਔਰ ਚਾਰ ਜਾਫੀ ਹੈ, ਘਲ ਕਲਾ ਦਾ ਮੰਗਲ ਹੈ ਨਾਲ ਲੱਖਾ ਲਓ ਅੰਬੂ ਹੈ, ਪਰ ਡਬਲ ਟੱਚ ਹੈ, ਪੁਆਇੰਟ ਸੋਨੀ ਦਾ ਹੈ, ਪੁਆਇੰਟ ਕੋਟ ਕਰੋੜ ਦੀ ਟੀਮ ਦਾ ਹੈ। ਅਗਲਾ ਮੈਚ ਇਸ ਤੋਂ ਜਿਹੜਾ ਖੇਡਿਆ ਜਾਣਾ ਭਲੂਰ ਤੇ ਰਾਊਕੇ ਦੀਆਂ ਟੀਮਾਂ ਹੈ, ਇਹ ਟੀਮਾਂ ਤਿਆਰ ਰਹਿਣ ਭਲੂਰ ਤੇ ਰਾਊਕੇ। ਲਓ ਖਾਈ ਵਾਲਾ ਦੇਖਦੇ ਵੀ ਜਿੱਥੋਂ ਦਾ ਗੁਰਸ਼ਰਨ ਭਾਲਾ ਪ੍ਰਸਿੱਧ ਹੈ, ਲਓ ਇੱਧਰਲੇ ਬੰਨੇ ਵੇਖਦੇ ਵੀ ਨੌਜਵਾਨ ਇਸ ਸਮੇਂ ਬੂਈਆਂ ਵਾਲਾ ਪਿੰਡ ਕਹਿੰਦੇ ਵੀ ਕੇਵਲ ਵਰਗਿਆਂ ਦਾ, ਲਓ ਉਸੇ ਪਿੰਡ ਦਾ ਸੁਖਦੇਵ ਸਿੰਘ ਇਸ ਸਮੇਂ ਖੇਡ ਮੈਦਾਨ ਵਿੱਚ ਕੋਸ਼ਿਸ਼ ਕਰਦਾ ਬੂਈਆਂ ਵਾਲੇ ਪਿੰਡ ਦਾ, ਤੇ ਪੁਆਇੰਟ ਜਿਹੜਾ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ। ਚੱਲ ਵੀ ਨੌਜਵਾਨਾਂ ਪਾ ਵੀ ਕਬੱਡੀ ਮੁਖਤਿਆਰ ਮਿੱਟੀ ਦਾ ਪੇਂਡੂ ਇਸ ਸਮੇਂ ਸੋਨੀ ਕੋਟ ਕਰੋੜੀਆ, ਉੱਧਰ ਵੇਖਦੇ ਵੀ ਸਾਫੂ ਵਾਲੀਆਂ ਗੇਜਾਂ ਵੀ ਸਾਡਾ ਵੀਰ ਪੁੱਜਿਆ ਹੋਇਆ ਹੈ, ਜੀ ਐ ਆਖਦੇ ਹੈ। ਲਓ ਜਿੱਥੇ ਧਨਵੰਤ ਵਰਗੇ ਪ੍ਰਸਿੱਧ ਹੈ, ਲਓ ਜਿੱਥੋਂ ਦੇ ਸੁੱਖੇ ਵਰਗੇ ਹੈ, ਨਾਲ ਸਾਡਾ ਵੀਰ ਸਰਬਾ ਆਲਮ ਵਾਲੀ ਇਟਲੀ ਵਾਲਾ ਸਾਡਾ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਇੰਟਰਨੈਸ਼ਨਲ ਖਿਡਾਰੀ, ਨਾਲ ਗੱਬਰ ਵਰਗੇ ਸਾਰੇ ਵੀਰਾਂ ਨੂੰ ਜੀ ਐ ਆਖਦੇ ਹੈ। ਲਓ ਕੋਟ ਕਰੋੜੀਆ ਵਾਹ, ਪੁਆਇੰਟ ਜਿਹੜਾ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੈ। ਹੈਲੋ, ਹਾਂਜੀ ਜੈਲੀ ਸਾਡਾ ਵੀਰ ਸਟੇਜ ਤੇ ਰਿਪੋਰਟ ਕਰੇ ਜੀ, ਜੈਲੀ ਜੈਲੀ ਸਾਡਾ ਵੀਰ ਸਟੇਜ ਤੇ ਰਿਪੋਰਟ ਕਰੇ ਜਿੱਥੇ ਵੀ ਵਾਸ ਹੁੰਦਾ। ਲਓ ਇਧਰਲੇ ਬੰਨੇ ਵੇਖਦੇ ਵੀ ਫੈਸਲਾ ਟੱਲ ਹੈ, ਰੈਫਰੀ ਸਾਹਿਬਾਨ ਦਾ ਫੈਸਲਾ ਸੋਨੀ, ਪੁਆਇੰਟ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਹੈ। ਚੱਲ ਵੀ ਹਰਮੇਲ, ਚੱਲ ਵੀ ਚੱਲ ਵੀ ਪਾ ਵੀ ਕਬੱਡੀ, ਇਧਰਲੇ ਬੰਨੇ ਵੇਖਦੇ ਹਰਮੇਲ ਰਾਈਆਂ ਵਾਲੇ ਪਿੰਡ ਦਾ ਗੱਭਰੂ ਕਬੱਡੀ ਪਾ ਰਿਹਾ ਹੈ ਔਰ ਇਸ ਸਮੇਂ ਡਬਲ ਟੱਚ ਹੈ, ਪੁਆਇੰਟ ਜਿਹੜਾ ਗੱਭਰੂ ਦੇ ਹਿੱਸੇ ਜੁੜਦਾ ਹੋਇਆ। ਚੱਲ ਵੀ ਜਵਾਨਾਂ ਪਾ ਵੀ ਕਬੱਡੀ, ਇਧਰਲੇ ਬੰਨੇ ਵੇਖਦੇ ਵੀ ਆ ਗਏ ਨੇ ਜਵਾਨ, ਵੇਖੋ ਖਿੱਚ ਕੇ ਤਿਆਰੀਆਂ ਤੇ ਮਿਹਨਤਾਂ ਦੇ ਨਾਲ ਕਿਵੇਂ ਬਾਡੀਆਂ ਸ਼ਿੰਗਾਰੀਆਂ, ਲੱਗੂਗਾ ਮੈਦਾਨ ਵਿੱਚ ਜ਼ੋਰ ਚੋਟੀ ਅਤੇ ਅੱਡੀ ਦਾ, ਕੌਡੀ ਤੋਂ ਬਣ ਜੇ ਹੀਰਾ ਜਿਹਨੂੰ ਲੱਗ ਜਿਸ਼ਕ ਕਬੱਡੀ ਦਾ, ਇਧਰਲੇ ਬੰਨੇ ਵੇਖਦੇ ਧੂੜ ਉੱਡਦੀ ਹੈ ਔਰ ਦੂਸਰੇ ਪਾਸੇ ਕੋਟ ਕਰੋੜੀਆ। ਲਓ ਬੱਲੇ ਬੱਲੇ ਹੁੰਦੀ ਯਾਰੋ ਵਿੱਚ ਮੈਦਾਨੇ, ਬੱਬਰ ਸ਼ੇਰਾਂ ਦੀ ਖੇਡ ਕਬੱਡੀ ਖੇਡ ਹੈ ਲੋਕੋ, ਮਰਦ ਦਲੇਰਾਂ ਦੀ ਖੇਡ ਕਬੱਡੀ ਖੇਡ ਹੈ ਲੋਕੋ, ਮਰਦ ਦਲੇਰਾਂ ਦੀ ਬੱਬਰ ਸ਼ੇਰਾਂ ਦੀ ਖੇਡ ਹੈ, ਮਰਦ ਦਲੇਰਾਂ ਦੀ ਖੇਡ ਹੈ। ਲਓ ਇਸ ਸਮੇਂ ਸੋਨੀ ਦੇਖਦੇ ਵੀ ਸਮੁੰਦਰ ਕੱਦ ਹੈ ਪਰ ਹੌਸਲੇ ਬੜੇ ਵੱਡੇ ਹੈ, ਇਧਰਲੇ ਬੰਨੇ ਵੇਖਦੇ ਵੀ ਪਾਈ ਵੀ ਕਬੱਡੀ ਹੈ ਖੇਡ ਮੈਦਾਨ ਦੇ ਅੰਦਰ, ਕਿ ਹੱਠ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ, ਹੱਠ ਕਬੱਡੀ ਯਾਰਾਂ ਦੀ। ਮੁਖਤਿਆਰ ਮਿੱਟੀ ਦਾ ਪੇਂਡੂ ਹੈ, ਦੂਸਰੇ ਪਾਸੇ ਘਲਾਂ ਵਾਲਾ ਮੰਗਲ, ਦੇਖਦੇ ਵੀ ਇਸ ਸਮੇਂ ਨੌਜਵਾਨ ਪੂਰੀ ਕੋਸ਼ਿਸ਼ ਕਰਦਾ ਹੋਇਆ ਖੇਡ ਮੈਦਾਨ ਦੇ ਅੰਦਰ। ਵਾਹ ਮਾਰੋ ਤਾੜੀਆਂ, ਬੱਲੇ ਬੱਲੇ ਹੁੰਦੀ ਇਸ ਜੱਫੇ ਦੀ ਜਾਂ ਨਹੀਂ, ਬੱਲੇ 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 ਹੋ ਗਈ ਮਿੱਤਰੋ। ਵਾਹ ਕੀਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾਲ ਹੈ, ਇੱਕੋ ਤੇਰਾ ਲੱਖ ਵਰਗਾ। ਚੱਲ ਵੀ ਜਵਾਨਾ ਪਾ ਵੀ ਕਬੱਡੀ, ਇਧਰਲੇ ਬੰਨੇ ਫਿਰ ਕਬੱਡੀ ਪੈਂਦੀ ਹੈ, ਨੌਜਵਾਨ ਦੇਖਦੇ ਵੀ ਇਸ ਸਮੇਂ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਅੰਦਰ, ਪਾਈ ਹੋਈ ਕਬੱਡੀ ਹੈ। ਕਿ ਹੁੰਦੇ ਰਹਿਣ ਕੋਲ ਤੇ ਪਹਿਲਵਾਨੀਆਂ ਤੇ ਨਸ਼ਿਆਂ ਤੋਂ ਬਚੀਆਂ ਰਹਿਣ ਜਵਾਨੀਆਂ,
ਜੋਧਾ ਲੰਘੇ ਆਣੀਆਂ ਦੁਆਵਾਂ ਮੰਗਦਾ ਤੇਰੇ ਘਰ ਵਿੱਚ ਦੇਰ ਨਾ ਹਨੇਰ ਮਾਲਕਾ ਸੱਟ ਫੇਟ ਲੱਗੇ ਨਾ ਕਿਸੇ ਵੀ ਖਿਡਾਰੀ ਦੇ ਰੱਖੀ ਸਾਰਿਆਂ ਦੇ ਸਿਰਾਂ ਉੱਤੇ ਤੂੰ ਮਿਹਰ ਮਾਲਕਾ ਲੋ ਇਸ ਸਮੇਂ ਦੇਖਦੇ ਵੀ ਉੱਚਾ ਲੰਮਾ ਕੱਦ ਹੈ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ ਤਗੜਾ ਖੇਡਿਆ ਰਾਈਆਂ ਵਾਲੇ ਪਿੰਡ ਦਾ ਹਰਮੇਲ ਪਰ ਦੂਸਰੇ ਪਾਸੇ ਮੰਗਲ ਹੈ ਕੱਲਾਂ ਵਾਲਾ ਤੇ ਪੁਆਇੰਟ ਜਿਹੜਾ ਇਸ ਸਮੇਂ ਕੋਟ ਕਰੋੜ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਜਗਰਾਜ ਸਿੰਘ ਜੀ ਬਰਾੜ ਸਾਡੇ ਮਾਲਾ ਖੁਰਦਵਾਲੇ ਮਾਰਟਨ ਵੈਲੀ ਕਬੱਡੀ ਕਲੱਬ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਜੀ ਐ ਆਖਦੇ ਜੀ ਜਗਰਾਜ ਬਰਾੜ ਜੀ ਲੋ ਇਧਰਲੇ ਬੰਨੇ ਦੇਖਦੇ ਵੀ ਅਗਲੀ ਕਬੱਡੀ ਨੌਜਵਾਨ ਇਸ ਸਮੇਂ ਖਾਈ ਵਾਲਾ ਮੀਤ ਕਹਿੰਦੇ ਵੀ ਬਾਰੇ ਵਾਲੀ ਇਹ ਟੋਨੇ ਹੁਣਾਂ ਦੀ ਟੀਮ ਲਈ ਖੇਡਦਾ ਹੈ ਆਜ਼ਾਦ ਕਬੱਡੀ ਕਲੱਬ ਘੱਲ ਕਲਾਂ ਦੀ ਜਿਹੜੀ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਦੀ ਟੀਮ ਸਪੌਂਸਰ ਕੀਤੀ ਹੋਈ ਹੈ ਸੁੱਖੇ ਤਖਤੂਪੁਰੀ ਹੁਣੇ ਦੀ ਸੈਂਡੀ ਮਾਨ ਵਰਗੇ ਭਾਗੀ ਕੈਮ ਵਾਲੇ ਜੀਵਨ ਵਰਗੇ ਸਾਰੇ ਸਾਡੇ ਲੀਲਾ ਵਾਲੇ ਮੋਹਣੇ ਵਰਗੇ ਸਤਿਕਾਰਯੋਗ ਸੱਜਣ ਹੈ ਇਸ ਸਮੇਂ ਪੁਆਇੰਟ ਜਿਹੜਾ ਖਾਈ ਪਿੰਡ ਦਾ ਮੀਤ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਅਗਲੇ ਮੈਚ ਦੀਆਂ ਟੀਮਾਂ ਭਲੂਰ ਤੇ ਰਾਉਕੇ ਭਲੂਰ ਤੇ ਰਾਉਕੇ ਟੀਮਾਂ ਤਿਆਰ ਰਹਿਣ ਭਲੂਰ ਵਰਸਿਜ ਰਾਉਕੇ ਦੀਆਂ ਟੀਮਾਂ ਇਹ ਅਗਲੇ ਮੈਚਾਂ ਦੀਆਂ ਟੀਮਾਂ ਨੇ ਮੇਰੇ ਵੀਰ ਤਿਆਰ ਰਹਿਣ ਭਲੂਰ ਤੇ ਰਾਉਕੇ ਚੱਲ ਵੀ ਪਾ ਵੀ ਕਬੱਡੀ ਇਹਦੇ ਬਣੇ ਹਰਮੇਲ ਵਾਹ ਦੇਖਦੇ ਵੀ ਪਈ ਹੋਈ ਕਬੱਡੀ ਹੈ ਔਰ ਦੂਸਰੇ ਪਾਸੇ ਤਜਰਬਾ ਲੱਖਾਂ ਘਲਕਲਾਂ ਦਾ ਪਰਸਰਾਮਪੁਰ ਲਈ ਖੇਡਿਆ ਮੱਖਣ ਡੀਪੀ ਲਈ ਖੇਡਿਆ ਅੱਜ ਕੱਲ੍ਹ ਬਾਰੇ ਵਾਲੀ ਟੋਨੇ ਹੁਣਾਂ ਲਈ ਕੱਲਾਂ ਵਾਲੇ ਸੁੱਖ ਹੋਣਾਂ ਦੀ ਟੀਮ ਲਈ ਖੇਡਦਾ ਹੈ ਲਓ ਪਰ ਪੁਆਇੰਟ ਜਿਹੜਾ ਇਸ ਸਮੇਂ ਕਹਿੰਦੇ ਵੀ ਰਾਈਆਂ ਵਾਲੇ ਦਾ ਹਰਮੇਲ ਗੱਭਰੂ ਇਸ ਸਮੇਂ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਲਓ ਜਿਹੜਾ ਮੈਚ ਹੈ ਭਲੂਰ ਤੇ ਰਾਉਕੇ ਪੁਆਇੰਟਾਂ ਦਾ ਜਿਹੜਾ ਲੇਖਾ ਜੋਖਾ ਹੈ ਕਲਕਲਾਂ ਦੇ 6 ਪੁਆਇੰਟ ਜੀ ਕਲਕਲਾਂ 6 ਤੇ ਦੂਸਰੇ ਪਾਸੇ ਕੋਟ ਕਰੋੜ 8.5 ਇਸ ਮੈਚ ਚੋਂ ਕੋਟ ਕਰੋੜ ਜਿੱਤ ਗਿਆ ਵੀ ਭਲੂਰ ਤੇ ਰਾਉਕੇ ਭਲੂਰ ਤੇ ਰਾਉਕੇ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਰੈਡੀ ਰਹਿਣ ਇਸ ਤੋਂ ਬਾਅਦ ਚੜੇ ਕਪੀ ਤੇ ਮਾਲਾ ਕਲਾਂ ਸਾਫੂ ਵਾਲਾ ਤੇ ਝੰਡੇ ਵਾਲਾ ਉਹ ਤੋਂ ਪਹਿਲਾਂ ਆ ਜਾਓ ਵੀ ਸਾਫੂ ਵਾਲਾ ਤੇ ਝੰਡੇ ਵਾਲਾ ਝੰਡੇ ਆਣਾ ਦਿਲਵਾ ਦਿਓ ਨਾਲ ਹੀ ਸਾਡੇ ਸਾਰੇ ਦਾਨੀ ਸੈਨਾ ਜਿਸੇ ਧੰਨਵਾਦ ਹੈ ਸੂਬੇਦਾਰ ਗੁਰਦੀਪ ਸਿੰਘ ਜੀ ਇਹਨਾਂ ਦੇ ਵੱਲੋਂ 11,000 ਰੁਪਈਆ ਦਿੱਤਾ ਜਾਣਾ ਸਾਡੀ ਕਲੱਬ ਨੂੰ ਸਰਦਾਰ ਹਰਮੇਸ਼ ਸਿੰਘ ਜੀ UK ਲੇਲਣਾ ਇਹਨਾਂ ਵੱਲੋਂ 11,000 ਰੁਪਏ ਸਵਰਗਵਾਸੀ ਕੁਲਦੀਪ ਸਿੰਘ ਜੀ ਬਰਾੜ ਦੇ ਪਰਿਵਾਰ ਵੱਲੋਂ 5200 ਰੁਪਏ ਲਵਲੀ ਸਰਪੰਚ ਜੀ 5500 ਰੁਪਏ ਬਲਵੀਰ ਸਿੰਘ ਜੀ ਢਿੱਲੋਂ ਗੱਜਣਵਾਲਾ 5500 ਰੁਪਏ ਬਲਵੀਰ ਸਿੰਘ ਜੀ ਪਠਾਨਗੜ੍ਹ 5500 ਰੁਪਏ ਸਰਦੂਲ ਸਿੰਘ ਜੀ 5500 ਰੁਪਏ ਰਜਿੰਦਰ ਸਿੰਘ ਜੀ ਬਰਾੜ 5500 ਰੁਪਏ ਸਿਮਰਜੀਤ ਸਿੰਘ ਜੀ 5100 ਰੁਪਏ ਸਵਰਗਵਾਸੀ ਜਗਿੰਦਰ ਸਿੰਘ ਜੀ ਨੰਬਰਦਾਰ ਦੇ ਪਰਿਵਾਰ ਵੱਲੋਂ
ਜੈਮਲ ਵਾਲੇ ਵਾਲੇ 5100 ਰੁਪਏ, ਸਵਰਗਵਾਸੀ ਸਰਦਾਰ ਹਰੀ ਸਿੰਘ ਦੇ ਪਰਿਵਾਰ ਵੱਲੋਂ 5100 ਰੁਪਏ, ਬਬਲ ਬਰਾੜ ਜੀ ਟੋਰਾਂਟੋ ਕੈਨੇਡਾ 5100 ਰੁਪਏ, ਅਜਮੇਰ ਸਿੰਘ ਜੀ ਢਿੱਲੋਂ 3100 ਰੁਪਏ, ਸਵਰਗਵਾਸੀ ਅਮਰ ਸਿੰਘ ਦੇ ਪਰਿਵਾਰ ਵੱਲੋਂ 3100 ਰੁਪਏ, ਅਮਰਜੀਤ ਸਿੰਘ ਜੀ ਕੈਨੇਡਾ 2500 ਰੁਪਏ, ਬਲਵਿੰਦਰ ਸਿੰਘ ਜੀ ਟਿੱਬੀ ਵਾਲੇ 3200 ਰੁਪਏ। ਭਲੂਰ ਦੀ ਟੀਮ ਜਿਹੜੀ ਸਕੂਲ ਵਾਲੇ ਪਾਸੇ ਆ ਜੀ, ਭਲੂਰ ਤੇ ਦੂਸਰੇ ਪਾਸੇ ਰਾਉਕੇ, ਸਕੂਲ ਵਾਲੇ ਪਾਸੇ ਭਲੂਰ ਹੈ, ਦੂਸਰੇ ਪਾਸੇ ਰਾਉਕੇ। ਹਾਂਜੀ, ਨਾਲ ਹੀ ਸਵਰਗਵਾਸੀ ਸਰਦਾਰ ਲੋਹਰਾ ਸਿੰਘ ਜੀ ਨੰਬਰਦਾਰ ਦੇ ਪਰਿਵਾਰ ਵੱਲੋਂ 2200 ਰੁਪਏ, ਸਰਦਾਰ ਹਰਬੰਸ ਸਿੰਘ ਜੀ ਡੈਰੀ ਵਾਲੇ 2200 ਰੁਪਏ, ਜਗਰਾਜ ਸਿੰਘ ਜੀ ਲੇਹਲਣਾ 2150 ਰੁਪਏ, ਜਗਦੇਵ ਸਿੰਘ ਜੀ ਖੋਸਾ 2100 ਰੁਪਏ, ਪ੍ਰਦੀਪ ਸਿੰਘ ਜੀ ਬਰਾੜ 2100 ਰੁਪਏ, ਬਲਵਿੰਦਰ ਸਿੰਘ ਜੀ ਲੇਹਲਣਾ 2100 ਰੁਪਏ, ਰਜਿੰਦਰ ਸਿੰਘ ਜੀ ਮਾਲਾ 2100 ਰੁਪਏ, ਰਣਬੀਰ ਸਿੰਘ ਜੀ ਸਪੁੱਤਰ ਸਵਰਗਵਾਸੀ ਸਰਦਾਰ ਬਲਦੇਵ ਸਿੰਘ ਜੀ ਇਹਨਾਂ ਦੇ ਪਰਿਵਾਰ ਵੱਲੋਂ 2100 ਰੁਪਏ, ਗੁਰਦੀਪ ਸਿੰਘ ਜੀ ਜੋਰਜੀਆ 2100 ਰੁਪਏ, ਸਤਨਾਮ ਸਿੰਘ ਜੀ ਸਰਪੰਚ 2100 ਰੁਪਏ, ਸਵਰਗਵਾਸੀ ਸਾਧੂ ਸਿੰਘ ਜੀ ਨੰਬਰਦਾਰ ਦੇ ਪਰਿਵਾਰ ਵੱਲੋਂ 2100 ਰੁਪਏ, ਸਵਰਗਵਾਸੀ ਸੁਰਿੰਦਰ ਕੌਰ ਪਤਨੀ ਸਰਦਾਰ ਮੱਘਰ ਸਿੰਘ ਜੀ 2100 ਰੁਪਏ, ਮਕਾਨ ਸਿੰਘ ਜੀ ਮੈਸਤਰੀ 2100 ਰੁਪਏ, ਸਵਰਗਵਾਸੀ ਸਰਦਾਰ ਸੁਖਦੇਵ ਸਿੰਘ ਜੀ 2100 ਰੁਪਏ, ਹਰਬੰਸ ਸਿੰਘ ਜੀ ਲੇਹਲਣਾ 2100 ਰੁਪਏ, ਮਾਸਟਰ ਸਵਰਗਵਾਸੀ ਗਮਦੂਰ ਸਿੰਘ ਜੀ 2100 ਰੁਪਏ, ਮਨਜੀਤ ਸਿੰਘ ਜੀ ਕਾਕਾ USA 2100 ਰੁਪਏ, ਜਗਮੋਹਨ ਸਿੰਘ ਜੀ 1100 ਰੁਪਏ, ਜਥੇਦਾਰ ਆਤਮਾ ਸਿੰਘ ਜੀ 1100 ਰੁਪਏ, ਕੇਵਲ ਸਿੰਘ ਜੀ 1100 ਰੁਪਏ, ਚੈਣਾ ਮੈਂਬਰ ਜੀ 1100 ਰੁਪਏ। ਨਾਲ ਹੀ ਜਿੱਥੇ ਜੋਰਾ ਸਿੰਘ ਜੀ ਅਜਮੇਰ ਆਲਮਵਾਲਾ ਅਤੇ ਕਾਕਾ ਕੋਚ ਇਹਨਾਂ ਵੀਰਾਂ ਨੂੰ ਜਿਹੜੇ ਸੁਖਰਾਜ ਸਿੰਘ ਜੀ ਰਾਜਾ ਕੈਨੇਡਾ ਵੱਲੋਂ 2100 ਰੁਪਈਆ ਪਲੱਸ ਕੱਪ ਦੇ ਕੇ ਜਿਹੜੇ ਮਾਨ ਸਨਮਾਨ ਦਿੱਤੇ ਜਾਣੇ ਹੈ, ਸਾਰੇ ਵੀਰਾਂ ਦਾ ਧੰਨਵਾਦ। ਗੋਲਡੀ ਸਾਡਾ ਵੀਰ ਸਟੇਜ 'ਤੇ ਆਵੇ ਜਿੱਥੇ ਵੀ ਵਾਸ ਹੁੰਦਾ, ਗੋਲਡੀ ਜਿੱਥੇ ਸਮੁੱਚੇ ਕਲੱਬ ਦਾ ਵੱਡਾ ਧੰਨਵਾਦ ਹੈ ਪ੍ਰਬੰਧਕ ਵੀਰਾਂ ਦੇ, ਜਿਹੜੇ ਮੇਰੇ ਵੀਰ ਵੱਡੇ ਪ੍ਰਬੰਧ ਨੇ ਅੱਜ। ਹਾਂਜੀ, ਬਾਈ ਯਾਰ ਥੱਲੇ ਬੈਠ ਜਾਓ ਯਾਰ, ਜਿਹੜੇ ਅਗਲੀਆਂ ਟੀਮਾਂ ਦੇ ਪਲੇਅਰ ਹੈ। ਰਣਬੀਰ ਸਿੰਘ ਜੀ ਗੈਰੀ ਉਹ ਸਟੇਜ ਤੇ ਮਿੰਟ ਜੀ ਆ ਕੇ, ਰਣਬੀਰ ਸਿੰਘ ਜੀ ਗੈਰੀ ਨਾਲ ਹੀ ਅਗਲੇ ਮੈਚਾਂ ਦੇ ਲਈ ਟੀਮਾਂ ਜਿਹੜੀਆਂ ਤਿਆਰ ਰਹਿਣ ਜੀ, ਆਪਣਾ ਸਾਫੂ ਵਾਲਾ ਤੇ ਝੰਡੇ ਵਾਲਾ, ਚੜਿਕ ਬੀਜ ਤੇ ਮਾਲਾ ਕਲਾਂ, ਔਰ ਨਾਲ ਹੀ ਅਸੀਂ ਜੀ ਐ ਆਖਦੇ ਸਾਡਾ ਵੀਰ ਸੁੱਖਾ ਕੜਿਆਲ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ। ਔਰ ਇਸ ਸਮੇਂ ਪੁਆਇੰਟ ਜਿਹੜਾ ਨੌਜਵਾਨ ਧਾਵੀ ਦਾ ਹੈ, ਪੁਆਇੰਟ ਜਿਹੜਾ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ, ਚੱਲ ਵੀ ਮਹਿਣਾ ਤੇ ਰਾਉਵਾਲ ਚੜਿਕ ਬੀਜ ਤੇ ਮਾਲਾ ਕਲਾਂ, ਮਹਿਣਾ ਤੇ ਰਾਉਵਾਲ ਚੜਿਕ ਬੀਜ ਤੇ ਮਾਲਾ ਕਲਾਂ ਵੀ ਟੀਮਾਂ ਆ ਜਾਣ। ਲਓ ਇੱਧਰ ਬਣੇ ਭਾਣੇ ਵਾਲਾ ਦੇਖਦੇ ਵੀ ਇਸ ਵਿੱਚ ਉੱਧਰ ਨੌਜਵਾਨ ਭਲੂਰ ਦੀ ਟੀਮ ਦੇ ਲਈ ਇਸ ਸਮੇਂ ਪੰਧਿਆ ਹੋਇਆ ਕਬੱਡੀ ਪਾਉਣ ਦੇ ਲਈ, ਦੂਸਰੇ ਪਾਸੇ ਦੇਖਦੇ ਵੀ ਚਾਰ ਜਾਫੀ ਹੈ। ਲਓ ਇਸ ਸਮੇਂ ਦੇਖਦੇ ਵੀ ਰਾਉਕੇ ਵਾਲਾ ਗੁਰਪ੍ਰੀਤ ਕੋਸ਼ਿਸ਼ ਕਰਦਾ ਤੇ ਪੁਆਇੰਟ ਜਿਹੜਾ ਇਸ ਸਮੇਂ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਚੱਲ ਵੀ ਨੌਜਵਾਨ ਭਾਵੀ ਕਬੱਡੀ, ਲਓ ਸੀਰਾ ਕਹਿੰਦੇ ਵੀ ਇਸ ਸਮੇਂ ਨੌਜਵਾਨ ਇੱਕ ਭਿੰਡਰਾਂ ਵਾਲਾ, ਇੱਕ ਪਿੱਥੋ ਵਾਲਾ, ਇੱਕ ਬੁੱਗੀ ਪੁਰਿਆ, ਕਦੇ ਵੇਖਦੇ ਵੀ ਨੌਜਵਾਨ ਜਲਾਲ ਦੀ ਵਾਲ ਦਾ, ਕਦੇ ਹਠੂਰ ਦੇ ਦੀਆਂ ਗੱਲਾਂ ਪਾਈ ਹੋਈ ਕਬੱਡੀ ਹੈ ਇਸ ਸਮੇਂ ਖੇਡ ਮੈਦਾਨ ਦੇ ਅੰਦਰ। ਕਿ ਤੇਰੀ ਰਜਾ ਵਿੱਚ ਸਾਰੀ ਕਾਇਨਾਤ ਚੱਲਦੀ ਨਹੀਂ, ਜ਼ਿੰਦਗੀ ਭਰੋਸਾ ਯਾਰੋ ਇੱਕ ਬਣਦੀ, ਲਾਲ ਮਿਲਦੇ ਕਰੋੜੀ ਨਾਹੀਂ ਲੱਖੀ ਮਾਲਕਾ, ਨਿਗਾ ਮੇਰ ਦੀ ਗਰਾਉਂਡੀ ਉੱਤੇ ਤੂੰ ਰੱਖੀ ਮਾਲਕਾ, ਨਿਗਾ ਮੇਰ ਦੀ ਗਰਾਉਂਡੀ ਉੱਤੇ ਰੱਖੀ ਮਾਲਕਾ। ਲਓ ਮੇਰਾ ਦੀ ਨਿਗਾ ਉਸ ਅਕਾਲ ਪੁਰਖ ਦੀ ਇਹਨਾਂ ਗਰਾਉਂਡਾਂ ਤੇ। ਲਓ ਪੁਆਇੰਟ ਜਿਹੜਾ ਇਸ ਸਮੇਂ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ। ਲਓ ਅਗਲੀ ਕਬੱਡੀ ਦੇਖਦੇ ਵੀ ਜੱਗਾ ਜੰਮਿਆਂ ਤੇ ਮਿਲਣ ਵਧਾਈਆਂ, ਵੱਡਾ ਹੋ ਕੇ ਕੌਡੀ ਖੇਡਦਾ ਹੈ। ਲਓ ਕਦੇ ਲੱਦੀ ਦੇ ਤੁੱਲੇ ਦੀਆਂ ਗੱਲਾਂ ਹੁੰਦੀਆਂ, ਪਰ ਅੱਜ ਦੇਖਦੇ ਵੀ
ਕਦੇ ਜੱਗੇ ਡਾਕੂ ਦੀਆਂ ਗੱਲਾਂ, ਬੜਾ ਕਬੱਡੀ ਦਾ ਜੱਗਾ, ਇੱਕ ਕੌਂਕਿਆਂ ਦਾ ਪ੍ਰਸਿੱਧ ਹੈ, ਪਰ ਦੂਸਰੇ ਪਾਸੇ ਰਣਜੀਤ ਮੀਨੀਆਂ ਪਿੰਡ ਦਾ ਨੌਜਵਾਨ ਗੱਭਰੂ ਵੇਖਦੇ ਵੀ ਇਸ ਸਮੇਂ ਡੱਕਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹੈ ਤੇ ਪੁਆਇੰਟ ਜਿਹੜਾ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਚੱਲ ਵੀ ਜਵਾਨਾ ਪਾ ਵੀ ਕਬੱਡੀ, ਅਗਲੀ ਕਬੱਡੀ ਇਸ ਸਮੇਂ ਖੇਡ ਮੈਦਾਨ ਅੰਦਰ ਬੇਅੰਤ ਹੈ। ਰਾਉਕੇ ਵਾਲਾ ਦੇਖਦੇ ਵੀ ਕਹਿੰਦੇ ਪਤਨੀ ਦੇ ਕੱਪ ਤੇ ਬੁਲਟ ਮਿਲਿਆ ਹੈ ਆਹ ਨੌਜਵਾਨ ਖਿਡਾਰੀ ਨੂੰ, ਪਰ ਇਸ ਸਮੇਂ ਦੇਖਦੇ ਚਾਚਾ ਵੇਦੀ ਤੁਸੀਂ ਕਾਹਦੇ ਵਾਸਤੇ ਬੈਠੇ ਜੇ ਰੋਕਣੇ ਨਹੀਂ ਪਲੇਅਰ, ਜਿੰਨਾ ਟਾਈਮ ਅਸੀਂ ਆਵਾਜ਼ ਨਹੀਂ ਦਿੰਦੇ ਤੁਸੀਂ ਟੀਮ ਨਹੀਂ ਆਉਣ ਦੇਣੀ, ਚਾਹੇ ਪਿੰਡ ਦੀ ਖੜੀ ਆ। ਚੱਲਦੇ ਮੈਚ ਭਰਾਵੋ ਕੋਈ ਟੀਮ ਗਰਾਊਂਡ 'ਚ ਐਂਟਰ ਨਾ ਹੋਵੇ, ਚੱਲਦੇ ਮੈਚ ਐਡਵਾਂਸ ਕੋਈ ਟੀਮ ਗਰਾਊਂਡ 'ਚ ਐਂਟਰ ਨਾ ਹੋਵੇ। ਹੁਣ ਵੀ ਜਿਹੜੇ ਪਲੇਅਰ ਗਰਾਊਂਡ 'ਚ ਫਿਰ ਰਹੇ ਨੇ, ਮੇਰੇ ਵੀਰ ਗਰਾਊਂਡ 'ਚੋਂ ਜਾਂ ਤਾਂ ਬਾਹਰ ਹੋ ਜਾਓ ਜਾਂ ਬਹਿ ਜਾਓ, ਬਹਿ ਜਾਓ ਯਾਰ ਮੇਰੇ ਵੀਰ, ਸਾਫ ਹੋ ਗਏ, ਬਹਿ ਜਾਓ ਮਣੇ, ਬਹਿ ਜਾਓ ਵੀਰੇ, ਬਾਈ ਯਾਰ ਬਹਿ ਜਾਓ ਯਾਰ, ਥੱਲੇ ਛੰਮੇ ਬਹਿ ਜਾਓ, ਸਾਰੇ ਬਹਿ ਜਾਓ, ਲੱਖੇ ਬਹਿ ਜਾਓ, ਮਾਲੇ ਵਾਲਿਓ ਬਹਿ ਜਾਓ ਯਾਰ, ਕਿਉਂਕਿ ਜਿਹੜੇ ਦਰਸ਼ਕ ਵੀਰ ਆਪਣਾ ਕੰਮ ਛੱਡ ਕੇ ਆਏ ਹੋਏ ਨੇ ਇਹਨਾਂ ਨੇ ਵੀ ਮੈਚ ਦੇਖਣੇ ਹੈ, ਮੇਰੇ ਵੀਰ ਥੱਲੇ ਬੈਠ ਜਾਓ। ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਚੱਲ ਵੀ ਨੌਜਵਾਨਾਂ ਪਾ ਵੀ ਕਬੱਡੀ, ਇਹ ਥੱਲੇ ਬੰਨੇ ਵੇਖਦੇ ਵੀ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ, ਇਸ ਸਮੇਂ ਦੇਖਦੇ ਵੀ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਖਰੀ ਹੈ ਰੇਡ ਹਰਦਿਆਲ ਹਰਦਾਸੇ ਦੇ ਹਰਦਿਆਲ ਦੀ, ਲੱਖ ਲੱਖ ਦੀ ਕੌਡੀ ਹੈ ਲੋਕੋ ਬੱਬੂ ਵਿੱਚ ਲਾਲ ਦੀ, ਹੰਦਿਆਂ ਤੇ ਆ ਕੇ ਰੋਕੇ ਦੁਨਾਲੀ ਮਕੰਦਪੁਰੀ ਆ ਲੰਘੇ ਆਣੀਆਂ ਰਾਣਿਆ ਮਸਤਾਂ ਦਾ ਇਹ ਕਾਲੂ, ਮਸਤਾਂ ਦੇ ਨਾਂ ਤੇ ਜਾਣਦੇ ਨੇ ਜਿਹੜਾ ਹੈਗਾ ਇਹ ਰਸੂਲਪੁਰੀ ਆ, ਲਓ ਦੇਖਦੇ ਵੀ ਲੰਘੇ ਆਣੀਆਂ ਰਾਣਾ ਵੀ ਸਾਡਾ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਉੱਥੇ, ਯੋਧੇ ਵਰਗੇ ਬੇਅੰਤ ਵਰਗੇ ਸਾਡੇ ਸਾਰੇ ਹੀ ਸਤਿਕਾਰਯੋਗ ਸੱਜਣ ਹੈ। ਇਹ ਥੱਲੇ ਬੰਨੇ ਜੱਗਾ ਨੌਜਵਾਨ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ ਹੈ। ਚੱਲ ਵੀ ਗੱਭਰੂ ਪਾ ਵੀ ਕਬੱਡੀ ਕਿ ਚੜ੍ਹਦੀ ਜਵਾਨੀ ਨਸ਼ਿਆਂ ਤੋਂ ਬਚਾ ਲਈ, ਅੱਲੜਾਂ ਨੇ ਛੱਡ ਯਾਰੀ ਕੌਡੀ ਨਾਲ ਲਾ ਲਈ, ਛੋਟੀ ਉਮਰੇ ਮੱਲਾਂ ਮਾਰਦੇ ਨੇ ਵੱਡੀਆਂ, ਲੰਘੇ ਆਣੀਆਂ ਰਾਣਿਆਂ ਗੱਭਰੂ ਪੰਜਾਬ ਦੇ ਖੇਡ ਦੇ ਕਬੱਡੀਆਂ। ਚੱਲ ਵੀ ਪਾ ਵੀ ਗੱਭਰੂ ਕਬੱਡੀ, ਇਹ ਥੱਲੇ ਬਣੇ ਵੇਖਦੇ ਵੀ ਨੌਜਵਾਨ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਮੈਦਾਨ ਦੇ ਅੰਦਰ ਪਾਈ ਹੋਈ ਕਬੱਡੀ ਹੈ। ਇਸ ਸਮੇਂ ਨੌਜਵਾਨ ਖਿਡਾਰੀ ਕਬੱਡੀ ਪਾ ਰਿਹਾ ਹੈ, ਬੇਅੰਤ ਹੈ, ਰਾਉਕੇ ਪਿੰਡ ਹੈ ਗੱਭਰੂ ਦਾ, ਚਾਰ ਜੱਫੀ ਦੇਖਦੇ ਵੀ ਸਿਮ ਹੈ, ਇੱਧਰ ਨਾਲ ਵੇਖਦੇ ਫੌਜੀ ਹੈ, ਦੂਸਰੇ ਪਾਸੇ ਬੂਟਾ ਤੇ ਗੁਰਪ੍ਰੀਤ ਹੈ, ਲਓ ਸੇਮਾ ਦੇਖਦੇ ਵੀ ਭਲੂਰ ਪਿੰਡ ਦਾ, ਦੂਸਰੇ ਪਾਸੇ ਵੇਖਦੇ ਬੇਅੰਤ ਰਾਉਕਿਆਂ ਦਾ ਹੈ, ਦੋਨੋਂ ਗੱਭਰੂ ਕਨੇਡਾ ਖੇਡੇ ਹੈ ਤੇ ਪੁਆਇੰਟ ਜਿਹੜਾ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੈ। ਲਓ ਜੱਗਾ ਇਸ ਸਮੇਂ ਦੇਖਦੇ ਵੀ ਪੂਜਦਾ ਪਸੀਨਾ ਤਾਣਦਾ ਸੀਨਾ, ਪਾਸੇ ਹਰਜੀ ਸ਼ਕੀਨਾ ਪੈਂਦੀ ਹੋਈ ਕਬੱਡੀ ਹੈ। ਪੰਜਾਬ ਲਾਈਵ ਵਨ ਦੇ ਜ਼ਰੀਏ ਪੂਰੀ ਦੁਨੀਆ 'ਚ ਲਾਈਵ ਦਿਖਾਇਆ ਜਾ ਰਿਹਾ ਹੈ ਅੱਜ ਦਾ ਕਬੱਡੀ ਟੂਰਨਾਮੈਂਟ ਹੈ। ਲਓ ਗਜਨਵਾਲੇ ਦੇ ਖੇਡ ਮੈਦਾਨ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਨੇ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੀਆਂ, ਲਓ ਰਾਉਕੇ ਤੇ ਦੇਖਦੇ ਵੀ ਪੁਆਇੰਟ ਜਿਹੜਾ ਆਲਮ ਵਾਲੇ ਦਾ ਜਮੇਰ ਨੌਜਵਾਨ ਦੇਖਦੇ ਇਸ ਸਮੇਂ ਫੈਸਲਾ ਕਰਦਾ ਹੈ ਵੀ ਪੁਆਇੰਟ ਧਾਵੀ ਦਾ ਹੈ, ਪੁਆਇੰਟ ਭਲੂਰ ਦੀ ਟੀਮ ਦਾ। ਚੱਲ ਵੀ ਨੌਜਵਾਨ ਪਾ ਵੀ ਕਬੱਡੀ, ਇਧਰਲੇ ਬੰਨੇ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਲਓ ਦੇਖਦੇ ਵੀ ਪੈਂਦੀ ਹੋਈ ਕਬੱਡੀ ਹੈ ਕਿ ਟੀਵੀ ਅਖਬਾਰਾਂ ਵਿੱਚ ਨਾ ਬੋਲਦਾ, ਇੱਕ ਪਿੰਡ ਨਹੀਂ ਥਾਂ ਥਾਂ ਬੋਲਦਾ, ਕਿਹਦਾ ਪੁੱਤ ਪੋਤਾ ਕਿਹੜਾ ਪਿੰਡ ਯੋਧਿਆ ਚੰਡਿਆ ਹੋਇਆ ਹੈ ਕਿਹੜੇ ਕੋਚ ਮਹਾਨ ਦਾ, ਤੇ ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ ਨਾ ਉੱਚਾ ਹੋ ਜੇ ਸਾਰੇ ਖਾਨਦਾਨ ਦਾ, ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ ਨਾ ਉੱਚਾ ਹੋ ਜੇ ਸਾਰੇ ਖਾਨਦਾਨ ਦਾ, ਸਾਰੇ ਖਾਨਦਾਨ ਦਾ ਨਾ ਉੱਚਾ ਆਖਦਾ ਵੀ ਅਗਲਾ ਫਲਾਨਾ ਸਿਉਂ ਦਾ ਪੁੱਤ ਹੈ,
ਇਧਰਲੇ ਬੰਨੇ ਵੇਖ ਰਹੇ ਜਿੰਦਰ ਭਾਣੇ ਪਿੰਡ ਦਾ ਦੂਸਰੇ ਪਾਸੇ ਡਬਲ ਟੱਚ ਹੈ ਪੁਆਇੰਟ ਜਿਹੜਾ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ ਪੁਆਇੰਟ ਭਲੂਰ ਦਾ ਹੈ ਅਗਲੇ ਟੀਮਾਂ ਜਿਹੜੀਆਂ ਤਿਆਰ ਰਹਿਣ ਮੇਰੇ ਵੀਰ ਇਸ ਤੋਂ ਅਗਲੇ ਮੈਚ ਦੇ ਲਈ ਔਰ ਨਾਲ ਹੀ ਮੇਰਾ ਵੀਰ ਸੁੱਖਾ ਕੜਿਆਲ ਉਹ ਵੀ ਗਰਾਊਂਡ ਵੱਲ ਨੂੰ ਆਵੇ ਸੁੱਖਾ ਕੜਿਆਲ ਕਲੀ ਵਾਲਾ ਵੀਰ ਅਕਵਾਲ ਸਿੰਘ ਬਾਈ ਇਹ ਕਲੀ ਪਾ ਦੇ ਇੱਧਰ ਵੱਡੀਆਂ ਜ਼ਿੰਮੇਵਾਰੀਆਂ ਸਾਰੇ ਹੀ ਸਾਡੇ ਦਾਨੀ ਸੱਜਣਾਂ ਦਾ ਵੀ ਧੰਨਵਾਦ ਹੈ ਇਧਰਲੇ ਬੰਨੇ ਵੇਖਦੇ ਵੀ ਪਾਈ ਹੋਈ ਕਬੱਡੀ ਹੈ ਖੇਡ ਮੈਦਾਨ ਦੇ ਅੰਦਰ ਬੇਅੰਤ ਇੱਕ ਨਿਧਾ ਵਾਲੀ ਆ ਪ੍ਰਸਿੱਧ ਹੈ ਇੱਕ ਆਹ ਦੇਖਦੇ ਵੀ ਇਸ ਸਮੇਂ ਨੌਜਵਾਨ ਇੱਕ ਸਾਡਾ ਵੀਰ ਬਘੇਲੇ ਵਾਲਾ ਬੇਅੰਤ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਤੇ ਪੁਆਇੰਟ ਜਿਹੜਾ ਰਾਊਕਿਆਂ ਦੇ ਬੇਅੰਤ ਦਾ ਇਸ ਸਮੇਂ ਪੁਆਇੰਟ ਜਿਹੜਾ ਰਾਊਕਿਆਂ ਦੇ ਹਿੱਸੇ ਇਸੇ ਨਾਲ ਮੁਕਾਬਲਾ ਜਿਹੜਾ ਸਮਾਪਤ ਹੋ ਗਿਆ ਹੈ ਚੱਲਦੇ ਹੋਏ ਮੈਚ ਦੇ ਵਿੱਚ ਜਿਹੜਾ ਪੁਆਇੰਟਾਂ ਦਾ ਲੇਖਾ ਜੋਖਾ ਹੈ ਰਾਊਕੇ ਸਾਢੇ ਅੱਠ ਤੇ ਭਲੂਰ ਸੱਤ ਇਹਦੇ ਚੋਂ ਰਾਊਕੇ ਜਿੱਤ ਗਏ ਜੀ ਇਸ ਮੁਕਾਬਲੇ ਵਿੱਚੋਂ ਰਾਊਕੇ ਜਿੱਤ ਗਏ ਜੀ ਲੋ ਇੱਧਰ ਸਾਡੇ ਸਤਨਾਮ ਸਿੰਘ ਜੀ ਸਰਪੰਚ ਬਹੁਤ ਸਾਰਾ ਮਾਣ ਪਿਆਰ ਬੋਲਾਂ ਤੋਂ ਖੁਸ਼ ਹੋ ਕੇ ਭੇਜਦੇ ਨੇ ਮਿਹਰਬਾਨੀ ਸ਼ੁਕਰੀਆ ਆਓ ਸਾਪੂ ਵਾਲਾ ਤੇ ਝੰਡੇ ਵਾਲਾ ਲਓ ਆਓ ਹੁਣ ਮੈਚ ਜਿਹੜਾ ਝੰਡੇ ਆਣਾ ਵਰਸੀ ਚ ਸਾਫੂ ਵਾਲੇ ਦੀਆਂ ਟੀਮਾਂ ਦਾ ਇਹਨਾਂ ਮੈਚਾਂ ਦੀ ਕਮੈਂਟਰੀ ਦੇ ਲਈ ਮੇਰਾ ਵੀਰ ਸੁੱਖਾ ਕੜਿਆਲ ਅਗਲੀ ਗੱਲ ਇਸ ਮਾਈਕ ਦੇ ਉੱਪਰੋਂ ਹੈਲੋ ਹਾਂਜੀ ਸਾਡੇ ਕੋਲ ਇੱਕ ਚਾਬੀ ਆਈ ਹੈ ਜੀ ਕਿਸੇ ਦੀ ਮਹਿੰਦਰਾ ਗੱਡੀ ਦੀ ਉਹ ਸਾਡੇ ਕੋਲ ਸਟੇਜ ਤੇ ਪਹੁੰਚ ਚੁੱਕੀ ਹੈ ਜਿਹੜੇ ਵੀਰ ਦੀ ਵੀ ਚਾਬੀ ਗੁੰਮ ਹੋਈ ਆਪਾਂ ਆਪਣੀਆਂ ਜੇਬਾਂ 'ਚ ਹੱਥ ਮਾਰ ਕੇ ਦੇਖ ਸਕਦੇ ਹੋ ਮਹਿੰਦਰਾ ਗੱਡੀ ਦੀ ਚਾਬੀ ਹੈ ਕਿਸੇ ਦੀ ਉਹ ਸਟੇਜ ਤੋਂ ਆ ਕੇ ਲਿਜਾ ਸਕਦੇ ਹੋ ਵਾਰੀ ਅਸੀਂ ਫਿਰ ਤੋਂ ਧੰਨਵਾਦ ਕਰਦੇ ਸਾਡੇ ਸਾਰੇ ਹੀ ਪ੍ਰਵਾਸੀ ਪੰਜਾਬੀ ਭਰਾਵਾਂ ਦਾ ਸੁਖਰਾਜ ਸਿੰਘ ਜੀ ਰਾਜਾ ਕੈਨੇਡਾ ਨਾਲ ਪੰਮੀ ਗੋਲੇਵਾਲਾ ਜੀ ਬਲਦੇਵ ਸਿੰਘ ਜੀ ਟੋਰਾਂਟੋ ਨਾਲ ਹੀ ਸਾਡੇ ਅਮਰਦੀਪ ਸਿੰਘ ਜੀ ਢਿੱਲੋਂ ਜਸਵੀਰ ਸਿੰਘ ਜੀ ਸੀਰਾ ਢਿੱਲੋਂ ਨਾਲ ਹੀ ਸਾਡੇ ਸੁਖਮੰਦਰ ਸਿੰਘ ਜੀ ਹਾਂਗਕਾਂਗ ਵਾਲੇ ਇਹਨਾਂ ਸਾਰੇ ਹੀ ਸਾਡੇ ਦਾਨੀ ਸੱਜਣ ਨਾਲ ਹੀ ਗੀਚਾ ਰਿੱਕੀ ਨਾਲ ਹੀ ਸਾਡਾ ਵੀਰ ਹਰਜੀਤ ਤਾਰੀ ਇੰਗਲੈਂਡ ਵਾਲਾ ਸਾਡੇ ਹਰਮੇਸ਼ ਸਿੰਘ ਜੀ ਲੇਲਨਾ ਔਰ ਸਾਡੇ ਗੋਲੂ ਇਟਲੀ ਤੋਂ ਸਾਡਾ ਵੀਰ ਸਾਰੇ ਹੀ ਸਾਡੇ ਸਤਿਕਾਰਯੋਗ ਸੱਜਣ ਹੈ ਨਾਲ ਹੀ ਉਧਰ ਅਮਰਜੀਤ ਸਿੰਘ ਜੀ ਪਾਲੀ ਬਰਾੜ ਉਹਨਾਂ ਦੇ ਵੀ ਸਮੁੱਚੇ ਪਰਿਵਾਰ ਦਾ ਵੱਡਾ ਯੋਗਦਾਨ ਹੈ ਸਾਰੇ ਹੀ ਸਾਡੇ ਸਮੁੱਚੀ ਗ੍ਰਾਮ ਪੰਚਾਇਤ ਲਵਲੀ ਸਰਪੰਚ ਜੀ ਸਤਨਾਮ ਸਿੰਘ ਜੀ ਸਰਪੰਚ ਸੂਬੇਦਾਰ ਗੁਰਦੀਪ ਸਿੰਘ ਜੀ ਸਾਡੇ ਪ੍ਰਬੰਧਕ ਕਮੇਟੀ ਬਾਈ ਨੈਮ ਢਿੱਲੋਂ ਜੀ ਉੱਧਰ ਸਾਡੇ ਵੀਰ ਦੇਵ ਖੋਸਾ ਜੀ ਸਾਰੇ ਹੀ ਸਾਡੇ ਸਤਿਕਾਰਯੋਗ ਸੱਜਣ ਕੁਲਦੀਪ ਘੈਂਟ ਨਾਲ ਹੀ ਸਾਡੇ ਵੀਰ ਲਾਲੀ ਬਰਾੜ ਜੀ ਗੋਲਾ ਨੰਬਰਦਾਰ ਕੀਰਤਨ ਖੋਸਾ ਜਿੰਮੀ ਲੇਲਨਾ ਸਾਰੇ ਸਾਡੇ ਵੀਰ ਗੁਰਚਰਨ ਸੁਖਚੈਨ ਸਿੰਘ ਜੀ ਚੈਨਾ ਮੈਂਬਰ ਸਾਡੇ ਇਹ ਸਾਰੇ ਸਾਡੇ ਟੂਰਨਾਮੈਂਟ ਪ੍ਰਬੰਧਕ ਕਮੇਟੀ ਦਾ ਧੰਨਵਾਦ ਹੈ ਜੀ ਅਗਲੀ ਗੱਲ ਸੁੱਖਾ ਕੜਿਆਲ ਮੇਰਾ ਵੀਰ ਇਸ ਮਾਈਕ ਦੀ ਇਸ ਗਰਾਊਂਡ ਦੇ ਵਿੱਚੋਂ ਬਾਈ ਜੀ ਜਿਹੜੇ ਪਲੇਅਰ ਖੇਡ ਹਟਿਆ ਪਲੀਜ਼ ਉਹ ਗਰਾਊਂਡ ਚੋਂ ਬਾਹਰ ਆ ਜਾਣ ਭਲੂਰ ਵਾਲਿਓ ਆ ਜਾਓ ਯਾਰ ਵੀਰੇ ਜਿਹੜੀਆਂ ਟੀਮਾਂ ਦਾ ਮੈਚ ਹੋ ਗਿਆ ਉਹ ਟੀਮਾਂ ਪਲੀਜ਼ ਗਰਾਊਂਡ 'ਚੋਂ ਬਾਹਰ ਆ ਜਾਣ ਜਿਹੜੀਆਂ ਐਡਵਾਂਸ ਪਲੇਅਰ ਨੇ ਜਿਹੜੇ ਉਹ ਮੇਰੇ ਵੀ ਜਾਂ ਤਾਂ ਬਹਿ ਜਾਓ ਜਾਂ ਗਰਾਊਂਡ ਤੋਂ ਬਾਹਰ ਹੋ ਕੇ ਵਾਰਮ ਅਪ ਹੋਣ ਹੈਲੋ ਬਹੁਤ ਬਹੁਤ ਧੰਨਵਾਦ ਪ੍ਰਬੰਧਕ ਵੀਰਾਂ ਦਾ
ਥੋੜੀ ਜਿਹੀ ਜੋ ਘਟਾ ਦੇ ਮੇਰਾ ਵੀਰ ਕਿੱਕਰ ਸਾਊਂਡ ਸਰਵਿਸ ਲਾਉਦੀ ਗਿੱਲ ਆਖਦੇ ਨੇ ਇਸ ਨੌਜਵਾਨ ਨੂੰ ਬਹੁਤੀ ਵਧੀਆ ਖਿਡਾਰੀ ਝੰਡਿਆਣੇ ਦੀ ਧਰਤੀ ਦਾ ਔਰ ਦੂਜੇ ਪਾਸੇ ਮੇਰੇ ਵੀਰੋ ਡੱਕਣ ਦੀ ਜਿਹੜੀ ਗੱਲ ਹੋ ਚੁੱਕੀ ਹੈ ਗੁੱਟ ਫੜਿਆ ਹੋਇਆ ਔਰ ਜੱਫਾ ਵੇਖਣਾ ਵੀ ਕਿਹਦੀ ਇਹ ਪੁਆਇੰਟ ਜਿਹੜਾ ਇਸ ਵਕਤ ਜਾਫੀ ਦੇ ਹਿੱਸੇ ਦੇ ਵਿੱਚ ਰੁੜਦਾ ਹੋਇਆ ਨਾਲ ਹੀ ਮਹਿਣਾ ਤੇ ਰਾਊ ਵਾਲ ਮਾਲਾ ਕਲਾ ਤੇ ਚੜਿਕ ਵੀ ਲਾਉਦੀ ਗੋਰਾ ਇੱਕ ਮਿੰਟ ਹਾਂਜੀ ਇਸ ਰਾਊਂਡ ਤੋਂ ਬਾਅਦ 72 ਕਿਲੋ ਦੀਆਂ ਟੀਮਾਂ 72 ਕਿਲੋ ਭਾਰ ਦੀਆਂ ਟੀਮਾਂ ਜਿਹੜੀਆਂ ਫਾਈਨਲ ਮੈਚ ਲਈ ਚੰਦ ਪੁਰਾਣਾ ਤੇ ਕੋਟ ਸੁਖੀਆ ਤੇ ਚੰਦ ਪੁਰਾਣਾ ਵੀ ਟੀਮਾਂ ਤਿਆਰ ਨੇ ਇਸ ਰਾਊਂਡ ਤੋਂ ਬਾਅਦ ਇੱਕ ਮੈਚ ਬਾਕੀ ਮੈਨੂੰ ਲੱਗਦਾ ਸੁੱਖਾ ਜੀ ਇਸ ਤੋਂ ਬਾਅਦ ਫਾਈਨਲ ਦੀਆਂ ਟੀਮਾਂ ਚੰਦ ਪੁਰਾਣਾ ਤੇ ਕੋਟ ਸੁਖੀਆ ਥੈਂਕ ਯੂ ਜੀ ਲਾਲਜੀ ਸਾਹਮਣੇ ਫਿਰ ਕਬੱਡੀ ਪਾਉਣ ਚੱਲਿਆ ਛੋਟਾ ਵੀਰ ਸਾਹਮਣੇ ਦੇਖ ਰਿਹਾ ਵੀ ਚਾਰ ਖਿਡਾਰੀ ਖੜੇ ਨੇ ਔਰ ਦੇਖਣਾ ਵੀ ਇਹਨਾਂ ਚੋਂ ਕੌਣ ਇਸ ਵਕਤ ਟੱਚ ਕਰੇਗਾ ਰਾਜਾ ਟੁੱਟ ਕੇ ਪੈਣ ਦੀ ਕੋਸ਼ਿਸ਼ ਕਰਦਾ ਪਰ ਨਹੀਂ ਅੰਕ ਮੇਰੇ ਵੀਰੋ ਦੇਖਣਾ ਵੀ ਫਿਰ ਪਹਿਲਾਂ ਹੀ ਟੱਚ ਹੋ ਚੁੱਕਾ ਔਰ ਅੰਕ ਦੇਖਣਾ ਵੀ ਕਿਹੜੇ ਚੂਬਰ ਦੇ ਹਿੱਸੇ ਦੇ ਵਿੱਚ ਜੁੜੇਗਾ ਪੰਜਾਬ live1.com ਦੇ ਜ਼ਰੀਏ ਜਿਹਦੇ ਵੀ ਅੱਜ ਵੀਰ ਇੱਥੇ ਜੁੜੇ ਨੇ ਸਾਰਿਆਂ ਦਾ ਧੰਨਵਾਦ ਹੈ ਲਾਉਦੀ ਇਹਨੂੰ ਗੇਜੀ ਆਖਦੇ ਨੇ ਸਵਰਗਵਾਸੀ ਸਰਦਾਰ ਜਰਨੈਲ ਸਿੰਘ ਦਾ ਪੁੱਤਰ ਮਾਤਾ ਬਲਵਿੰਦਰ ਕੌਰ ਦੀ ਅੱਖ ਦਾ ਤਾਰਾ ਮੇਰੇ ਵੀਰੋ ਦੇ ਸਾਹਮਣੇ ਗੋਰੇ ਨੇ ਜਿਹੜੀ ਕੋਸ਼ਿਸ਼ ਕੀਤੀ ਹੈ ਪਰ ਪੁਆਇੰਟ ਜਿਹੜਾ ਗੇਜੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਔਰ ਮੈਂ ਧੰਨਵਾਦ ਕਰਦਾ ਹਾਂ ਸਾਡੇ ਵੀਰ ਦਿਲਬਾਗ ਗੱਜਣਵਾਲ ਰੇਪੀ ਵਿਰਾਟ ਗੱਜਣਵਾਲ ਸਾਡੇ ਪ੍ਰੈਜੀਡੈਂਟ ਸਾਡੇ ਇਸ ਕਲੱਬ ਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਲਓ ਜੀ ਸਾਹਮਣੇ ਗਿੱਲ ਨੇ ਕਬੱਡੀ ਪਾ ਦਿੱਤੀ ਹੈ ਗਿੱਲ ਵੇਖਣਾ ਵੀ ਪੁਆਇੰਟ ਲੈ ਕੇ ਆਵੇਗਾ ਜਾਂ ਨਹੀਂ ਇਹ ਦੇਖਣਾ ਵੀ ਕੌਣ ਟੱਚ ਕਰੇਗਾ ਵਾਹ ਸੱਜਣਾ ਬਹੁਤ ਹੀ ਵਧੀਆ ਪੁਆਇੰਟ ਜਿਹੜਾ ਰੇਡਰ ਦਾ ਅਗਲੀ ਕਬੱਡੀ ਗੋਰਾ ਪਾਉਣ ਦੇ ਲਈ ਵਾਧਾ ਹੋਇਆ ਕਹਿੰਦੇ ਨੇ ਵੀ ਸਰਦਾਰ ਜਗਰੂਪ ਸਿੰਘ ਦਾ ਪੁੱਤਰ ਹੈ ਔਰ ਦੇਖਣਾ ਵੀ ਮਾਤਾ ਰਣਜੀਤ ਕੌਰ ਦੀ ਅੱਖ ਦਾ ਤਾਰਾ ਪਲੱਸ ਟੂ ਪਾਸ ਕੀਤੀ ਹੋਈ ਹੈ ਗੋਰੇ ਦੀ ਪਈ ਹੋਈ ਕਬੱਡੀ ਮੇਰੇ ਵੀਰੇ ਬਹੁਤ ਹੀ ਸੋਹਣੀ ਖੇਡ ਦਾ ਮਾਲਕ ਹੈ ਗੋਰੇ ਨਾਲ ਗੋਰਾ ਮੇਰੇ ਵੀਰੇ ਖਹਿ ਗਿਆ ਔਰ ਦੇਖਣਾ ਵੀ ਪੁਆਇੰਟ ਕਿਹਦੇ ਹਿੱਸੇ ਦੇ ਵਿੱਚ ਪੁਆਇੰਟ ਗੋਰੇ ਦਾ ਲਾਲ ਦੀ ਮੈਂ ਬੇਨਤੀ ਕਰਦਾ ਪ੍ਰਬੰਧਕ ਵੀਰਾਂ ਨੂੰ ਬਈਦੀ ਆ ਲਿਸਟ ਜਿਹੜੀ ਥੱਲੇ ਹੈ ਵੀ ਬੋਲਣੀ ਸਾਰੀ ਲਿਸਟ ਜੀ ਖਿਡਾਰੀ ਵੀਰ ਆ ਕੇ ਪੁੱਛਦੇ ਨੇ ਜੀ ਚੰਦ ਨਵਾਂ ਤੇ ਲੰਘਿਆ ਨੇ ਖੁਰਦ ਦਾ ਬੈਚ ਲਾਲ ਜੀ ਸਾਹਮਣੇ ਗੇਜੀ ਨੇ ਫਿਰ ਕਬੱਡੀ ਪਾ ਦਿੱਤੀ ਹੈ ਸਾਡੇ ਖੇਡ ਪ੍ਰਮੋਟਰ ਜਗਰਾਜ ਬਰਾੜ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਮਾਲਟਨ ਵੈਲੀ ਵਾਲੇ ਬਹੁਤ ਬਹੁਤ ਧੰਨਵਾਦ ਨਾਲ ਹੀ ਧੰਨਵਾਦ ਕਰਦਾ ਹਾਂ ਸਾਡਾ ਵੀਰ ਧੰਨ ਵੈਰੋਗੀ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਡਮਿੰਟਨ ਵਾਲੇ ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਟਰੋਲੀ ਦੇ ਖੇਡ ਕਬੱਡੀ ਕੱਪ ਤੇ ਸਾਡੇ ਛੋਟੇ ਵੀਰ ਨੂੰ ਹੀਰੋ ਹਾਂਡਾ ਦੇ ਕੇ ਸਨਮਾਨਿਤ ਕੀਤਾ ਮੋਟਰਸਾਈਕਲ ਦੇ ਨਾਲ ਔਰ 10 ਨੂੰ ਵੀ ਮਾਨ ਸਨਮਾਨ ਦੇਣੇ ਨੇ ਜਗਰਾਓ ਦੇ ਕੱਪ ਤੇ ਮੋਟਰਸਾਈਕਲ ਦੇ ਨਾਲ ਬਹੁਤ ਮਿਹਰਬਾਨੀ ਹੈ ਲਓ ਜੀ ਨਾਲ ਹੀ ਮੈਂ ਬੇਨਤੀ ਕਰਦਾ ਚੰਦ ਪੁਰਾਣਾ ਤੇ ਲੰਗਿਆਣਾ ਖੁਰਦ ਚੜਿਕ ਬੀ ਤੇ ਮਾਲਾ ਕਲਾ ਮਹਿਣਾ ਤੇ ਰਾਊਵਾਲ
ਹਾਂਜੀ ਦਿਲਬਾਗ ਸਾਡਾ ਵੀਰ ਦਿਲਬਾਗ ਸਟੇਜ ਤੇ ਰਿਪੋਰਟ ਕਰੇ ਜੀ ਦਿਲਬਾਗ ਲਾਲ ਜੀ ਸਾਹਮਣੇ ਲੱਖਾਂ ਆਖਦੇ ਨੇ ਸਰਦਾਰ ਗੁਰਜੀਤ ਸਿੰਘ ਦਾ ਪੁੱਤਰ ਹੈ ਬਹੁਤ ਸੋਹਣੀ ਕਬੱਡੀ ਖੇਡਦਾ ਅੰਕ ਲੈ ਕੇ ਆਪਣੇ ਪਾਲੇ ਵੱਲ ਵਧੇ ਚੱਲ ਵੀ ਸੱਜਣਾ ਪਾ ਫਿਰ ਕਬੱਡੀ ਕਹਿੰਦੇ ਨੇ ਵੀ ਸੋਹਣੀ ਖੇਡ ਵਿਖਾਉਣ ਵਾਲੇ ਦੀ ਵੱਖਰੀ ਦੀ ਪਹਿਚਾਨ ਬਣ ਜਾਂਦੀ ਹੈ ਔਰ ਦੇਖਣਾ ਵੀ ਚਾਰ ਭਰਾ ਔਰ ਦੇਖਣਾ ਵੀ ਜੱਫੇ ਦਾ ਮੁੱਲ ਮੁੜਦਾ ਹੈ ਜਾਂ ਨਹੀਂ ਮੁੜਦਾ ਕਿਉਂਕਿ ਖਿਡਾਰੀ ਦਾ ਜਿਹੜਾ ਸਰੀਰ ਹੈ ਬੜਾ ਹੌਲਾ ਹੈ ਅਗਲੀਆਂ ਟੀਮਾਂ ਜਿਹੜੀਆਂ ਬਾਈ ਜੀ ਗਰਾਊਂਡ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਹਾਜ਼ਰ ਨੇ ਚੜਿਕ ਮਾਲਾ ਕਲਾਂ ਮਹਿਣਾ ਤੇ ਰਾਉਵਾਲ ਨਾਲ ਹੀ ਚੰਦ ਪੁਰਾਣਾ ਤੇ ਲੰਗਿਆਣਾ ਖੁਰਦ ਲਓ ਜੀ ਸਾਡਾ ਵੀਰ ਕਹਿੰਦਾ ਵੀ ਝੰਡਿਆਣੇ ਦੇ ਅੰਕ ਨੇ 5.5 ਸਾਫੂ ਵਾਲੇ ਦੇ ਅੰਕ ਨੇ 8 ਹਾਂਜੀ ਇੱਧਰ ਮੇਰਾ ਵੀਰ ਬਲਵਿੰਦਰ ਕੰਡਿਆਲ ਵਾਲਾ ਜਿਹੜਾ ਵੀਰ ਅੱਖਾਂ ਤੋਂ ਮਨਾਖਾ ਹੈ ਇਹਨੇ ਜਿਹੜੀ ਪੱਗ ਬੰਨ ਕੇ ਦਿਖਾਉਣੀ ਹੈ ਇਹਦਾ ਵੀ ਮਾਨ ਸਨਮਾਨ ਕਰਨਾ ਹੈ ਬਾਬੂ ਮੁਦਕੀ ਵਾਲਾ ਸਾਡਾ ਵੀਰ ਮੁਦਕੀ ਵਾਲੇ ਗਿੰਦੇ ਨੂੰ ਬੁਲਾ ਰਿਹਾ ਹੈ ਗਿੰਦਾ ਮੁਦਕੀ ਵਾਲਾ ਬੱਬੂ ਨੂੰ ਮਿਲੇ ਹਾਂਜੀ ਕੌਣ ਜਿੱਤਿਆ ਸੁੱਖਾ ਜੀ ਸਾਫੂ ਵਾਲਾ ਜਿੱਤ ਗਿਆ ਸਰ ਜੀ ਮਿਹਰਬਾਨੀ ਹਾਂਜੀ 11 ਤੇ 12 ਫਰਵਰੀ ਜਿਹੜੀ ਚੰਦ ਪੁਰਾਣੇ ਦੇ ਕਬੱਡੀ ਟੂਰਨਾਮੈਂਟ ਦੀ ਹੈ ਜਿੱਥੇ ਸੁਰਖਪੁਰੀ ਦੁੱਲੇ ਵਰਗੇ ਜਲਾਲਪੁਰ ਦੀ ਧਰਤੀ ਦਾ ਪਾਲਾ ਸੁੱਖਾ ਪੰਡਾਲ ਗੱਗੀ ਖੀਰਾਂ ਵਾਲੀ ਦਾ ਸੋਨੂੰ ਜੰਪ ਵਰਗੇ ਸੰਦੀਪ ਸੁਰਖਪੁਰੀ ਸ਼ੀਰਾ ਪਿੱਥੋ ਵਾਲਾ ਏਕਮ ਹਠੂਰ ਗੁਰਵਿੰਦਰ ਕਾਲਮਾ ਵਾਲਾ ਮਹਰਸੀਆਂ ਦੇ ਕੁਲਜੀਤੇ ਦੀਆਂ ਗੱਲਾਂ ਹੋਣਗੀਆਂ ਦੁਨੀਆਂ ਦੇ ਪ੍ਰਸਿੱਧ ਮਹਾਰਥੀ ਕਬੱਡੀ ਦੇ ਖਿਡਾਰੀ ਪੁੱਜਣਗੇ 11 ਤੇ 12 ਫਰਵਰੀ ਜਿਹੜੀ ਚੰਦ ਪੁਰਾਣੇ ਦੇ ਕਬੱਡੀ ਕੱਪ ਦੀ 4-5 ਤੇ 6 ਤਰੀਕ ਬਾਈ ਰਾਮ ਸਿੰਘ ਜੀ ਹੁਣੀ ਪੁੱਜੇ ਨੇ ਭੇਖੇ ਦੇ ਕਬੱਡੀ ਕੱਪ ਦੀ ਹੈ 4-5 ਤੇ 6 ਤਰੀਕ ਦੇ ਬਰਥਡੇ ਸਦੇ ਭੇਖੇ ਵਾਲੇ ਵੀਰ ਦੇ ਰਹੇ ਨੇ 3-4 ਤੇ 5 ਤਰੀਕ ਮੇਰੇ ਵੀਰ ਝੰਡੇ ਵਾਲੇ ਦੀ ਆਰ ਜਿੱਥੇ ਕਹਿੰਦੇ 1 ਤਰੀਕ ਨੂੰ ਬੋਤੀਆਂ ਵਾਲੇ ਦੀ ਧਰਤੀ ਦੇ ਕਬੱਡੀਆਂ ਪੈਣਗੀਆਂ ਔਰ 12-13 ਤੇ 14 ਚੁੱਪ ਕੀਤੀ ਦੀ 16-17 ਤੇ 18 ਤਰੀਕ ਕੋਕਰੀ ਦੇ ਕਬੱਡੀ ਕੱਪ ਦੀ ਹੈ ਲਾਲ ਜੀ ਬਹੁਤ ਹੀ ਸੋਹਣਾ ਮੈਚ ਲਓ ਜੀ ਮੈਚ ਜਿਹੜਾ ਤੁਹਾਡੇ ਸਾਹਮਣੇ ਸ਼ੁਰੂ ਹੋਇਆ ਹੈ ਮਾਲਾ ਤੇ ਚੜਿਕ ਵੀ ਮਾਲੇ ਦੀ ਜਿਹੜੀ ਟੀਮ ਹੈ ਇਹ ਮੇਰੇ ਵੀਰੋ ਖੇਤਾਂ ਵਾਲੀ ਸਾਈਡ ਕਹਿ ਲਈਏ ਤੇ ਸਕੂਲ ਵਾਲੀ ਸਾਈਡ ਜਿਹੜੀ ਟੀਮ ਹੈ ਚੜਿਕ ਵੀ ਦੀ ਲਓ ਜੀ ਐਸ ਗੱਭਰੂ ਨੂੰ ਮਨਪ੍ਰੀਤ ਆਖਦੇ ਨੇ ਮਨੂ ਦੇ ਨਾਂ ਨਾਲ ਜਾਣਿਆ ਜਾਂਦਾ ਸਰਦਾਰ ਕੁਲਵੰਤ ਸਿੰਘ ਦਾ ਪੁੱਤਰ ਮਾਤਾ ਕਰਮਜੀਤ ਕੌਰ ਦੀ ਅੱਖ ਦਾ ਤਾਰਾ ਨੰਬਰਦਾਰ ਪਰਿਵਾਰ ਦਾ ਦੱਦਾ ਹੂਰ ਦਾ ਹੈ ਮੇਰੇ ਵੀਰੋ ਸਾਡਾ ਵੀਰ ਮਨ ਨੂੰ ਬਹੁਤ ਸੋਹਣਾ ਪੁਆਇੰਟ ਲੈ ਕੇ ਇਸ ਵਕਤ ਆਪਣੇ ਪਾਲੇ ਵੱਲ ਵਧਦਾ ਹੋਇਆ ਕਹਿੰਦੇ ਨੇ ਵੀ ਚੜਿਕ ਪਿੰਡ ਬੜਾ ਮਸ਼ਹੂਰ ਹੈ ਜਿੱਥੋਂ ਦੇ ਖੇਡ ਪ੍ਰਮੋਟਰ ਵੀ ਨੇ ਔਰ ਨਾਲ ਹੀ ਮੇਰੇ ਵੀਰੋ ਜਿੱਥੋਂ ਦੇ ਕੋਚ ਵੀ ਨੇ ਸਾਹਮਣੇ ਇਸ ਵਕਤ ਜੱਫਾ ਲੱਗਿਆ ਹੋਇਆ ਤੈਨੂੰ ਹਿੱਕ ਦੇ ਜ਼ੋਰ ਤੇ ਲਾਇ ਜਾਣਾ ਗੱਲ ਛੱਡਣੀ ਨਹੀਂ ਨਸੀਬਾਂ ਤੇ ਅਜਮੇਰ ਕਹਿੰਦਾ ਵੀ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਦੇ ਵਿੱਚ ਹੈ ਲਾਉਦੀ ਹਰਮੇਲ ਸਿੰਘ ਜੀ ਲੈ ਲੈਣਾ ਯੂਕੇ ਵਾਲੀ ਕਹਿੰਦੇ ਨੇ ਵੀ ਬਲਰਾਜ ਜਿੰਨੇ ਵੀ ਜੱਫੇ ਲਾਵੇਗਾ ਉਹਨੇ 700 ਰੁਪਏ ਜਿਹੜੇ ਦਿੱਤੇ ਜਾਣਗੇ ਸਾਡੇ ਮਾਣਯੋਗ ਸਤਿਕਾਰਯੋਗ ਹਰਮੇਲ ਸਿੰਘ ਜੀ ਵੱਲੋਂ ਲਾਉਦੀ ਲੱਖਾਂ ਆਖਦੇ ਨੇ ਵਾਹ ਦੀ ਵਾਹ ਬਰਾੜ ਪਰਿਵਾਰ ਦਾ ਇਹ ਹੀਰਾ
ਬਹੁਤ ਹੀ ਸੋਹਣੀ ਖੇਡ ਖੇਡਦਾ ਹੈ, ਅਕੈਡਮੀਆਂ ਦੇ ਵਿੱਚ ਵੀ ਪ੍ਰਵੇਸ਼ ਕਰ ਚੁੱਕੇ ਹੈ। ਔਰ ਸਾਹਮਣੇ ਮੇਰੇ ਵੀਰੋ ਪੰਮਾ, ਕਿਤੇ ਪੰਮੇ ਧੰਜੂ ਦਾ ਜ਼ਿਕਰ ਹੁੰਦਾ, ਅੱਜ ਖੇਡ ਪ੍ਰਮੋਟਰ ਬੈਠੇ ਨੇ, ਧਾਨਾ ਵੈਰੋ ਕੇ ਬੈਠਾ ਸ਼ਹੀਦ ਭਗਤ ਸਿੰਘ ਬਾਡੀ ਕਲੱਬ ਐਡਮਿੰਟਨ ਵਾਲੇ, ਮਾਲਟਨ ਵੈਲੀ ਵਾਲੇ ਜਗਰਾਜ ਹੀ ਬੈਠੇ ਨੇ, ਔਰ ਯੂਕੇ ਵਾਲਾ ਹਰਮੇਲ ਕਹਿੰਦਾ ਵੀ ਜਿੰਨੇ ਵੀ ਜੱਫੇ ਲਾਵੇਗਾ ਬਲਰਾਜ ਦੇ ਨਾਂ ਤੇ ਤਾੜੀਆਂ ਮਾਰ ਦਿਓ ਬਾਈ ਜੀ। ਪਿੰਡ ਦਾ ਖਿਡਾਰੀ ਔਰ ਪਿੰਡ ਦੇ ਮੈਚਾਂ ਦੇ ਵਿੱਚ ਜ਼ੋਰ ਵਿਖਾਉਂਦਾ, ਅੱਜ ਇਹਨਾਂ ਗਰਾਊਂਡਾਂ ਦੇ ਵਿੱਚ ਹਿੱਕ ਵਿੱਚ ਬਲ ਹੋਵੇ, ਲੋਕੀ ਤਾਂ ਪੁੱਛਦੇ ਸਿਰਨਾਮ ਹਰਜੀਤ ਬਰਾੜ ਜਿਹੇ ਵਿਰਲੇ ਪੁੱਤ ਜੰਮਦੀਆਂ ਮਾਵਾਂ, ਹਿੱਕ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਸਿਰਨਾਮ। ਰਜਿੰਦਰ ਬਾਰ ਮਾਲਾ ਜੀ ਬਲਰਾਜ ਦੇ ਲਈ 100 ਰੁਪਈਆ ਤੇ ਹਰਮੇਲ ਸਿੰਘ ਜੀ 100 ਰੁਪਈਆ। ਲਾਓ ਜੀ ਸਰਦਾਰ ਦਰਸ਼ਨ ਸਿੰਘ ਦਾ ਪੁੱਤਰ ਸੰਧੂ ਪਰਿਵਾਰ ਦਾ, ਮਨਜੀਤ ਕੌਰ ਦੀ ਅੱਖ ਦਾ ਤਾਰਾ, ਸ਼ੂਸ਼ਕ ਦੀ ਧਰਤੀ ਦਾ ਦਲਜੀਤ, ਅੰਕ ਲੈ ਕੇ ਪਾਲੇ ਵੱਲ ਵਧੇ। ਲਾਲੀ ਪਠਾਨਗੜ ਬਲਰਾਜ ਦੇ ਲਈ 100 ਰੁਪਈਆ ਪਹੁੰਚਦਾ ਕਰ ਗਏ ਨੇ, 100 ਰੁਪਈਆ ਸਾਡੇ ਸੂਬੇਦਾਰ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਵੱਲੋਂ ਦਿੱਤਾ ਜਾਂਦਾ, ਬਹੁਤ ਬਹੁਤ ਮਿਹਰਬਾਨੀ ਹੈ। 100 ਰੁਪਈਆ ਸੂਬੇਦਾਰ ਗੁਰਦੀਪ ਸਿੰਘ ਜੀ ਸਰਪੰਚ। ਲਾਲ ਜੀ ਸਾਹਮਣੇ ਕਹਿੰਦੇ ਨੇ ਵੀ ਮਾਨੂ ਨੇ ਫਿਰ ਕਬੱਡੀ ਪਾ ਦਿੱਤੀ ਹੈ, 6 ਫੁੱਟ ਕੱਦ ਹੋਵੇ, 16 ਹੱਥੋਂ ਵੱਧ ਹੋਵੇ, ਖੇਡ ਦਾ ਕਬੱਡੀ ਹੋਵੇ ਸਿਰੇ ਦਾ ਖਿਡਾਰੀ। ਸਾਹਮਣੇ ਕਹਿੰਦੇ ਨੇ ਵੀ ਮਾਨੂ ਆਪਣੀ ਟੀਮ ਦੇ ਲਈ 1 ਅੰਕ ਦਾ ਜਿਹੜਾ ਹੋਰ ਵਾਧਾ ਕਰਦਾ ਹੋਇਆ। ਅਮਰਦੀਪ ਸਿੰਘ ਜੀ ਢਿੱਲੋਂ ਬਲਰਾਜ ਨੂੰ 100 ਰੁਪਈਆ, ਅਮਰਦੀਪ ਸਿੰਘ ਜੀ ਢਿੱਲੋਂ ਵਾਲੀ ਸਾਡਾ ਵੀਰ ਲਵਲੀ ਵੱਡੀਆਂ ਜ਼ਿੰਮੇਵਾਰੀਆਂ ਨੇ, ਵਾਜੀ ਵਾਹ ਲਾਲੀ ਬਰਾੜ ਤੇ ਲਵਲੀ ਸਾਡਾ ਵੀਰ ਜਿਹਨਾਂ ਨੂੰ ਮਾਣ ਹੈ ਇਸ ਖੇਡ ਮੇਲੇ, 100 ਰੁਪਈਆ ਬੋਲਾ ਤੋਂ ਖੁਸ਼ ਹੋ ਕੇ ਦਿੰਦੇ ਨੇ, ਬਹੁਤ ਬਹੁਤ ਧੰਨਵਾਦ ਹੈ ਸਾਡੇ ਇਹਨਾਂ ਵੀਰਾਂ ਦਾ। ਲਾਲ ਜੀ ਹਾਂਜੀ ਗਿਆਨੀ ਸਾਡਾ ਵੀਰ ਜਗਦੀਪ ਗਿਆਨੀ ਉਹ ਵੀਰ ਸਟੇਜ ਤੇ ਪਹੁੰਚੇ ਜੀ। ਲਾਲ ਜੀ ਮੈਚ ਇੱਥੇ ਸਮਾਪਤ ਹੈ, ਦੱਸੀ ਵੀਰ ਮੇਰਿਆ ਕਿਹੜੀ ਟੀਮ ਜਿਹੜੀ ਇਹਨਾਂ ਦੇ ਵਿੱਚ ਜਿੱਤ ਗਈ ਹੈ। ਹਾਂਜੀ ਮਾਲਾ ਜਿੱਤ ਗਈ ਹੈ ਮੇਰੇ ਵੀਰੋ, ਨੋਟ ਕਰੋ ਹਰਦੀਪ ਮਾਲਾ 7.5 ਜਿੱਤ ਪ੍ਰਾਪਤ ਕਰ ਚੁੱਕੀ ਹੈ। ਮਾਲਾ ਕਿਹੜੀ ਜੀ ਕਲਾਂ ਕੇ ਖੁਰਦ ਕਿਹੜੀ ਹੈ ਮਾਲਾ? ਅਗਲਾ ਮੈਚ ਬਾਈ ਜੀ ਮੇਰੇ ਕੋਲੇ ਹੈ, ਮਹਿਣਾ ਤੇ ਰਾਉਵਾਲ ਮਾਲਾ ਕਲਾਂ। ਹਾਂਜੀ 72 ਕਿਲੋ ਦੀਆਂ ਟੀਮਾਂ ਕੋਟ ਸੁਖੀਆ ਤੇ ਚੰਦ ਪੁਰਾਣਾ, ਇਹ ਟੀਮਾਂ ਜਲਦੀ ਪਹੁੰਚਣ ਫਾਈਨਲ ਮੈਚ ਲਈ, ਕੋਟ ਸੁਖੀਆ ਵਰਸੀ ਚੰਦ ਪੁਰਾਣਾ। ਲਓ ਜੀ ਬਲਰਾਜ ਆਪਣੇ ਪੈਸੇ ਲੈ ਜਾਵੇ, 500 ਮੇਰੇ ਕੋਲੇ ਪਹੁੰਚ ਗਿਆ ਟੁੱਟਵਾ, ਬਹੁਤ ਬਹੁਤ ਮਿਹਰਬਾਨੀ ਜਿਹੜੇ ਦਾਨੀ ਸੱਜਣੋਂ ਦਾ ਮਾਣ ਕਰਕੇ ਗਏ ਨੇ। ਔਰ ਨਾਲ ਹੀ ਬਾਈ ਦੀ ਰੋਟੀ ਰੋਜੀ ਦਾ ਸ਼ਿਕਾਰ ਬਲਵਿੰਦਰ ਸਿੰਘ ਬਿੰਦਾ, ਨਾਲ ਹੀ ਮੈਂ ਬੇਨਤੀ ਕਰਦਾ ਵੀ ਬਾਈ ਦੀ ਬੇਨਤੀ ਹੈ, ਬਲਵਿੰਦਰ ਸਿੰਘ ਬਿੰਦਾ ਪੱਗ ਬੰਨ ਕੇ ਦਿਖਾਉਂਦਾ ਹੋਇਆ ਆਪਣੀ ਟੀਮ ਦੇ ਲਾਉਦੀ ਓਪਨ ਦਾ ਜਿਹੜਾ ਪਹਿਲਾ ਰਾਉਂਡ ਜਿਹੜਾ ਇਹ ਸਮਾਪਤ ਕਰਨਾ ਹੈ, ਉਸ ਤੋਂ ਬਾਅਦ ਗੋਲੂ ਵੀਰਾਂ ਦਾ ਵੀ ਕਰਵਾਉਣਾ ਹੈ 70 ਦਾ।
ਸਾਡਾ ਵੀਰ ਰੈਂਪੀ ਬਰਾੜ ਬਹੁਤ ਹੀ ਪੁਰਾਣਾ ਕਮੈਂਟੇਟਰ ਹੈ ਮੇਰੇ ਵੀਰੋ 1996 ਦੇ ਵਿੱਚ ਜਦੋਂ ਸ਼ੁਰੂ ਕੀਤੀ ਕਮੈਂਟਰੀ ਸਾਡੇ ਵੀਰ ਨੇ ਬੜਾ ਨਿਮਾਣਾ ਖੱਟਿਆ ਹੈ ਰਿੰਪਾ ਬਰਾੜ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ 94 ਵਾਹ ਜੀ ਵਾਹ 1994 ਦੇ ਵਿੱਚ ਚੰਦ ਪ੍ਰਾਣਾ ਤੇ ਲੰਘਿਆਣਾ ਖੁਰਦ ਲਓ ਜੀ ਸਾਹਮਣੇ ਜੀਵਨ ਆਖਦੇ ਨੇ ਧਾਲੀਵਾਲ ਪਰਿਵਾਰ ਦਾ ਮੇਰੇ ਵੀਰੇ ਬਹੁਤ ਹੀ ਸੋਹਣੀ ਖੇਡ ਖੇਡਦਾ ਹੈ 70 ਕਿਲੋ ਦੇ ਵਿੱਚ ਬੜੇ ਜ਼ੋਰ ਵਿਖਾਏ ਨੇ ਸਾਡੇ ਇਸ ਖਿਡਾਰੀ ਨੇ ਬਹੁਤ ਹੀ ਵਧੀਆ ਖਿਡਾਰੀ ਧਾਲੀਵਾਲ ਪਰਿਵਾਰ ਦਾ ਜੀਵਨ ਅੱਗੇ ਮੇਰੇ ਵੀਰੇ ਮਨਦੀਪ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਲਾਦੀ ਦੀਪਾ ਖੋਸਾ ਨਾਰਵੇ ਤੋਂ ਸਾਡੇ ਵੀਰ ਮੈਚ ਦੇਖ ਰਹੇ ਨੇ ਨਾਲ ਹੀ ਮੈਂ ਦੱਸ ਦੇਵਾਂ ਵੀ ਮਹਿਣਾ ਬਹੁਤ ਹੀ ਸੋਹਣੀ ਟੀਮ ਮਹਿਣੇ ਦੀ ਹੈ ਇਸ ਵਕਤ ਮਹਿਣਾ ਮੇਰੇ ਵੀਰੋ ਚੜ੍ਹਦੇ ਪਾਸੇ ਹੈ ਔਰ ਵਿਰੋਧੀ ਟੀਮ ਨੂੰ ਤੁਸੀਂ ਜਾਣਦੇ ਹੋ ਗੁੱਗੂ ਬਹੁਤ ਹੀ ਵਧੀਆ ਮੁਕਾਬਲਾ ਜਿਹੜਾ ਸਾਡਾ ਵੀਰ ਗੋਲੂ ਲਿਸਟ ਲੈ ਕੇ ਗਿਆ ਲਿਸਟ ਪਹੁੰਚਦੀ ਕਰੇ ਲਓ ਜੀ ਸਾਡੇ ਪ੍ਰਬੰਧ ਵੀਰਾਂ ਵੱਲੋਂ ਬੇਨਤੀ ਹੈ ਜਿਹੜੇ ਰੇਡਰ ਨੇ ਉਹ ਬਾਕਸਾਂ ਦੇ ਵਿੱਚ ਖੜਨ ਜਿਹੜੇ ਰੇਡਰ ਨੇ ਲਓ ਜੀ ਸਾਹਮਣੇ ਪਈ ਹੋਈ ਕਬੱਡੀ ਮਹਿਣਾ ਜਿੱਥੋਂ ਦਾ ਭੋਲਾ ਬਹੁਤ ਮਸ਼ਹੂਰ ਹੈ ਜਿੱਥੋਂ ਦਾ ਕਾਲਾ ਬਹੁਤ ਮਸ਼ਹੂਰ ਹੈ ਔਰ ਆਪਣੀ ਰਾਹੂ ਵੱਲ ਲਓ ਜੀ ਸਾਹਮਣੇ ਪਈ ਹੋਈ ਕਬੱਡੀ ਮੇਰੇ ਵੀਰੋ ਜੀਵਨ ਕਬੱਡੀ ਪਾਉਂਦਾ ਹੋਇਆ ਰਾਹੂਵਾਲ ਦੇ ਵਿਹੜੇ ਪੈਂਦੀ ਹੋਈ ਕਬੱਡੀ ਪੈਂਦੀਆਂ ਨੇ ਕਬੱਡੀਆਂ ਚੜ ਚੜ ਕੇ ਦੇਖਦਾ ਜ਼ਮਾਨਾ ਸਾਰਾ ਖੜ ਖੜ ਕੇ ਲਾਲ ਦੀ ਪਹਿਲੇ ਰਾਉਂਡ ਦੇ ਜਦੋਂ ਮੈਚ ਖਤਮ ਹੋ ਗਏ ਉਦੋਂ 72 ਕਿਲੋ ਦੇ ਜਿਹੜੇ ਮੈਚ ਕਰਵਾਏ ਜਾਣੇ ਨੇ ਸਾਹਮਣੇ ਮਨਦੀਪ ਕਬੱਡੀ ਪਾਉਂਦਾ ਹੋਇਆ ਜ਼ਿਆਦਾਤਰ ਕਬੱਡੀ ਦੇ ਵਿੱਚ ਬਰਾੜ ਪਰਿਵਾਰ ਜ਼ਿਆਦਾ ਨੇ ਇੱਥੇ ਰੱਖ ਮਨਦੀਪ ਮੇਰੇ ਵੀਰੋ ਸੋਹਣੀ ਖੇਡ ਖੇਡਦਾ 70 ਕਿਲੋ ਵਜ਼ਨ ਹੋਵੇਗਾ ਇਸ ਖਿਡਾਰੀ ਦਾ ਅੱਜ ਬਹਿਜਾ ਕਰਵਾ ਰਿਹਾ ਔਰ ਮੋਟਰਸਾਈਕਲ ਖਿੱਚ ਕੇ ਵਿਖਾਉਣਾ ਮੁੰਡੇ ਨੇ ਇਹਦੇ ਹੱਲ ਵੀ ਧਿਆਨ ਦੇਣਾ ਬਾਈ ਜੀ ਲਾ ਜੀ ਸਾਹਮਣੇ ਗੁੱਗੂ ਕਬੱਡੀ ਪਾਉਂਦਾ ਹੋਇਆ ਮਹਿਣੇ ਦੇ ਜਦ ਕਬੱਡੀ ਟੂਰਨਾਮੈਂਟ ਹੋਇਆ ਤੇ ਖਿਡਾਰੀ ਦੇ ਸੱਟ ਲੱਗ ਗਈ ਲੱਤ ਜਿਹੜੀ ਕਰੈਕ ਹੋ ਗਈ ਤੇ ਲੰਮਾ ਸਮਾਂ ਗਰਾਊਂਡਾਂ ਦੇ ਵਿੱਚੋਂ ਦੂਰ ਰਿਹਾ ਅਗਲਾ ਮੈਚ ਸਾਫੂ ਵਾਲਾ ਤੇ ਝੰਡਿਆਣਾ ਚੱਲਦਾ ਸੋਰੀ ਨਾਲ ਚੰਦ ਪੁਰਾਣਾ ਤੇ ਲੰਘਿਆਣਾ ਖੁਰਦ ਇਹ ਟੀਮਾਂ ਲਾਸਟ ਮੈਚ ਹੈ ਸਾਡਾ ਵੀਰ ਗੋਲੂ ਕਹਿੰਦਾ ਲੰਘਿਆਣਾ ਤੇ ਚੰਦ ਪੁਰਾਣਾ ਗੁਆਂਢੀ ਨਗਰ ਖੇਡਾ ਦੋਨੇ ਟੀਮਾਂ ਜਿਹੜੀਆਂ ਤਿਆਰ ਰਹਿਣ ਚੱਲ ਵੀ ਸੱਜਣਾ ਪਾ ਫਿਰ ਕਬੱਡੀ ਜੀਵਨ ਸਿੰਘ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਚੰਦ ਪੁਰਾਣੇ ਦੀ ਧਰਤੀ ਤੇ 11 ਤੇ 12 ਨੂੰ ਮਹਾਕੁੰਭ ਕਰਵਾਇਆ ਜਾ ਰਿਹਾ ਹੈ ਸੰਤ ਬਾਬਾ ਨਛੱਤਰ ਸਿੰਘ ਜੀ ਦੀ ਮਿੱਠੀ ਯਾਦ ਦੇ ਵਿੱਚ ਬਾਬਾ ਗੁਰਦੀਪ ਸਿੰਘ ਜੀ ਵੱਲੋਂ ਜਿੱਥੇ ਸਰਪੰਚਾਂ ਦੀਆਂ ਦੌੜਾਂ ਹੋਣੀਆਂ ਨੇ ਕੁੱਲ 16 ਟੀਮਾਂ ਐਂਟਰ ਹੋਣੀਆਂ ਨੇ
ਔਰ ਲਾਲ ਜੀ ਜੀਵਨ ਨੇ ਕਬੱਡੀ ਪਾਈ ਹੈ, ਬਹੁਤ ਹੀ ਸੋਹਣੀ ਖੇਡ ਖੇਡੀ ਦੁਬਈ ਸ਼ਹਿਰ ਦੇ ਵਿੱਚ, ਔਰ ਜੀਵਨ ਨੂੰ ਮੇਰੇ ਵੀਰੋ ਪਲੈਟੀਨਾ ਮੋਟਰਸਾਈਕਲ ਵੀ ਜਿਹੜਾ ਦਿੱਤਾ ਜਾਣਾ ਮੱਧੂ ਕਹਿੰਦੇ ਕਬੱਡੀ ਦੇ ਕੁੰਭ ਤੇ। ਬਲਵਿੰਦਰ ਸਿੰਘ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਗੇੜਾ ਲਾਵੇਗਾ, ਅੱਖਾਂ ਤੋਂ ਮਨਾਖਾਂ ਵੱਧ ਤੋਂ ਵੱਧ ਇਹਦਾ ਮਾਣ ਕਰਨਾ ਮੇਰੇ ਵੀਰੋ। ਬਹਿਣਾ ਜਿੱਤ ਗਈ ਹੈ ਬਾਈ ਜੀ, ਮਹਿਣਾ ਜੀ ਮਹਿਣਾ ਲਓ ਜੀ ਲਾਸਟ ਮੈਚ ਹੈ। ਨਾਲ ਮੈਂ ਬੇਨਤੀ ਕਰਦਾ ਵੀ ਜਿਹੜੀ ਅਗਲੀ ਲਿਸਟ ਦਿੱਤੀ ਜਾਵੇ ਬਾਈ ਜੀ। ਚੰਦ ਪ੍ਰਾਣਾ ਤੇ ਕੋਟ ਸੁਖੀ ਦਾ ਫਾਈਨਲ ਮੈਚ 72 ਕਿਲੋ ਭਾਰ ਦਾ, ਚੰਦ ਪ੍ਰਾਣਾ ਤੇ ਕੋਟ ਸੁਖੀ ਆ। ਬਲਵਿੰਦਰ ਕੰਡਿਆਲ ਵਾਲਾ ਸਾਡਾ ਵੀਰ ਗਰਾਊਂਡ ਦਾ ਚੱਕਰ ਲਾ ਰਿਹਾ, ਇਹਦਾ ਵੀ ਮਾਣ ਪਿਆਰ ਬਖਸ਼ਣਾ ਇਸ ਵੀਰ ਨੂੰ ਵੀ। ਕੋਟ ਸੁਖੀਆ ਤੇ ਚੰਦ ਪ੍ਰਾਣੇ ਦਾ ਫਾਈਨਲ ਮੈਚ 72 ਕਿਲੋ ਭਾਰ ਦਾ, ਉਸ ਤੋਂ ਬਾਅਦ ਅਸੀਂ ਟਾਈਆਂ ਕੱਢਣ ਜਾ ਰਹੇ ਹਾਂ। ਬਿਲਕੁਲ ਪਰਚੀਆਂ ਜਿਹੜੀਆਂ ਤਿਆਰ ਹੋ ਚੁੱਕੀਆਂ, ਟਾਈਆਂ ਨਿਕਲਣ ਜਾ ਰਹੀਆਂ ਖੇਡ ਮੈਦਾਨ ਦੇ ਵਿੱਚ। ਜੇਕਰ ਕਿਸੇ ਟੀਮ ਨੂੰ ਕੋਈ ਇਤਰਾਜ਼ ਹੈ ਤਾਂ ਹੁਣ ਆ ਸਕਦੇ ਹੋ, ਬਾਅਦ 'ਚ ਕੋਈ ਆ ਕੇ ਕਿੰਤੂ ਪਰੰਤੂ ਨਾ ਕਰੇ। ਕਿਸੇ ਟੀਮ ਨੂੰ ਕੋਈ ਗਿਲਾ ਸ਼ੇਕ ਪਿਆ ਹੁਣ ਕੋਲੇ ਆ ਸਕਦੇ ਹੋ, ਬਾਅਦ 'ਚ ਕੋਈ। ਤੋਤਾ ਚਗਾਵਾਂ ਵਾਲਾ ਡੇਬਰੂ ਵਾਲੀ ਗੱਡੀ ਦੇ ਕੋਲੇ ਜਾ ਵੜੇ ਤੋਤਾ ਚਗਾਵਾਂ ਵਾਲਾ। ਲਓ ਜੀ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ। ਮੈਂ ਦੱਸ ਦੇਵਾਂ ਵੀ ਚੰਦ ਪੁਰਾਣੇ ਦੀ ਜਿਹੜੀ ਟੀਮ ਹੈ, ਪਾਸੇ ਚੇਂਜ ਹੈ, ਠੀਕ ਹੈ ਜੀ। ਚੰਦ ਪੁਰਾਣੇ ਦੀ ਜਿਹੜੀ ਟੀਮ ਜਾਵੜੀ ਹੈ, ਗੁਰਦੀਪ ਸਿੰਘ ਜੀ ਤੁਹਾਡੇ ਵਾਲੀ ਸਾਈਡ ਜਾਵੜੀ ਹੈ, ਸਾਡੇ ਬਹੁਤ ਹੀ ਵਧੀਆ ਕਬੱਡੀ ਦੇ ਕੋਚ ਨੇ। ਔਰ ਨਾਲ ਹੀ ਮੈਂ ਧੰਨਵਾਦ ਕਰਦਾ ਹਰਮੇਲ ਸਿੰਘ ਜੀ ਯੁੱਕੇ ਵਾਲੇ ਦਾ, ਔਰ ਨਾਲ ਸਾਡਾ ਵੀਰ ਲਵਲੀ, ਬਹੁਤ ਹੀ ਭਰਾਵਾਂ ਵਰਗਾ ਪਿਆਰ। ਔਰ ਖੇਡ ਪ੍ਰਮੋਟਰ ਜਗਰਾਜ ਬਰਾੜ ਜੀ ਮਾਲੇ ਵਾਲੇ, ਔਰ ਨਾਲ ਹੀ ਸਾਡਾ ਵੱਡਾ ਵੀਰ ਧੰਨ। ਲਓ ਜੀ ਸਾਹਮਣੇ ਪਈ ਹੋਈ ਕਬੱਡੀ ਲੰਘਿਆਣਾ ਮੇਰੇ ਵੀਰ ਬਹੁਤ ਹੀ ਵਧੀਆ ਮੈਚ ਕਰਵਾਉਂਦਾ ਹਰ ਸਾਲ ਦੀ ਤਰ੍ਹਾਂ ਤੇ, ਸੱਤਾ ਆਖਦੇ ਨੇ ਮੇਰੇ ਵੀਰ, ਬਹੁਤ ਸੋਹਣੀ ਖੇਡ ਖੇਡਦਾ। ਔਰ ਛਿੰਦਾ ਵਾਜੀ ਵਾ ਸੋਹਣੀ ਖੇਡ ਖੇਡਦਾ ਹੋਇਆ ਛਿੰਦੇ ਨੇ ਕੋਸ਼ਿਸ਼ ਕੀਤੀ। ਔਰ ਇੱਧਰ ਮੋਟਰਸਾਈਕਲ ਬਾਈ ਜੀ ਖਿੱਚ ਕੇ ਦਿਖਾਵੇਗਾ, ਨਾਲ ਹੀ ਹਰਜੀਤ ਬਦਨੀ ਕਬੱਡੀ ਅਕੈਡਮੀ ਦੇ ਕੋਚ ਸਾਡੇ ਵੀਰ ਤੇਜਪਾਲ ਤੇਜੀ ਜੀ ਵੀ ਬੈਠੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਲਓ ਜੀ ਸਾਹਮਣੇ ਪੈਂਦੀ ਹੋਈ ਕਬੱਡੀ ਚੰਦ ਪੁਰਾਣੇ ਦੀ ਤਰਫੋਂ ਹੈ। ਔਰ ਸਿੰਘ ਜੇ ਕਿੰਗ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਔਰ ਪੁਆਇੰਟ ਦੇਖਣਾ ਵੀ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਕਹਿੰਦੇ ਨੇ ਮੰਗਤਾ ਬਣ ਕੇ ਕਦੇ ਕਿਸੇ ਦਰ ਮੰਗਣ ਜਾਈਏ ਨਾ, ਆਕੜ ਰੱਖਦਾ ਹੋਵੇ ਉਹਨੂੰ ਕਦੇ ਬੁਲਾਈਏ ਨਾ, ਗੱਜਦੀ ਉਦੋਂ ਬਿਜਲੀ ਜਦ ਬੱਦਲ ਚੜੇ ਆਉਂਦੇ ਨੇ। ਜਿਨ੍ਹਾਂ ਨੂੰ ਸ਼ੌਂਕ ਕਬੱਡੀ ਦਾ ਸੁਖਿਆ ਉਹ ਮੇਲਿਆਂ ਵਿੱਚ ਉੱਥੇ ਆਉਂਦੇ ਨੇ। ਅੱਜ ਕਬੱਡੀ ਦਾ ਸ਼ੌਂਕ ਮੇਰੇ ਵੀਰੋ ਗੱਜਣ ਵਾਲੇ ਦੀ ਧਰਤੀ ਤੇ ਮਿਲਦਾ, ਜਿੱਥੋਂ ਦੇ ਗੋਲੂ ਨੇ ਮੱਲਾਂ ਮਾਰੀਆਂ, ਜਿੱਥੋਂ ਦੇ ਕੀਚੇ ਨੂੰ ਦੁਨੀਆਂ ਜਾਣਦੀ ਹੈ, ਜਿੱਥੋਂ ਦਾ ਰਿੰਪਾ ਬਰਾੜ ਬੋਲਾਂ ਮਾਂ ਬੋਲਣ ਦੇ ਲਈ ਮਸ਼ਹੂਰ ਹੈ, ਜਿੱਥੋਂ ਦਾ ਦਿਲਬਾਗ ਗੱਜਣ ਵਾਲਾ, ਜਿੱਥੋਂ ਦਾ ਹਰਦੀਪ, ਔਰ ਨਾਲ ਹੀ ਸਰਦਾਰ ਗੁਰਦੀਪ ਸਿੰਘ ਜੀ ਕੋਚ ਸਾਹਿਬਾਨ, ਬੜਾ ਮਾਣ ਹੈ ਛੋਟੇ ਜਿਹੇ ਪਿੰਡ ਨੂੰ ਮੇਰੇ ਵੀਰੋ। ਔਰ ਸਾਹਮਣੇ ਬਿੱਟੂ ਫਿਰ ਕਬੱਡੀ ਪਾਉਂਦਾ ਹੋਇਆ ਤੇਜਪਾਲ ਤੇਜੀ, ਮਾਣ ਕਰਦਾ ਰਾਬੂ ਵਾਲੀ ਆਪਣੇ ਇਸ ਖਿਡਾਰੀ ਤੇ ਮੇਰੇ ਵੀਰੋ। ਅਦਰ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਗੇੜਾ ਲਾਵੇਗਾ, ਸਾਡੇ ਵੀਰ ਨੇ ਮੋਟਰਸਾਈਕਲ ਖਿੱਚ ਕੇ ਦਿਖਾਇਆ ਹੈ, ਹੁਣ ਦਰਸ਼ਕਾਂ ਦੀ ਕਚਹਿਰੀ 'ਚ ਗੇੜਾ ਲਾਵੇਗਾ, ਵੱਧ ਤੋਂ ਵੱਧ ਇਹਦਾ ਮਾਣ ਕਰਨਾ ਹੈ। ਚੱਲ ਵੀ ਸੱਜਣਾ ਪਾ ਫਿਰ ਕਬੱਡੀ,
ਲਾਉਦੀ ਫਾਈਨਲ ਮੈਚ ਜਿਹੜਾ ਖੇਡਿਆ ਜਾਵੇਗਾ ਚੰਦ ਪੁਰਾਣਾ ਤੇ ਕੋਟ ਸੁਖੀਆ 72 ਕਿਲੋ ਇਹ ਟੀਮਾਂ ਨੂੰ ਮੈਂ ਬੇਨਤੀ ਕਰਦਾ 72 ਕਿਲੋ ਦਾ ਫਾਈਨਲ ਮੈਚ ਹੋਵੇਗਾ ਕਿਉਂਕਿ ਲਾਸਟ ਮੈਚ ਹੈ ਸਾਡੇ ਇਸ ਰਾਊਂਡ ਦਾ ਸੋ 72 ਕਿਲੋ ਦੀਆਂ ਟੀਮਾਂ ਚੰਦ ਪੁਰਾਣਾ ਤੇ ਕੋਟ ਸੁਖੀਆ ਇਹ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਸਾਹਮਣੇ ਪੈਂਦੀ ਹੋਈ ਕਬੱਡੀ ਤੱਕੀਏ ਬਾਜੀ ਪੈਂਦੀ ਬਿੰਦੂ ਬਾਜੀ ਕਿਉਂ ਨੀ ਦੇਖਦਾ ਤੂੰ ਮੇਰੀ ਬਾਜੀ ਨੀ ਮੈਂ ਤੇਰੇ ਬੰਨੀ ਵੇਖਦਾ ਲਿਆਗਤ ਅਲੀ ਨੇ ਪੁਆਇੰਟ ਰੇਡਰ ਨਿਰਮਲ ਸਿੰਘ ਜੀ ਕੈਨੇਡਾ ਤੋਂ ਸਾਡੇ ਨਾਲ ਨਿੱਟ ਤੇ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਪੰਜਾਬ ਲਾਈਵ 1.com ਦੇ ਜ਼ਰੀਏ ਅੱਜ ਪੂਰੇ ਵਰਲਡ ਦੇ ਵਿੱਚ ਕਬੱਡੀ ਦੇਖੀ ਜਾ ਰਹੀ ਹੈ ਔਰ ਸਾਹਮਣੇ ਪੈਂਦੀ ਹੋਈ ਕਬੱਡੀ ਨਾਲ ਹੀ ਮੇਰੇ ਵੀਰੋ ਬਿੱਟੂ ਨੇ ਕਬੱਡੀ ਪਾ ਦਿੱਤੀ ਹੈ ਇੱਥੇ ਰੱਖ ਪੈਂਦੇ ਦਿਸਦੇ ਨੇ ਪਟਾਕੇ ਵਾਹ ਸੱਜਣਾ ਨਹੀਂ ਰਿਸ 21 ਤੇ 22 ਫਰਵਰੀ ਨੂੰ ਬਾਗੇ ਪੁਰਾਣੇ ਦੀ ਧਰਤੀ ਤੇ ਕਬੱਡੀ ਮਹਾਕੁੰਭ ਹੈ ਸਾਰਿਆਂ ਨੇ ਉਸ ਕੱਪ ਦੇ ਵੀ ਨਜ਼ਾਰੇ ਤੱਕੜੇ ਨੇ ਔਰ ਚੱਲ ਵੀ ਸੱਜਣਾ ਪਾ ਫਿਰ ਕਬੱਡੀ ਸੱਤਾ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵਾਧਾ ਹੋਇਆ ਦੇਖਣਾ ਵੀ ਕਿਹਦੇ ਹਿੱਸੇ ਦੇ ਵਿੱਚ ਇਹ ਪੁਆਇੰਟ ਜਾਵੇਗਾ ਡੱਬ ਵਿੱਚ ਹੋਵੇ ਪਿਸਟਲ ਦੁਸ਼ਮਣ ਕੋਲੋਂ ਡਰੀਏ ਨਾ ਬਣ ਹੋਵੇ ਸ਼ੇਰ ਰੀਸ ਗਿੱਦੜਾਂ ਦੀ ਕਰੀਏ ਨਾ ਰੇਡਰ ਬਣ ਜਾ ਜਾਫੀ ਬਣ ਜਾ ਜੋ ਤੇਰਾ ਦਿਲ ਕਹਿੰਦਾ ਪਰ ਯਾਰ ਕਿਸੇ ਦਾ ਦਿਲ ਨਾ ਤੋੜੀ ਸੁਖਿਆ ਰੱਬ ਦਿਲਾਂ ਵਿੱਚ ਰਹਿੰਦਾ ਸ਼ਿੰਦੇ ਨੇ ਕੋਸ਼ਿਸ਼ ਕੀਤੀ ਪਰ ਪੁਆਇੰਟ ਜਿਹੜਾ ਸੱਤਾ ਜਿਹੜਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਲੱਗਦੀ ਪਹਿਲਾ ਮੈਚ ਇਸ ਰਾਊਂਡ ਦਾ ਮਾਲਾ ਕਲਾਂ ਤੇ ਮਟਵਾਣੀ ਚੰਦ ਨਵਾਂ ਵਰਸਜ ਮਹਿਣਾ ਥਾਂਦੇ ਵਾਲਾ ਵਰਸਜ ਬਘੇਲਾ ਜੀ ਮੁਦਕੀ ਵਰਸਜ ਪੁਰਾਣੇ ਵਾਲਾ ਮਨਸੂਰਵਾਲ ਤੇ ਮਾਲਾ ਖੁਰਦ ਕੋਟ ਕਰੋੜ ਤੇ ਧੂੜਕੁੱਟ ਰਣਸੀ ਕਲਾਂ ਟਰੋਲੀ ਦੱਦਾਪੁਰ ਤੇ ਡੇਮਰੂ ਰਾਉ ਕੇ ਜਿਹੜੀ ਇਹਨਾਂ ਚੋਂ ਜਿੱਤੂਗੀ ਤੇ ਜੰਗੀਆਂ ਨੇ ਨੂੰ 22 ਮਿਲ ਚੁੱਕੀ ਹੈ ਬਹੁਤ ਬਹੁਤ ਧੰਨਵਾਦ ਪ੍ਰਬੰਧਕ ਵੀਰਾਂ ਦਾ ਲਾਦੀ ਚੰਦ ਪੁਰਾਣਾ ਤੇ ਕੋਟ ਸੁਖੀ ਹੈ ਮੈਚ ਜਿਹੜਾ ਸਮਾਪਤ ਹੈ ਔਰ ਇਹਨਾਂ ਦਾ ਲੇਖਾ ਜੋਖਾ ਸਾਡਾ ਛੋਟਾ ਵੀਰ ਵੱਡੀਆਂ ਜ਼ਿੰਮੇਵਾਰੀਆਂ ਸਾਂਭਦਾ ਹੋਇਆ ਔਰ ਮੈਂ ਖੇਡ ਪ੍ਰਮੋਟਰਾਂ ਦਾ ਫਿਰ ਧੰਨਵਾਦ ਕਰਦਾ ਹਾਂ ਜੋ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਚੰਦ ਪੁਰਾਣਾ ਦੇ ਅੰਕ ਨੇ ਜੀ 4 ਔਰ ਲੰਗਿਆਣਾ ਦੇ ਅੰਕ ਨੇ 7.5 ਪੁਆਇੰਟ ਨੇ ਜੀ ਦੇਵ ਦਿਆਲਪੁਰੇ ਵਾਲਾ ਇੱਥੇ ਪਹੁੰਚੇ ਬਾਈ ਜੀ ਉਹਨੂੰ ਪ੍ਰਬੰਧਕ ਕਮੇਟੀ ਬੁਲਾ ਰਹੀ ਹੈ ਬੇਅੰਤ ਬਘੇਲਾ ਬਾਈ ਜੀ ਬਾਕਸੇ ਕੋਲੇ ਪਹੁੰਚੇ ਉਹਨਾਂ ਦੇ ਉਸਤਾਦ ਉਹਨੂੰ ਬੁਲਾ ਰਹੇ ਨੇ ਹਰਜੀਤ ਲੇਲਣਾ ਆਸਟ੍ਰੇਲੀਆ ਤੋਂ ਸਾਡੇ ਵੀਰ ਲਾਈਵ ਦੇਖ ਰਹੇ ਨੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਮਿਹਰਬਾਨੀ ਹਰਜੀਤ ਸਿੰਘ ਜੀ ਲਾਓ ਜੀ ਬਾਈ ਜੀ 72 ਕਿਲੋ ਦੀਆਂ ਟੀਮਾਂ ਨਹੀਂ ਆਈਆਂ ਹਜੇ ਤੱਕ ਮੈਂ ਪਹਿਲਾਂ ਵੀ ਬਾਜ ਦਿੱਤੀ ਸੀ ਚੰਦ ਪੁਰਾਣਾ ਤੇ ਕੋਟ ਸੁਖੀ ਹੈ ਨਾਲ ਹੀ ਪਹਿਲਾ ਮੈਚ ਕਬੱਡੀ ਓਪਨ ਦਾ ਮਾਲਾ ਕਲਾਂ ਤੇ ਮਟਵਾਣੀ
ਚੰਦ ਨਵਾਂ ਤੇ ਮਹਿਣਾ ਬਾਈ ਜੀ ਕੱਪੜੇ ਉਤਾਰ ਕੇ ਗਰਾਊਂਡ 'ਚ ਪਹੁੰਚੋ। ਹੈਲੋ ਸਰਦਾਰ ਗੁਰਚਰਨ ਸਿੰਘ ਜੀ ਚੌਧਰੀ ਜੈਮਲ ਵਾਲੇ ਵਾਲੇ ਜਿਨ੍ਹਾਂ ਨੇ ਸਾਡੀ ਕਲੱਬ ਨੂੰ 1100 ਰੁਪਏ ਦਿੱਤਾ ਹੈ, ਉਹ ਸੱਜਣ ਜਿਹੜੇ ਆਪਣੇ ਮਾਣ ਸਨਮਾਨ ਆ ਕੇ ਸਟੇਜ ਤੋਂ ਲੈ ਲੈਣ। ਸਰਦਾਰ ਗੁਰਚਰਨ ਸਿੰਘ ਜੀ ਚੌਧਰੀ ਸੁੱਖਾ ਜੀ ਇੱਕ ਮਿੰਟ ਟੀਮ ਬੁਲਾ ਲਈਏ ਮਾੜੀ। ਹਾਂਜੀ ਹਾਂਜੀ ਬਾਈ ਜੀ, ਚੰਦ ਪੁਰਾਣਾ ਤੇ ਕੋਟ ਸੁਖੀ ਨੂੰ ਸਿਰਫ 2 ਮਿੰਟ ਹੈ ਪ੍ਰਬੰਧਕ ਕਮੇਟੀ ਵੱਲੋਂ। ਚੰਦ ਪੁਰਾਣਾ ਤੇ ਕੋਟ ਸੁਖੀ ਹੈ, ਬਿਲਕੁਲ 2 ਮਿੰਟ ਫਾਈਨਲ ਮੈਚ ਕਬੱਡੀ 72 ਕਿਲੋ ਦਾ। ਇਹ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ 'ਚ ਪਹੁੰਚਣ ਔਰ ਅਗਲੇ ਰਾਊਂਡ ਦੇ ਵਿੱਚ ਮਾਲਾ ਕਲਾਂ ਤੇ ਮਟਵਾਣੀ ਇਹਨਾਂ ਦਾ ਮੈਚ ਹੋਵੇਗਾ। ਮਾਲਾ ਕਲਾਂ ਤੇ ਮਟਵਾਣੀ ਨਾਲ ਹੀ ਸਾਡੇ ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਵੀ, ਖਿਡਾਰੀਆਂ ਤੋਂ ਬਿਨਾਂ, ਕਮੇਟੀ ਵਾਲੇ ਵੀਰਾਂ ਤੋਂ ਬਿਨਾਂ ਕੋਈ ਵੀ ਵਾਧੂ ਸੱਜਣ ਗਰਾਊਂਡ 'ਚ ਨਾ ਜਾਵੇ। ਕਮੇਟੀ ਤੋਂ ਬਿਨਾਂ, ਪਲੇਅਰਾਂ ਤੋਂ ਬਿਨਾਂ ਕੋਈ ਵੀ ਵਾਧੂ ਸੱਜਣ ਗਰਾਊਂਡ 'ਚ ਨਾ ਜਾਵੇ, ਇਹ ਸਾਡੀ ਬੇਨਤੀ ਹੈ। ਹਾਂਜੀ ਟੀਮਾਂ ਸੱਦੋ ਜੀ, ਅਗਲੀਆਂ 72 ਦੀਆਂ ਟੀਮਾਂ ਆਓ ਜੀ। ਮਾਲਾ ਚੰਦ ਪੁਰਾਣਾ ਤੇ ਕੋਟ ਸੁਖੀ ਆ 72 ਦੀਆਂ ਫਾਈਨਲ ਦੀਆਂ ਟੀਮਾਂ। ਕੋਟ ਸੁਖੀ ਆਇਆ ਬਾਈ, ਚੰਦ ਪੁਰਾਣਾ ਕਿੱਥੇ ਯਾਰ? ਚੰਦ ਪੁਰਾਣਾ ਬਾਈ ਜਲਦੀ ਆਓ ਯਾਰ, ਚੰਦ ਪੁਰਾਣਾ ਨਾਲ ਹੀ ਆਪਣਾ ਓਪਨ ਦਾ ਮਟਵਾਣੀ ਤੇ ਮਾਲਾ, ਮਟਵਾਣੀ ਤੇ ਮਾਲੇ ਦੀਆਂ ਟੀਮਾਂ ਜਲਦੀ ਆਉਣ। ਮਟਵਾਣੀ ਤੇ ਮਾਲਾ ਮਟਵਾਣੀ ਤੇ ਮਾਲਾ ਆ ਜਾਓ, ਮਟਵਾਣੀ ਤੇ ਮਾਲਾ ਉੱਪਣ ਲਈ, ਮਟਵਾਣੀ ਤੇ ਮਾਲੇ ਦੀਆਂ ਟੀਮਾਂ ਜਲਦੀ ਆਉਣ, ਮਟਵਾਣੀ ਤੇ ਮਾਲਾ। ਗੁਰਚਰਨ ਸਿੰਘ ਜੀ ਚੌਧਰੀ ਜੈਮਲ ਵਾਲਾ, ਜੰਗਪਾਲ ਸਿੰਘ, ਇਹਨਾਂ ਨੂੰ ਸਾਡੀ ਟੂਰਨਾਮੈਂਟ ਕਮੇਟੀ ਸਨਮਾਨਿਤ ਕਰਦੀ ਹੋਈ, ਜਿਨ੍ਹਾਂ ਨੇ ਮਾਇਕ ਸਹਾਇਤਾ ਸਾਡੇ ਖੇਡ ਮੇਲੇ ਦੀ ਕੀਤੀ, ਥੈਂਕਸ, ਧੰਨਵਾਦ। ਕੇਵਲ ਸਿੰਘ ਮੰਡੀ ਬੋਰਡ ਜੋ ਸਾਡੇ ਪਿੰਡ ਦਾ ਫਰੀਦਕੋਟ ਰਹਿਣ ਬਸੇਰੇ ਨੇ, ਕੇਵਲ ਸਿੰਘ, ਇਹਨਾਂ ਨੂੰ ਵੀ ਟੂਰਨਾਮੈਂਟ ਕਮੇਟੀ ਵੱਲੋਂ ਸਨਮਾਨਿਤ ਕਰਨ ਦਾ ਮਾਣ ਮਹਿਸੂਸ ਕੀਤਾ ਜਾਂਦਾ ਹੈ, ਧੰਨਵਾਦ। ਬੋਟਾ ਸਿੰਘ ਲੰਗਰ ਦੀ ਸੇਵਾ ਕਰ ਰਿਹਾ, ਵੀ ਚਾਬੀ ਆ ਉਹਦੇ ਕੋਲ ਕਮਰੇ ਦੀ, ਤੇ ਚਾਬੀ ਲੈ ਕੇ ਪ੍ਰਸ਼ਾਦੇ ਪਾਣੀ ਵਾਲੇ ਕਮਰੇ ਕੋਲ ਪਹੁੰਚੇ ਬੋਟਾ ਸਿੰਘ। ਉਹ ਯਾਰ ਬਾਈ ਮਾਲਾ ਤੇ ਮਟਵਾਣੀ ਯਾਰ, ਦੋਨੋਂ ਟੀਮਾਂ, ਇੱਕ ਮਿੰਟ ਦਾ ਇੰਤਜ਼ਾਰ ਹੈ, ਇੱਕ ਮਿੰਟ ਦਾ ਇੰਤਜ਼ਾਰ ਬਾਈ ਜੀ, ਅਸੀਂ ਦੋਨੋਂ ਟੀਮਾਂ ਕੱਢਣ ਜਾ ਰਹੇ ਯਾਰ। ਬਾਈ ਜੀ ਬੇਨਤੀ ਆ, ਮਾਲਾ ਤੇ ਮਟਵਾਣੀ ਕਾਫੀ ਵਾਜਾਂ ਮਾਰਤੀਆਂ, ਸਿਰਫ ਇੱਕ ਮਿੰਟ ਦਾ ਟਾਈਮ ਆ ਯਾਰ ਦੋਨੋਂ ਟੀਮਾਂ ਨੂੰ, ਸਿਰਫ ਇੱਕ ਮਿੰਟ, ਦੋਨੋਂ ਟੀਮਾਂ ਦਾ ਇੰਤਜ਼ਾਰ ਹੈ, ਮਾਲਾ ਤੇ ਮਟਵਾਣੀ, ਇਹ ਜਿਹੜੀਆਂ ਦੋਨੋਂ ਟੀਮਾਂ ਇੱਕ ਮਿੰਟ ਦੇ ਵਿੱਚ ਵਿੱਚ ਪਹੁੰਚਣ, ਨਹੀਂ ਬਾਈ ਦੋਨੋਂ ਕੱਢਣ ਲੱਗੇ ਯਾਰ, ਟੀਮਾਂ ਸਾਡੇ ਕੋਲ ਬਹੁਤ ਹੈ, ਤਕਰੀਬਨ 20-22 ਮੈਚ ਬਣ ਜਾਣੇ ਸ਼ਾਮ ਤੱਕ, ਟਾਈਮ ਵੇਖ ਲਓ 3:30 ਹੋ ਗਏ ਹੈ, ਮਾਲਾ ਤੇ ਮਟਵਾਣੀ ਸਿਰਫ ਇੱਕ ਮਿੰਟ ਅਜੇ ਨਹੀਂ ਆਉਂਦੀਆਂ, ਬਾਈ ਜੀ ਦੋਨੋਂ ਕੱਢ ਦਿਓ। ਹੈਲੋ ਹਾਂਜੀ, ਸਾਡੇ ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਵੀ, ਜਿਨ੍ਹਾਂ ਸ਼ਖਸੀਅਤਾਂ ਦਾ ਅਸੀਂ ਨਾਮ ਬੋਲਦੇ ਹਾਂ ਸਟੇਜ ਤੋਂ ਮਾਣ ਸਨਮਾਨ ਕਰਨ ਦੇ ਲਈ, ਪਲੀਜ਼ ਉਹੀ ਵੀਰ ਹੀ ਆਉਣ, ਹੋਰ ਕੋਈ ਵੀ ਸੱਜਣ ਜਿਹੜਾ ਇੱਥੇ ਆ ਕੇ ਇਕੱਠ ਨਾ ਕਰਨ, ਗੁੱਸਾ ਨਾ ਕਰੋ ਮੇਰੇ ਵੀਰ, ਜਿਨ੍ਹਾਂ ਸ਼ਖਸੀਅਤਾਂ ਦੇ ਅਸੀਂ ਮਾਣ ਕਰਦੇ ਹਾਂ, ਜਿਨ੍ਹਾਂ ਦੇ ਅਸੀਂ ਨਾਂ ਅਨਾਊਂਸ ਕਰਦੇ ਸਟੇਜ ਤੋਂ, ਉਹੀ ਸੱਜਣ ਜਿਹੜੇ ਸਟੇਜ 'ਤੇ ਆਉਣ, ਹੋਰ ਕੋਈ ਵੀ ਵੀਰ ਜਿਹੜਾ ਸਟੇਜ 'ਤੇ ਨਾ ਆਵੇ। ਹਾਂਜੀ ਮਾਲਾ, ਮਾਲੇ ਦੀ ਟੀਮ ਆ ਗਈ, ਮਟਵਾਣੀ ਵੀ ਆ ਗਏ ਵੀਰ, ਆਓ ਆਓ ਮੇਰੇ ਵੀਰ ਜਲਦੀ ਯਾਰ, ਆ ਜਾਓ ਮੇਰੇ ਵੀਰ, ਖਿੱਚ ਕੇ ਮਾੜਾ ਜਿਹਾ ਨਾਲ ਹੀ ਬਾਈ, ਮੈਂ ਪਹਿਲਾਂ ਦੱਸ ਦੇਵਾਂ, ਚਾਂਦਨਵਾਂ ਤੇ ਮਹਿਣਾ, ਚਾਂਦਨਵਾਂ ਤੇ ਮਹਿਣਾ, ਥਾਂਦੇ ਵਾਲਾ ਤੇ ਬਘੇਲਾ, ਮੌਤਗੀ ਤੇ ਪੁਰਾਣੇ ਵਾਲਾ, ਮਨਸੂਰਵਾਲ ਤੇ ਮਾਲਾ ਖੁਰਦ, ਡਰੋਲੀ ਸਾਪੂ ਵਾਲਾ, ਦੱਦਾਹੁਰ ਡੇਮਰੂ, ਕੋਟ ਕਰੋੜ ਤੇ ਧੂੜਕੋਟ, ਰਾਊਕੇ ਤੇ ਲੰਗੇ ਵਾਲਾ, ਇਹ ਸਾਰੀਆਂ ਟੀਮਾਂ ਬਾਈ ਜੀ ਗਰਾਊਂਡ ਦੇ ਨੇੜੇ ਰਹਿਣ,
ਚੰਦ ਪੁਰਾਣੇ ਦੀ 70 ਕਿਲੋ ਦੀ ਟੀਮ ਵੀ ਇੱਕ ਮੈਚ ਦੇ ਬਾਅਦ ਗਰਾਊਂਡ 'ਚ ਆ ਜਾਏ, ਚਾਹੇ ਫਾਈਨਲ ਮੈਚ, ਅਸੀਂ ਕਿਸੇ ਦਾ ਇੰਤਜ਼ਾਰ ਨਹੀਂ ਕਰਨਾ, ਕਿਉਂਕਿ ਸਮੇਂ ਦੀ ਘਾਟ ਆ ਮੇਰੇ ਵੀਰ, ਸਮੇਂ ਨੂੰ ਸਮਝੋ। ਆਓ ਵੀ ਆਪਣਾ ਅਗਲਾ ਤੇ ਮਡਵਾਣੀ 9:30 ਪੁਆਇੰਟ ਦੇਖ ਲਓ ਜੀ ਇਹਨਾਂ ਦੇ, 9:30 ਪੁਆਇੰਟ ਦੂਸਰੇ ਰਾਊਂਡ 'ਚ ਸਾਰੇ ਚੱਲਣਗੇ, ਕਿਸੇ ਨੂੰ ਕੋਈ ਵੱਧ ਨਹੀਂ ਦੇਣਾ, ਕੋਈ ਘੱਟ ਨਹੀਂ। ਸੁੱਖਾ ਕੜਿਆ ਹਾਂਜੀ, ਤਰਤੀਬ ਬਾਰ ਜਿਵੇਂ ਜਿਵੇਂ ਟੀਮਾਂ ਨੂੰ ਅਸੀਂ ਸਾਧਦੇ ਹਾਂ ਉਵੇਂ ਉਵੇਂ ਟੀਮਾਂ ਗਰਾਊਂਡ 'ਚ ਐਂਟਰ ਹੋਣ। ਵਾਧੂ ਕੋਈ ਟੀਮ ਐਡਵਾਂਸ ਨਾ ਐਂਟਰ ਹੋਵੇ, ਕੋਈ ਟੀਮ ਗਰਾਊਂਡ 'ਚ ਆ ਕੇ ਇਕੱਠ ਨਾ ਕਰੇ। ਜਿਹੜੀਆਂ ਟੀਮਾਂ ਨੇ ਖੇਡਣਾ ਹੁੰਦਾ ਉਹੀ ਟੀਮਾਂ ਗਰਾਊਂਡ 'ਚ ਐਂਟਰ ਹੋਣ, ਹੋਰ ਕੋਈ ਟੀਮ ਗਰਾਊਂਡ 'ਚ ਐਂਟਰ ਨਾ ਹੋਵੇ, ਜਿਹਨੇ ਵਾਰਮ ਅਪ ਹੋਣਾ ਗਰਾਊਂਡ ਤੋਂ ਬਾਹਰ। ਲਓ ਜੀ, ਓਪਨ ਦੇ 2 ਮੈਚਾਂ ਤੋਂ ਬਾਅਦ ਜਿਹੜਾ 72 ਕਿਲੋ ਦਾ ਮੈਚ ਕਰਵਾਇਆ ਜਾਵੇਗਾ। ਔਰ ਬੜਾ ਮਾਣ ਹੈ ਸਾਨੂੰ ਸਰਦਾਰ ਗੁਰਦੀਪ ਸਿੰਘ ਜੀ ਕੋਟ ਸਾਹਿਬਾਨ ਤੇ, ਜੋ ਕਿ ਵਰਲਡ ਕਬੱਡੀ ਕੱਪ 2013 ਦੇ ਟੈਕਨੀਕਲ ਡਿਊਟੀ ਸਟਾਫ ਦੇ ਵਿੱਚ ਵਿਸ਼ੇਸ਼ ਤੌਰ ਤੇ ਗਰਾਊਂਡ ਦੇ ਵਿੱਚ ਉਹਨਾਂ ਨੇ ਡਿਊਟੀ ਨਿਭਾਈ ਹੈ। ਔਰ ਇਹ ਮਾਣ ਤੁਹਾਡੇ ਪਿੰਡ ਗੱਜਣ ਵਾਲੇ ਨੂੰ ਮਿਲਿਆ, ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਗੱਜਣ ਵਾਲੇ ਦੀ ਧਰਤੀ ਤੇ ਮੇਰੇ ਵੀਰੋ ਖੇਡ ਪ੍ਰਮੋਟਰ ਪਹੁੰਚੇ ਹੋਏ ਨੇ, ਧਾਨਾ ਵੈਰੋ ਕੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਡਮਿੰਟਨ ਵਾਲਾ, ਔਰ ਨਾਲ ਹੀ ਮਾਰਟਨ ਵੈਲੀ ਵਾਲੇ ਸਾਡਾ ਵੱਡੇ ਵੀਰ ਜਗਰਾਜ ਬਰਾੜ ਬਾਲਾ ਜੀ, ਜਾਣ ਪਹਿਚਾਣ ਦੇ ਮਾਲਕ ਹਨ ਮੇਰੇ ਵੀਰ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਵੀਰ ਜਿੰਮੀ, ਔਰ ਨਾਲ ਹੀ ਸਾਡੇ ਪ੍ਰਬੰਧਕ ਪ੍ਰੈਜੀਡੈਂਟ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਰਨੇਕ ਹਰਮੇਲ ਸਿੰਘ ਜੀ ਯੂਕੇ, ਹਰਜੀਤ ਸਿੰਘ ਜੀ ਆਸਟ੍ਰੇਲੀਆ ਤੋਂ ਜੁੜੇ ਹੋਏ ਨੇ ਸਾਡੇ ਨਾਲ। ਹਾਂਜੀ, ਨਾਲ ਹੀ 72 ਕਿਲੋ ਦੇ ਮੈਚ ਦੀਆਂ ਟੀਮਾਂ 2 ਮੈਚਾਂ ਤੋਂ ਬਾਅਦ ਗਰਾਊਂਡ 'ਚ ਪਹੁੰਚਣੀਆਂ ਚਾਹੀਦੀਆਂ, ਅਸੀਂ ਬਾਅਦ 'ਚ ਕਿਸੇ ਟੀਮ ਦਾ ਇੰਤਜ਼ਾਰ ਨਹੀਂ ਕਰਾਂਗੇ। ਲਾਦੀ ਸਾਹਮਣੇ ਮੈਨੂੰ ਕਬੱਡੀ ਪਾਉਂਦਾ ਹੋਇਆ ਸਰਦਾਰ ਕੁਲਵੰਤ ਸਿੰਘ ਦਾ ਪੁੱਤਰ ਮੇਰੇ ਵੀਰੋ, ਬਹੁਤ ਹੀ ਸੋਹਣੀ ਖੇਡ ਖੇਡਦਾ ਮੇਰੇ ਵੀਰੋ, 6'3" ਕੱਦ ਦਾ ਬਾਲਕ ਹੈ। ਔਰ ਹਰਮੇਲ ਸਿੰਘ ਜੀ ਯੂਕੇ ਵਾਲੇ ਮੇਰੇ ਕੋਲੇ ਆ ਗਏ ਨੇ, ਮੇਰੇ ਖਿਆਲ 'ਚ ਦੋਟਾ ਦਾ ਵੀ ਭਰਾਉਣ ਦੀ ਗੱਲ ਕਰਦੇ ਤੇ ਬਲਰਾਜ ਬਾਈ ਜੀ ਜਿੰਨੇ ਵੀ ਜੱਫੇ ਲਾਵੇਗਾ ਹਰਮੇਲ ਸਿੰਘ ਜੀ। ਲਾਲ ਜੀ, ਨਾਲ ਹੀ ਮਾਲੇ ਦੀ ਜਿਹੜੀ ਟੀਮ ਹੈ ਇਹ ਮੈਂ ਦੱਸ ਦੇਵਾਂ ਵੀ ਤੁਹਾਡੇ ਸਾਹਮਣੇ ਚੜ੍ਹਦੇ ਵਾਲੇ ਪਾਸੇ ਇਹ ਮਾਲੇ ਦੀ ਜਿਹੜੀ ਟੀਮ ਹੈ ਮੇਰੇ ਵੀਰੇ, ਉਹ ਮਟਵਾਣੀ ਦੀ ਤਰਫ ਪਈ ਹੋਈ ਕਬੱਡੀ ਖੇਡਾਂ ਗੱਜਣ ਵਾਲ ਦੀਆਂ ਚਿੱਤ ਲਾ ਕੇ ਦੇਖਣੀਆਂ, ਸਾਰੀ ਰਾਤ ਨੀਂਦ ਨਹੀਂ ਆਉਣੀ ਜੇ ਰੇਟਾਂ ਪਾ ਕੇ ਦੇਖਣੀਆਂ। ਅੱਜ ਗੱਜਣ ਵਾਲ ਦੀ ਧਰਤੀ ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਲਓ ਜੀ, ਸਰਦਾਰ ਸਰਜੀਤ ਸਿੰਘ ਦਾ ਪੁੱਤਰ ਹੈ, ਲੱਖੇ ਦੇ ਨਾਂ ਨਾਲ ਜਾਣਿਆ ਜਾਂਦਾ, ਸੋਹਣੀ ਖੇਡ ਦਾ ਪ੍ਰਦਰਸ਼ਨ ਕਰਦਾ ਹੋਇਆ ਮਾਲੇ ਦੀ ਧਰਤੀ ਦਾ ਅੰਕ ਆਪਣੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਮੱਥਾ ਟੇਕਿਆ ਗੱਭਰੂ ਨੇ, ਹੱਥ ਜੋੜੇ ਸਾਡੇ ਵੀਰ, ਪੰਜਾਬ ਲਾਈਵ 1.com ਤੇ ਜਿੰਨੇ ਵੀ ਖੇਡ ਪ੍ਰਮੋਟਰ ਜੁੜੇ ਨੇ, ਹਰਜੀਤ ਸਾਡਾ ਵੀਰ ਇਸ ਨਗਰ ਦਾ ਜੰਪਲ ਆਸਟ੍ਰੇਲੀਆ ਦੇ ਵਿੱਚੋਂ ਹੈ, ਨਾਲ ਹੀ ਕੈਨੇਡਾ ਤੋਂ ਸਾਡੇ ਬਹੁਤ ਹੀ ਸੱਜਣ NRI ਜੋ ਨੈੱਟ ਤੇ ਜੁੜੇ ਨੇ, ਸਾਰਿਆਂ ਦਾ ਧੰਨਵਾਦ ਹੈ। ਸ਼ਮਾ ਅਮਰਦੀਪ ਕੈਨੇਡਾ ਕਹਿੰਦਾ ਵੀ ਬਲਰਾਜ ਜਿੰਨੇ ਵੀ ਜੱਫੇ ਲਾਵੇਗਾ 100 ਰੁਪਈਆ ਹੋਵੇਗਾ।
ਲਵਲੀ ਸਰਪੰਚ 5100 ਰੁਪਈਆ ਸਾਨੂੰ ਦਿੰਦੇ ਨੇ ਗਰਾਊਂਡ ਤੋਂ ਬਾਹਰ ਮੈਨੇ ਵਾਲੋ ਬਾਹਰ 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 ਵੀਰੇ ਬਾਹਰ ਲਾ ਦੀ ਸਾਹਮਣੇ ਪਈ ਹੋਈ ਕਬੱਡੀ ਦਲਜੀਤ ਮਾਲੇ ਦੀ ਧਰਤੀ ਦਾ ਸੰਧੂ ਪਰਿਵਾਰ ਦਾ ਹੀਰਾ ਮੇਰੇ ਵੀਰੋ ਹੱਥ ਰੱਖ ਜੁੜਨ ਹੱਥ ਹਲੋ ਹਲੋ ਲਾਦੀ ਰਾਜਾ ਪੰਮੀ ਸਾਡਾ ਵੀਰ ਗੋਨਿਆਣੀਆ 100 ਰੁਪਈਆ ਵੀਰੇ ਬੋਲਣ ਤੋਂ ਖੁਸ਼ ਹੋ ਕੇ ਭੇਜਦਾ ਤੇ 100 ਰੁਪਈਆ ਮਾਲੇ ਦੀ ਟੀਮ ਦੇ ਲਈ ਪਹੁੰਚਦਾ ਕੀਤਾ ਇਹ ਜਾਣ ਲੱਗੇ ਆਪਣਾ 100 ਰੁਪਈਆ ਮੇਰੇ ਕੋਲੋਂ ਜ਼ਰੂਰ ਫੜ ਕੇ ਲੈ ਕੇ ਜਾਣ ਬਾਈ ਦੀ ਅਗਲੀ ਟੀਮ ਜਿਹੜੀ ਚੰਦ ਨਵਾਂ ਤੇ ਮਹਿਣਾ ਇਹਨਾਂ ਲਾਇਆ ਵੀ ਬਲਰਾਜ ਗੱਲ 100-100 ਦੀ ਹੈ ਹੱਥ ਰੱਖ ਲਓ ਜੀ ਕੈਨੇਡਾ ਵਾਲੇ ਵੀ ਸਾਡੇ ਵੀਰ ਹਾਜ਼ਰ ਨੇ 100 ਰੁਪਈਆ ਹੀ ਹਰਮੇਲ ਸਿੰਘ ਜੀ ਯੂਕੇ ਵਾਲਿਆਂ ਵੱਲੋਂ ਹੈ ਔਰ ਵਾਹ ਜੀ ਵਾਹ 100 ਹਰਮੇਲ ਸਿੰਘ ਜੀ ਯੂਕੇ ਵਾਲਿਆਂ ਵੱਲੋਂ ਬਲਰਾਜ ਦੇ ਲਈ ਤੇ 100 ਹੀ ਮੇਰੇ ਲਈ ਬਹੁਤ ਬਹੁਤ ਧੰਨਵਾਦ ਹੈ ਲਓ ਜੀ ਸਾਹਮਣੇ ਪਈ ਹੋਈ ਕਬੱਡੀ ਮੱਥਾ ਟੇਕ ਦਿੱਤਾ ਸਿੰਘ ਇਨ ਕਿੰਗ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ ਇੱਕ ਕੰਨੀ ਤੇ ਸ਼ਮਾ ਖੜਾ ਔਰ ਜਗਰਾਜ ਬਰਾੜ ਜੀ ਵੀ ਬੈਠੇ ਨੇ ਦੇਖ ਰਹੇ ਨੇ ਆਪਣੇ ਗਰਾਈਆਂ ਨੂੰ ਵੀ ਤਕੜੇ ਜ਼ੋਰ ਦਿਖਾ ਰਹੇ ਨੇ ਹਾਂਜੀ ਜਿਹੜੇ ਸਾਡੇ ਵਾਲੀਬਾਲ ਵਾਲੇ ਪ੍ਰਬੰਧਕ ਵੀਰ ਆ ਉਹ ਵਾਲੀਬਾਲ ਵਾਲੇ ਨੈੱਟ ਦੇ ਕੋਲ ਚਲੇ ਜਾਣ ਟੀਮਾਂ ਉੱਥੇ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ ਦੋਨੋਂ ਟੀਮਾਂ ਪਹੁੰਚ ਗਈਆਂ ਵਾਲੀਬਾਲ ਸ਼ੂਟਿੰਗ ਦੀਆਂ ਜਿਹੜੇ ਵਾਲੀਬਾਲ ਦੇ ਇੰਚਾਰਜ ਨੇ ਉਹ ਵੀਰ ਜਿਹੜੇ ਨੇ ਵਾਲੀਬਾਲ ਦੇ ਨੈੱਟ ਕੋਲ ਚਲੇ ਜਾਣ ਟੀਮਾਂ ਇੱਥੇ ਮੈਟ ਵਿਛਾਇਆ ਗਵਿੰਦੇ ਇੱਧਰ ਆ ਜਾਓ ਵੀਰੇ ਮੈਟ ਵਿਛਾਇਆ ਤੁਹਾਡੇ ਵਾਸਤੇ ਹੀ ਵਿਛਾਏ ਇਹ ਸਾਰੇ ਜਿਹੜੇ ਮੈਟ ਜੇ ਵਾਰਮ ਅਪ ਉਹਨਾਂ ਦਾ ਗਰਾਊਂਡ ਤੋਂ ਬਾਹਰ ਹੋ ਕੇ ਹੋਣਾ ਮੇਰੇ ਵੀਰ ਤੇ ਨਹੀਂ ਤਾਂ ਇੱਥੇ ਮੈਟਾਂ ਤੇ ਬਹਿ ਜਾਓ ਜੀਵਨ ਇੱਧਰ ਆ ਜਾਓ ਗੱਗੂ ਹਰਜੀਤ ਲੇਲਾ ਆਸਟ੍ਰੇਲੀਆ ਤੋਂ ਸਾਡਾ ਵੀਰ 100 ਰੁਪਈਆ ਬੋਲਣ ਤੋਂ ਖੁਸ਼ ਹੋ ਕੇ ਭੇਜਦਾ ਹੈ ਬਹੁਤ ਬਹੁਤ ਧੰਨਵਾਦ ਹੈ ਚੱਲ ਵੀ ਬੱਬੂ ਪਾ ਫਿਰ ਕਬੱਡੀ ਬਲਰਾਜ ਜਿੰਨੇ ਜੱਫੇ ਲਾਵੇਗਾ ਓਨੇ 100 ਦੇ ਨੋਟ ਤੇਰੀ ਜੇਬ ਦੇ ਵਿੱਚ ਪੈ ਜਾਣੇ ਨੇ ਹੱਥ ਰੱਖ ਫੜਿਆ ਗੁੱਟ ਕਹਿੰਦਾ ਪੁੱਤ ਹੁਣ ਛੁੱਟ ਦੋ ਨੰਬਰ ਦਾ ਕਹਿੰਦੇ ਨੇ ਵੀ ਜੱਫਾ ਜਿਹੜਾ ਖਾਲੀ ਨਹੀਂ ਜਾਂਦਾ ਔਰ ਕਹਿੰਦੇ ਨੇ ਵੀ ਇਹਨੂੰ ਵੀ ਲੱਖਾ ਆਖਦੇ ਨੇ ਬਰਾੜ ਪਰਿਵਾਰ ਦਾ ਸਰਦਾਰ ਕੁਲਦੀਪ ਸਿੰਘ ਦੇ ਘਰ ਦਾ ਚਿਰਾਗ ਮੇਰੇ ਵੀਰੋ ਜਿਹਨੇ ਇਸ ਵਕਤ ਜਿਹੜਾ ਜੱਫਾ ਲਾ ਦਿੱਤਾ ਚੱਲ ਵੀ ਮਾਨੂੰ ਪਾ ਫਿਰ ਕਬੱਡੀ ਗੱਜ ਚੌੜੀ ਛਾਤੀ ਹੈ ਮੇਰੇ ਵੀਰੋ ਵੱਡਾ ਮਾਣ ਮਿਲਦਾ ਔਰ ਪਈ ਹੋਈ ਕਬੱਡੀ ਮੇਰੇ ਵੀਰੋ ਮਨਪ੍ਰੀਤ ਸਿੰਘ ਮੰਨੂ ਦੇ ਨਾਂ ਨਾਲ ਜਾਣਿਆ ਜਾਂਦਾ ਹੱਸਦਾ ਹੱਸਣਾ ਤਾਂ ਸਾਡੀ ਆਦਤ ਸੀ ਤੁਸੀਂ ਗਲਤ ਅੰਦਾਜ਼ਾ ਲਾ ਬੈਠੇ ਬਾਈ ਦੀ ਮਟਵਾਣੀ ਤੇ ਚੰਦ ਨਵਾਂ ਇਹ ਟੀਮਾਂ ਚੰਦ ਨਵਾਂ ਤੇ ਮਹਿਣਾ ਥਾਂ